मीडिया वेज के प्लेटफॉर्म तो प्रोग्राम के अंतर्गत आप सब का निੱਘਾ स्वागत है। विशेष तौर पर इस प्रोग्राम के अंतर्गत वो जानकारियां आप सब नाल साझीਆਂ कीतियां ਜਾਂਦੀਆਂ ने ਜਿਹੜੇ मन खास तौर पर ਸਾਡੇ ਖੇਤਰੀ ਇਲਾਕੇ ਦੇ ਵਿੱਚ ਕੁਝ ਸਮਾਂਬੰਦੀ ਲੰਮੇਰੀ ਜਾਂ ਛੋਟੀ ਸਮਾਂਬੰਦੀ ਦੇ ਪਹੁੰਚੇ ਹੋਏ ਨੇ ਔਰ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਸਾਡੇ ਆਸ-ਪਾਸ ਵਿੱਚ ਸਾਡੇ ਖੇਤਰੀ ਇਲਾਕੇ ਦੇ ਵਿੱਚ ਕੀ ਕੁਝ ਹੋ ਰਿਹਾ ਹੈ। ਇਸੇ ਮਨਸ਼ਾ ਦੇ ਅੰਤਰਗਤ ਅੱਜ ਦੇ ਪ੍ਰੋਗਰਾਮ ਦੇ ਚਾਪ ਸਾਹਿਬ ਨਾਲ ਸਾਂਝ ਪਾਈ ਹੈ। ਸਟੂਡੀਓ ਦੇ ਵਿੱਚ ਮਹਿਮਾਨ ਹਨ, ਉਹਨਾਂ ਨਾਲ ਗੱਲਬਾਤ ਹੋਏਗੀ ਔਰ ਜਿਹੜਾ ਚਰਚਾ ਦਾ ਵਿਸ਼ਾ ਹੈ ਉਹ ਖਾਸ ਤੌਰ ਦੇ ਉੱਤੇ ਅੱਜ ਕੱਲ੍ਹ ਜੋ ਬਹੁਤ ਚਰਚਿਤ ਹੈ ਉਹ ਸਾਡੇ ਸਿੱਖਿਆ ਸਿਸਟਮ ਦੇ ਵਿੱਚ सोजी के मतलब है और इसके बारे विस्तारपूर्वक गलबात होगी। जी आशा नहीं बिल्कुल, जितने भी लोग इस समय हमारे साथ जुड़े हुए हैं, जी आई नो वेलकम एंड खुश आमदीद। आज के इस प्रोग्राम में हम ज़रूर बातचीत करेंगे अमृत बेरिंग और सिस्टर ज़बका मलिक से। और इन्होंने कई जो बातें हैं हमारे जो पेरेंट्स हैं उनके साथ भी करना चाहेंगे। इसके साथ साथ आप लोगों ने सुना होगा रिकॉल MLA रचना सिंह पटिशन जो साइन किया जाता है उसके बारे में भी जानकारी प्राप्त करेंगे। और इसके साथ साथ आज हम सिस्टर ज़बका मलिक से ये भी पूछेंगे कि स्कूल डिस्ट्रिक्ट के साथ उनके जो संबंध है, what actually happened with her, how this went along. It has been a while they have been fighting for a right और उसके वजह से उनको क्या क्या फेस करना पड़ा, इस बारे में भी बातचीत करेंगे और स्वागत करेंगे उनको आज के इस प्रोग्राम में और विल गो अलोंग। और आप सभी से भी गुजारिश है कि अगर आपने भी हमारे साथ ज्वाइन करना है प्रोग्राम में तो आप हमें कॉल भी कर सकते हो। एरिया कोड 604-449-4444, दैट्स द नंबर टू आवर स्टूडियोज़। जी इस दे नाल खास तौर ਦੇ ਉੱਤੇ ਕੋਈ ਵੀ ਕੰਮ ਹੈ ਜਿਹੜਾ ਸੋਸਾਇਟੀ ਦੇ ਵਿੱਚ ਗਲਤ ਹੁੰਦਾ ਹੈ ਔਰ ਤੁਹਾਨੂੰ ਲੱਗਦਾ ਬਹੁਤ ਸਾਰੇ ਲੋਕਾਂ ਦਾ ਕੰਸਰਨ ਹੈ ਜਿਹਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾੜੇ ਪ੍ਰਭਾਵ ਪੈ ਸਕਦੇ ਆ, ਉਸ ਦੇ ਮੁਤਲਕ ਹਮੇਸ਼ਾ ਹੀ ਕੁਝ ਕੁ ਮਨ ਹੁੰਦੇ ਨੇ ਜਿਹੜੇ ਕਿ ਇਸ ਦੀ ਖਿਲਾਫਤ ਦੇ ਵਿੱਚ ਖੜੇ ਹੁੰਦੇ ਆ ਔਰ ਫਿਰ ਹੌਲੀ ਹੌਲੀ ਉਹਨਾਂ ਨਾਲ ਹੋਰ ਲੋਕ ਜੁੜਦੇ ਜਾਂਦੇ ਆ। ਅਮਰਤ ਬੜਿੰਗ ਜਿਹੜੇ ਨੇ ਸਾਡੇ ਨਾਲ ਨੇ ਔਰ ਮਿਸਿਸ ਮਲਕ ਸਾਡੇ ਨਾਲ ਨੇ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਜੀ। ਵੈਲਕਮ ਟੂ ਦ ਮੀਡੀਆ ਵੇਜ਼। ਜੀ ਥੈਂਕ ਯੂ ਸੋ ਮਚ ਫॉर ਬ੍ਰਿੰਗਿੰਗ ਅਸ ਹੇਅਰ। अस्सलाम वालेकुम। अस्सलाम वालेकुम एंड सत श्री अकाल। ਸੋ ਜੀ 1 2 3 ਬੜਾ ਇੰਨਾ ਜ਼ਿਆਦਾ ਕੰਟਰੋਵਰਸ਼ੀਅਲ ਪਹਿਲਾਂ ਸਮਝਿਆ ਨਹੀਂ ਸੀ ਜਾਂਦਾ ਪਰ ਹੁਣ ਇਹਦੇ ਉੱਤੇ ਬਹੁਤ ਸਾਰੇ ਲੋਕਾਂ ਨੇ ਆਪਣੇ ਜਿਹੜੇ ਕੰਸਰਨ ਨੇ ਉਹਨਾਂ ਨੂੰ ਉਠਾਉਣਾ ਸ਼ੁਰੂ ਕਰ ਦਿੱਤਾ ਹੈ। ਉਸ ਦੇ ਬਾਰੇ ਜ਼ਰੂਰ ਦੱਸੋ ਨਾ ਜੀ। ਬਿਲਕੁਲ ਜੀ, ਇਹ ਪ੍ਰੋਗਰਾਮ ਸੋਜੀ ਸਟੈਂਡ ਫॉर ਸੈਕਸ਼ੂਅਲ ਓਰੀਐਂਟੇਸ਼ਨ ਐਂਡ ਜੈਂਡਰ ਆਈਡੈਂਟੀਟੀ। ਇਹ 2016 ਦੇ ਵਿੱਚ ਇਹਨਾਂ ਨੇ BC ਹਿਊਮਨ ਰਾਈਟਸ ਕੋਡ ਨੂੰ ਅਮੈਂਡ ਕੀਤਾ। ਪਹਿਲਾਂ ਉਹਦੇ ਉੱਤੇ ਲਿਖਿਆ ਹੁੰਦਾ ਸੀ ਸੈਕਸ਼ੂਅਲ ਓਰੀਐਂਟੇਸ਼ਨ ਤੇ ਉਹਨਾਂ ਨੇ ਐਡ ਕੀਤਾ ਜੈਂਡਰ ਆਈਡੈਂਟੀਟੀ ਐਂਡ ਐਕਸਪ੍ਰੈਸ਼ਨ। ਤੇ ਉਹਦੇ ਨਾਲ ਫਿਰ ਇਹਨਾਂ ਨੇ ਜਿਹੜਾ ਬਿੱਲ ਪਾਸ ਕੀਤਾ ਇਹ ਵੀ 2 ਨੰਬਰ 'ਚ ਕੀਤਾ। ਇਹ ਇੱਕੋ ਦਿਨ 'ਚ ਉਹਦੀ ਸੈਕਿੰਡ ਤੇ ਥਰਡ ਰੀਡਿੰਗ ਹੋ ਗਈ। ਤੇ ਜਿਹੜੀ ਕ੍ਰਿਸਟੀ ਕਲਾਰਕ ਉਦੋਂ ਦੀ ਸੀਗੀ ਪ੍ਰੀਮੀਅਰ ਉਹ ਪਾਰਲੀਮੈਂਟ 'ਚ ਨਹੀਂ ਸੀ ਉਦੋਂ। ਤੇ ਇੱਕ ਤਾਂ ਉੱਤੋਂ ਹੀ ਪੁਸ਼ ਆਇਆ ਵੀ ਇਹ ਕਰਨਾ ਹੀ ਕਰਨਾ ਹੈਗਾ ਸਕੂਲ ਸੀਜ਼ਨ ਫਾਲ ਦਾ 2016 ਸ਼ੁਰੂ ਹੋਣ ਤੋਂ ਪਹਿਲਾਂ। ਤੇ ਉਹਦੇ ਬਿੱਲ 'ਚ ਕੁਛ ਐਸਾ ਨਹੀਂ ਲਿਖਿਆ ਸੀਗਾ ਬਈ ਇਹ ਸੋਜੀ ਜਾਂ ਇੱਦਾਂ ਦੀ ਐਜੂਕੇਸ਼ਨ ਆਊਗੀ। ਉਹਦੇ ਸਿਰਫ ਇਹ ਲਿਖਿਆ ਸੀਗਾ ਬਈ ਕਿਸੇ ਨੂੰ ਆਪਣੀ ਸੈਕਸ਼ੂਅਲ ਓਰੀਐਂਟੇਸ਼ਨ ਜਾਂ ਜੈਂਡਰ ਆਈਡੈਂਟੀਟੀ ਦੀ ਵਜ੍ਹਾ ਨਾਲ ਜੌਬ 'ਤੇ ਉਹਨਾਂ ਨਾਲ ਭੇਦਭਾਵ ਨਹੀਂ ਹੋਊਗਾ, ਸਾਰਿਆਂ ਦੇ ਇਕੁਅਲ ਰਾਈਟ ਹੋਊਗੇ। ਸੋ ਇਹ ਕਹਿ ਕੇ ਉਹਨਾਂ ਨੇ ਬਿੱਲ ਵਿੱਚ ਵੜ ਦਿੱਤਾ। ਫਿਰ ਸਲੋਲੀ ਉਹਨਾਂ ਨੇ ਕੀ ਕੀਤਾ, ਉਹਨੂੰ ਯੂਜ਼ ਕਰਕੇ ਕਹਿੰਦੇ ਆ ਵੀ ਕਿਉਂਕਿ ਸਾਰਿਆਂ ਨੂੰ ਇਕੁਐਲਿਟੀ ਹੋਣੀ ਚਾਹੀਦੀ ਆ, ਤੁਹਾਡਾ ਜੈਂਡਰ ਅਫਰਮ ਹੋਣਾ ਚਾਹੀਦਾ, ਵਿਚ ਮੀਨਸ ਜੇ ਮੁੰਡਾ ਕੁੜੀ ਫੇਲ ਕਰਦਾ ਤੇ ਉਹਨੂੰ ਕੁੜੀ ਹੀ ਮੰਨਿਆ ਜਾਊਗਾ ਕਿਉਂਕਿ ਉਹਨਾਂ ਇੱਦਾਂ ਦਾ ਐਕਸਪ੍ਰੈਸ਼ਨ ਹੈਗਾ। ਉਹਨਾਂ ਨੇ ਇੱਦਾਂ ਉਲਟ ਫੁਲਟ ਇੰਟਰਪ੍ਰੀਟ ਕਰਕੇ ਉਹਨਾਂ ਨੇ ਸਕੂਲਾਂ ਦੇ ਵਿੱਚ ਸਪੈਸ਼ਲ LGBTQ ਟੀਚਰ ਰੱਖੇ ਆ। ਉਹਨਾਂ ਨੇ ਸਕੂਲ ਬੋਰਡਸ ਦੇ ਵਿੱਚ ਅਨਇਲੈਕਟਿਡ ਜਿਹੜੇ ਸੁਪਰਿੰਟੈਂਡੈਂਟ ਹੁੰਦੇ ਆ ਉਹ ਆਪਣੇ ਅਪਾਇੰਟਮੈਂਟ ਕੀਤੇ ਜਿਹੜੇ ਕਿ ਸਕੂਲ ਬੋਰਡ ਨੂੰ ਵੀ ਕੰਟਰੋਲ ਕਰਦੇ ਆ। ਉਹਨਾਂ ਨੂੰ ਕਹਿੰਦੇ ਤੁਸੀਂ ਇੱਦਾਂ ਕਰੋ ਤੇ ਉਹਨਾਂ ਦੀ ਮਤਲਬ ਇੰਡੀਪੈਂਡੈਂਸ ਖਿੱਚ ਲਈ ਹੈਗੀ ਆ। ਇਹ ਉਹਨਾਂ ਦੀ ਆਪਣੀ ਕਵਰਡਾਈਜ਼ ਹੈਗੀ ਆ ਜਿਹੜਾ ਦੇ ਲੈਟ ਦਿਸ ਹੈਪਨ ਬਟ ਦੈਟਸ ਵਾਟਸ ਹੈਪਨਿੰਗ। ਸੋ ਉਹਨਾਂ ਨੇ ਇਹ ਕਰਿਕੂਲਮ 'ਚ ਨਹੀਂ ਪਾਇਆ ਉਹ ਤਾਂ ਕਿਉਂਕਿ ਜੇ ਕਰਿਕੂਲਮ 'ਚ ਪਾ ਜਾਓ ਤੇ ਉਹ ਪਬਲਿਸ਼ਡ ਹੁੰਦਾ, ਐਨੀਵਨ ਕੈਨ ਰੀਡ। ਤੇ ਇਹ ਜਿੱਦਾਂ ਲੁੱਕ ਕੇ ਜਿਵੇਂ ਚੋਰ ਹਨੇਰੇ 'ਚ ਕੰਮ ਕਰਦੇ ਆ, ਚੋਰੀ ਕਰਦੇ ਆ, ਇਸ ਤਰ੍ਹਾਂ ਇਹਨਾਂ ਨੇ ਅੰਦਰ ਹੀ ਅੰਦਰ ਟੀਚਰਸ ਨੂੰ ਪਾਵਰ ਦਿੱਤੀ ਬਈ ਬੇਸਡ ਅਪੋਨ देयर ਓਨ ਜਜਮੈਂਟ ਤੇ ਚਾਈਲਡ ਦੀ ਸਿਚੁਏਸ਼ਨ ਉਹ ਉਹਨਾਂ ਨੂੰ ਕੁਝ ਵੀ ਸਿਖਾ ਸਕਦੇ ਆ, ਇਨਕਲੂਡਿੰਗ ਅਸ਼ਲੀਲ ਪਿਕਚਰਾਂ, ਮੁੰਡਾ ਮੁੰਡੇ ਨਾਲ ਬੈਠਿਆ ਬੈੱਡ 'ਤੇ ਨੰਗਾ ਹੋ ਕੇ, ਇਹ ਐਲੀਮੈਂਟਰੀ ਸਕੂਲ ਦੀ ਬੁੱਕ 'ਚ ਹੈਗਾ, ਕੁੜੀ ਕੁੜੀ ਨਾਲ ਬੈਠੀ ਹੋਈ ਆ ਤੇ 2 ਮਾਵਾਂ 2 ਪਿਓ ਤੇ ਇੱਕ ਦੂਜੇ ਨਾਲ ਕੁਕਰਮ ਕਰ ਰਹੇ ਹੈਗੇ ਆ, ਬੰਦਾ ਤੇ ਮੁੰਡਾ। ਤੇ ਇਹ ਸਾਰਾ ਉਹਨਾਂ ਨੇ ਵਿੱਚ ਪਾ ਦਿੱਤਾ ਹੈਗਾ। ਹੁਣ ਇਹ ਟੀਚਰ ਦੀ ਡਿਸਕ੍ਰਿਸ਼ਨ ਤੇ ਹੈਗਾ ਉਹਨਾਂ ਨੂੰ ਕੀ ਦਿਖਾਉਣ।
ਤੇ ਉਹ ਕੀ ਕਰਦੇ, ਜਿਹੜੇ ਵਲਨਰੇਬਲ ਸਟੂਡੈਂਟ ਹੁੰਦੇ ਨੇ, ਜਿਹੜੇ ਥੋੜਾ ਚੁੱਪਚਾਪ ਰਹਿੰਦੇ ਆ, ਕਿਸੇ ਨੂੰ ਆਟਿਜ਼ਮ ਹੁੰਦਾ, ਉਹਨਾਂ ਨੂੰ ਸਭ ਤੋਂ ਪਹਿਲਾਂ ਸ਼ਿਕਾਰ ਬਣਾ ਰਹੇ ਆ, ਕਿਉਂਕਿ ਕਿਸੇ ਨਾਲ ਗੱਲਬਾਤ ਨਹੀਂ ਕਰਦੇ। ਤੇ ਉਹਨਾਂ ਨਾਲ ਜੋ ਪ੍ਰਾਈਵੇਟ ਉਹ ਗੱਲਾਂ ਕਰੋਗੇ, ਉਹ ਕਿਸੇ ਨੂੰ ਦੱਸੋਗੇ ਨਹੀਂ। ਤੇ ਜਦ ਤੱਕ ਉਹਨਾਂ ਦੀ ਸਿਚੁਏਸ਼ਨ ਬਾਹਰ ਆਊਗੀ, ਮਾਪਿਆਂ ਨੂੰ ਪਤਾ ਲੱਗੂਗਾ, ਤਦ ਤੱਕ ਉਹਨਾਂ ਨੇ ਅੰਦਰ ਹੀ ਅੰਦਰ ਉਹਨਾਂ ਦਾ ਨੇਮ ਚੇਂਜ ਕਰ ਦਿੱਤਾ ਹੋਊਗਾ, ਉਹਨਾਂ ਨੇ ਪ੍ਰੋਨਾਊਨ ਚੇਂਜ ਕਰ ਦਿੱਤੇ ਹੋਗੇ, ਤੇ ਉਹਨਾਂ ਨੂੰ ਇਸ ਸਿਚੁਏਸ਼ਨ ਤੇ ਲੈ ਆਓਗੇ ਕਿ ਉਹਨਾਂ ਨੂੰ ਲੱਗੇ ਕਿ ਮਾਪਿਓ ਸਾਡੇ ਦੁਸ਼ਮਣ ਹੈਗੇ ਆ ਤੇ ਟੀਚਰ ਸਾਡੇ ਦੋਸਤ ਹੈਗੇ ਆ। ਉਹਦੇ ਨਾਲ ਫਿਰ ਕੀ ਹੁੰਦਾ ਕਿ ਜਦੋਂ ਤੱਕ ਮਾਪਿਆਂ ਨੂੰ ਪਤਾ ਲੱਗੂਗਾ ਇਹਨਾਂ ਦਾ ਤਾਂ ਨੇਮ ਚੇਂਜ ਹੋ ਚੁੱਕਿਆ ਹੈ, ਸੈਕਸ ਚੇਂਜ ਹੋ ਚੁੱਕਿਆ, ਤੇ ਜੇ ਮਾਪਿਓ ਕੁਝ ਆਬਜੈਕਟ ਕਰੋਗੇ ਤਾਂ ਨਿਆਣਾ ਮਾਪਿਓ ਦੀ ਕੰਪਲੇਂਟ ਕਰ ਦੂਗਾ ਸਕੂਲੇ ਕਿ ਮੇਰਾ ਜੈਂਡਰ ਅਫਰਮ ਨਹੀਂ ਕਰ ਰਿਹਾ ਹੈ, ਮਤਲਬ ਜੋ ਮੈਂ ਚਾਹੁੰਦਾ ਜਾਂ ਚਾਹੁੰਦੀ ਹਾਂ ਉਹਨੂੰ ਉਹਦੇ ਮੁਤਾਬਿਕ ਨਹੀਂ ਚੱਲ ਰਿਹਾ। ਤੇ ਜਦੋਂ ਹੀ ਉਹਨਾਂ ਨੇ ਸਟੇਟਮੈਂਟ ਦਿੱਤੀ ਤੇ ਮਿਨਿਸਟਰੀ ਆਫ ਐਜੂਕੇਸ਼ਨ ਨਿਆਣੇ ਨੂੰ ਤੁਹਾਡੇ ਤੋਂ ਲਿਜਾ ਸਕਦੀ ਹੈਗੀ ਆ, ਤੇ ਜੇ ਪੇਰੈਂਟ ਨੂੰ ਜੇਲ੍ਹ 'ਚ ਪਾਇਆ ਜਾ ਸਕਦਾ ਹੈਗਾ, ਬਿਕੋਜ਼ ਉਹ ਕਹੋਗੇ ਤੁਸੀਂ ਹਿਊਮਨ ਰਾਈਟ ਵਾਇਲੇਟ ਕਰ ਰਹੇ ਆ। ਤੇ ਉਹ ਹਿਊਮਨ ਰਾਈਟ ਜਿਹੜਾ ਕਿ 2 ਨੰਬਰ 'ਚ ਲਿਆਂਦਾ ਗਿਆ ਇੱਕੋ ਦਿਨ ਪਾਸ ਕਰਕੇ, ਉੱਤੋਂ ਪ੍ਰੈਸ਼ਰ ਪਾ ਕੇ, ਤੇ ਉਹ ਦੇਖਣ ਨੂੰ ਕੁਝ ਹੋਰ ਸੀ ਤੇ ਅੰਦਰੋਂ ਕੁਝ ਇੰਟਰਪ੍ਰੀਟੇਸ਼ਨ ਉਹਦੀ ਹੋਰ ਹੈਗੀ ਆ। ਤੇ ਇਹ ਸਭ ਕੁਝ ਹੋ ਰਿਹਾ ਹੈਗਾ। ਤੇ ਸਾਡੇ ਕੋਲ ਇੱਕ ਵੈਬਸਾਈਟ ਹੈਗੀ ਆ saveus123.ca, ਉਹਦੇ ਪੇਰੈਂਟਸ ਦੇ ਐਕਚੁਅਲ ਐਕਸਪੀਰੀਅੰਸ ਉਹਨਾਂ ਨੇ ਰਿਪੋਰਟ ਕੀਤੇ ਆ ਬਈ ਕੀ ਉਹਨਾਂ ਦੇ ਨਿਆਣੇ ਨਾਲ ਹੋਇਆ, ਤੇ ਉਹਨੂੰ ਕੋਈ ਝੁਠਲਾ ਨਹੀਂ ਸਕਦਾ ਕਿਉਂਕਿ ਉਹ ਰਿਐਲਿਟੀ ਹੈਗੀ, ਉਹ ਐਕਚੁਅਲੀ ਹੋਇਆ ਹੈਗਾ। ਉਹਦੇ 'ਚ ਨਿਆਣਾ ਲੈ ਲਿਆ ਗਿਆ ਹੈਗਾ, ਨਿਆਣੇ ਦੀ ਜੈਂਡਰ ਸਰਜਰੀ ਕਰ ਦਿੱਤੀ ਗਈ ਆ। ਉਹ ਜੈਂਡਰ ਸਰਜਰੀ ਕਰਵਾ ਕੇ ਉਹਨੇ ਹਸਪੀਟਲ 'ਚੋਂ ਫੋਨ ਕੀਤਾ ਕਿ ਪੇਰੈਂਟਸ ਮੈਂ ਆਪਣੀ ਜੈਂਡਰ ਸਰਜਰੀ ਹੁਣੇ ਕਰਵਾਈ ਆ, ਤੇ ਉੱਥੋਂ ਹੀ ਉਹਨੂੰ ਮੰਨ ਲਓ ਲੈ ਜਾਂਦੇ ਆ ਕਲੀਨਿਕ 'ਚ, ਤੇ ਫੈਮਲੀਆਂ ਤਬਾਹ ਹੋ ਜਾਂਦੀਆਂ, ਮਾਂ ਪਿਓ ਤਬਾਹ ਹੋ ਜਾਂਦੇ ਆ। ਤੇ ਵੱਡੀ ਗੱਲ ਇਹ ਹੈ ਕਿ ਉਹ ਨਿਆਣੇ ਨੂੰ ਵੀ ਕੋਈ ਸਕੂਨ ਨਹੀਂ ਮਿਲਦਾ। ਉਹ ਸ਼ੋਰਟ ਟਰਮ 'ਚ ਉਹਦਾ ਜਿਵੇਂ ਦਿਮਾਗ ਤੇ ਇੰਪ੍ਰੈਸ ਕਰਕੇ ਉਹਨੂੰ ਚੇਂਜ ਕਰਵਾ ਲਿਆ, ਜਦੋਂ ਥੋੜ੍ਹਾ ਜਿਹਾ 2-4 ਸਾਲ ਬਾਅਦ ਉਹ ਸ਼ਾਂਤ ਹੁੰਦਾ ਤੇ ਉਹਦੀਆਂ ਜਿਹੜੀਆਂ ਬਾਡੀ ਕੁਛ ਕਹਿੰਦੀ ਆ, ਉਹਦੀ ਸਰਜਰੀ ਕੁਛ ਕਹਿੰਦੀ ਆ, ਉਹਨੂੰ ਹਾਰਮੋਨ ਬਲੋਕਰ ਦੇ ਪਾਇਆ ਉਹ ਕੁਛ ਅਸਰ ਕਰਦੇ ਆ, ਤੇ ਉਹਦਾ ਇੰਨਾ ਬੁਰਾ ਹਾਲ ਹੁੰਦਾ ਕਿ ਉਹ 12ਵੀਂ ਪਾਸ ਕਰਕੇ ਤੇ ਉਹ ਡਰੱਗ ਜਾਂਦਾ, ਜਾਂ ਉਹਨਾਂ ਸੁਇਸਾਈਡ ਦੇ ਥਾਟ ਹੁੰਦੇ ਆ, ਡਿਪਰੈਸ਼ਨ ਹੁੰਦਾ। ਤੇ ਇਸ ਟਾਈਮ ਤੇ ਸਕੂਲ ਵਾਲੇ ਮਿਨਿਸਟਰੀ ਤਾਂ ਕਿਤੇ ਤੇ ਕਿਤੇ ਗਈ, ਹੁਣ ਉਹ ਸਿਰਫ ਨਿਆਣੇ ਤੇ ਮਾਪਿਓ ਦੇ ਵਿੱਚ ਦੀ ਗੱਲ ਹੈਗੀ ਆ। ਉਹਨਾਂ ਨੇ ਮਤਲਬ ਤਬਾਹ ਕਰਕੇ ਅੱਗ ਲਾ ਕੇ ਛੱਡ ਦਿੱਤੀ, ਤੇ ਹੁਣ ਤੁਸੀਂ ਸਾਰੀ ਉਮਰ ਇਹਨਾਂ ਨਿਭਰੋ। ਵੈਸੇ ਜੇ ਸੋਜੀ 1 2 3 ਉਂਝ ਦੇਖਦੇ ਹਾਂ ਸ਼ਨਾ ਕਿੰਨਾ ਆਸਾਨ ਜਿਹਾ ਲੱਗਦਾ, ਸ਼ਾਇਦ ਇਹਦੇ ਵਿੱਚ ਕੁਝ ਵੀ ਨਹੀਂ ਹੋਇਆ, ਪਰ ਉਹਦੇ ਜਿਹੜੇ ਆਫਟਰ ਇਫੈਕਟਸ ਨੇ 2016 ਤੋਂ ਬਾਅਦ ਹੁਣ ਕਿੰਨੀ ਜ਼ਿਆਦਾ ਵੱਡੀ ਪੱਧਰ ਦੇ ਉੱਤੇ ਸਾਹਮਣੇ ਆ ਰਹੇ ਆ। ਦੈਟਸ ਇਹ ਜਿਸ ਤਰ੍ਹਾਂ ਜਿਹੜਾ ਫਰਾਡ ਹੁੰਦਾ ਨਾ, ਉਹਦੇ ਫੁੱਟਪ੍ਰਿੰਟ ਇਦਾਂ ਹੁੰਦੀ ਆ ਵੀ ਜ਼ਬਾਨ ਬੜੀ ਮਿੱਠੀ ਜਿਹੀ ਹੁੰਦੀ ਆ, ਪਰ ਉਹ ਤਾਂ ਮਗਰੋਂ ਹੀ ਪਤਾ ਲੱਗਦਾ ਹੈਗਾ। ਇਦਾਂ ਹੀ ਚੀਜ਼ਾਂ ਸੈਲ ਕੀਤੀਆਂ ਜਾਂਦੀਆਂ ਤੁਹਾਨੂੰ ਜੀ। Amrit ji, have you actually talked to the kids जो बच्चे have done these kind of things, और या जिनके साथ ये बात हुई है, बीती है, उनसे बात हुई? अच्छा आपने सवाल किया। अभी 3 दिन पहले मैं एबर्ट्सफोर्ड गया था, और एबर्ट्सफोर्ड में एक वहाँ 3 महीने से क्लियर ब्रोक और साउथ फ्रेजर वे पर लोगों ने टेंट लगाए हुए हैं जी, और 3 महीने से वहाँ प्रोटेस्ट चल रहे हैं सोजी के अगेंस्ट। अभी पिछले हफ्ते उन्होंने 24/7 प्रोटेस्ट किया था जी, जिसका 1 हफ्ता हो गया 31 को, और 1 हफ्ता कंटिन्यू है। सो 24/7 टेंट में लगा के लोग बैठे हुए हैं। वाह। अच्छा, वहाँ एक बच्ची आई, उसने स्पीच दी थी। उसने बोला कि जब वो 10th ग्रेड में थी तो उसके टीचर ने उसको बोला क्लास के सामने कि आप लेस्बियन का रोल प्ले करो, एक और लड़की और आप लेस्बियन और आप कुछ रोल प्ले करो। उसने इनकार कर दिया, तो स्कूल वाले उसके पीछे पड़ गए, उसको स्कूल से हटाकर माने, तो उसको डिफरेंट स्कूल में डाल दिया। सो ये अभी रिसेंट So she had no rights to say no to that. No, because teacher said so, or she is probably not, she doesn't care for human rights from their perspective, or she is not cooperative, whatever. So she stood her ground, but she was persecuted for it. And that happened in Abbotsford. Abbotsford, yes. Wow. और ऐसे बहुत इंस्टेंस है। अब हम छोटे बच्चों से बात तो कर नहीं सकते, इट्स नॉट इवन गुड थिंग, बट इट्स कम्स थ्रू देयर पेरेंट्स। Parents, हाँ जी. सो पेरेंट्स ने मोस्टली रिपोर्ट किया है। And how does the parents feel about all this? पेरेंट फील वेरी फ्रस्ट्रेटेड, क्योंकि जब बच्चा पैदा होता है पहले दिन से, बल्कि 9 महीने पहले से उनका ऐसा माँ बाप से कनेक्शन होता है, और होना भी चाहिए। बिल्कुल, हाँ यही जी। नेचर की इंटेंशन है, आदमी हो चाहे जानवर हो, दैट्स अ नेचुरल थिंग।
तो अगर गवर्नमेंट आके कहे कि वी नो बेटर और आपको ऐसा करना चाहिए और अगर आप ऐसा नहीं करोगे तो आपका बच्चा खींच लिया जाएगा, ये कोई डेमोक्रेसी तो नहीं है, ये तो जैसे डिक्टेटरशिप है, जैसे कम्युनिज्म में होता है कि बच्चे बिलोंग टू स्टेट, स्टेट डिसाइड्स एवरीथिंग फॉर देम, आप सिर्फ उनको शेल्टर देते हो घर में, दैट्स इट। अमृत जी, जब पेरेंट्स इस बारे में वॉइस आउट करते हैं तो व्हाट्स द रिएक्शन ऑफ द टीचर्स और प्रिंसिपल ऑफ द स्कूल और द मिनिस्ट्री? व्हाट काइंड ऑफ रिएक्शन डू द पेरेंट्स गेट आउट ऑफ इट? हाँ जी, दे ऑल हैव डिफरेंट रिएक्शन बेस्ड अपॉन देयर लेवल. हाँ. So if you talk about schools, generally principal will deny, no, we don't have any such thing, we don't do this. Mm-hmm. Any parent who asks them, that's what they say. Mm-hmm. But they have books in the library which Mhm. which break the pornographic criminal code 171.1, Mm-hmm. under which if you show a pornography to child, you go to jail. Mm-hmm. But obviously school board, police, they are all Mhm. together in it, so they don't enforce it. So first they deny. Mhm. Now when you go to school board, which is one higher level, Yes. they say, oh, it's coming from ministry, we have to enforce it. So go to the education ministry. Mm-hmm. And what happens when you And- knock the door of the education Okay, ministry? so that's where education ministry and BC Minister of Education and Child Care, Rachna Singh, comes into play. Uh-huh. Now on September 20th, 2023, 5,000 people gathered in front of her office on King George and 9030 King George. Yes. It was a weekday, it was Wednesday. Uh-huh. Event was well publicized. Uh-huh. So what was her reaction? She closed her office, left the office. When 5,000 people went there, they put 40 RCMP officers and 80 LGBTQ activists, including teachers union members, which had no business to be there. So they put a wall between her office and us of those 80 activists and 40 RCMP. So this is how they treated us, and that's they think that they know better. Parents are maybe sheep and cattle. They have to take care of us. Whatever is good for us, that's what they have to decide. They forget that they are elected. We voted them in. We can vote them out as well. They are answerable to us, accountable to us every single day, not after 4 years. So there's some huge disconnection between them and the people. When I see the posters, when I listen to you guys, either it's through the media or through your social media, I see that there is a recall for MLA Rachna Singh, who is the Minister of Education at this moment. Have you ever spoken to her directly about this? Was there any chance when she spoke to you guys? No, I think she thinks that we are like very beneath them and they don't want to speak with us. But many other people have spoken with her. Mhm. First thing, they don't give appointment these days. Uh-huh. And maybe Zamka ji can tell that her husband spoke with her. I spoke with her initially when I Uh-huh. started in May. I talked to her because she knows me. Yeah. So I called her and asking about what's going on, and this is like I'm concerned. But at that time she said it is about inclusivity, and they are considering those kids who are like sidelined or who are Mhm. they are to be brought into it and they need our care and everything. And I said, okay, that's fine, Mhm. but you do not make a whole lot of kind of a curriculum, which they don't call curriculum anymore. They say it's part of the curriculum because they don't mention about it that much on the social media and their websites. So she said that it's just we are protecting them and they are being inclusive. And I said that okay, if they are being you are including them, but there are so many parents and so of course their kids as well, because Yeah. they think I talk at home. So I mean, what about them who are in majority like me? Yes. But she said you don't know it exactly, or this is kind of a misinformation. She kept on saying that, and she does say it even till now that we are
spreading disinformation, misinformation, whatever you can call it. There are not such kind of books in the schools. So she kept on saying that, and she did not say once, okay, I would want to listen to you, what you are saying, and why you are concerned about it. I mean, no one does it all of a sudden. Yeah. Who would? I mean, it's like kind of a risky, and I took the risk in school as well, because when I was in the school, I worked there, and one day I saw that they were saying that it's a Pride month. Before that, I had heard about Pride Day, and it was a news for me that now they have expanded it to 1 month. That was too much for me. That was too much for us, a news for me. So I immediately I decided that I am going to protest about it. Who will? And if I have come to know about it, and the school board is displaying it, and of course I thought that it is meant for the whole month to instill these things into the kids who go across that hallway. So I immediately decided that I will protest for that, and I went to the principal, and then she was busy, and I talked to the person on the reception. I said, okay, we are not coming on Monday. I'm not coming on Monday because of this reason. So when I came home, I got the phone call saying, you can't have it, you have to come to school, and your leave is not approved. I said, okay, I will come, because I thought my point has gone there. My going there for reason that doesn't matter now. So they have got my message. Of course, they talk to each other, and they talk to their higher authorities, and so it comes to their notice. But after that, they gave me very hard time. They kept calling me, having meetings with me. Like I had like 4 meetings and 2 meetings with the principal. I think there were 3 of them sitting, and they were on the same page, and I was just on the other end, and they treated me very harsh with racism, and I kept saying it is because of my hijab that you are doing this for me. But they kept on saying things, and each meeting they had the same things to say, which I had already answered. I had given them the answer, and they had nothing to say against that. And then next time again they brought in new issues, that why I was using my social media, and why I was writing things over there. I said that's my personal thing, and I have freedom of expression, I have freedom of peaceful assembly. So if I've done it, it is no use since you work with the school board. So I said, if I work for the school board and there are issues there, teachers even go to strike. If I am doing it, why I am being deprived of that right, which is I carry as a Canadian citizen. So that comes first. So, but they were very harsh, and that was a kind of harassment, and it went on for so much, and they suspended me 3 times, and ultimately now they have terminated me. They have terminated you. We'll continue our discussion after a quick commercial break. ਘਰ ਦਾ ਪਲਾਨ ਤੇ ਬਣ ਗਿਆ, ਟੂਟੀਆਂ ਤੇ ਟੱਬ ਕਿੱਥੋਂ ਲੈਣੇ ਆ ਸ਼ੇਰਿਆ? ਸਰਦਾਰ ਨਾਰਥ ਅਮਰੀਕਾ ਦਾ ਸਭ ਤੋਂ ਵੱਡਾ ਤੇ ਸਭ ਤੋਂ ਸੋਹਣਾ ਸ਼ੋਰੂਮ ਹੈ HD ਪ੍ਰੋਡਕਟ। ਇਹ ਤਾਂ ਬਿਨਾਂ ਕਿਤੇ ਹੋਰ ਗੱਲ ਨਹੀਂ ਬਣਨੀ। ਕਮਾ ਓਏ ਫੋਨ 604 231 9592। ਹੁਣੇ ਲਓ ਸਰਦਾਰ 604 231 9592। ਆਪਣੇ ਡ੍ਰੀਮ ਹਾਊਸ ਵਿੱਚ ਬਾਥਰੂਮ ਅਤੇ ਕਿਚਨ ਦੀ ਯੂਨੀਕ ਲੁੱਕ ਵਾਸਤੇ ਇੱਕ ਗੇੜਾ HTA ਦੇ ਸ਼ੋਰੂਮ ਸਿੰਪਸਨ ਅਤੇ ਬ੍ਰਿਜਪੋਰਟ ਦੇ ਕਾਰਨਰ ਤੇ ਜ਼ਰੂਰ ਮਾਰੋ। ਕਾਲ HTA 604 231 9592। ਇਮੀਗ੍ਰੇਸ਼ਨ ਦੇ ਮਾਮਲੇ ਦੇ ਵਿੱਚ ਸਹੀ ਸਲਾਹ ਤੁਹਾਡੇ ਹਿੱਤ ਦੇ ਵਿੱਚ ਫੈਸਲੇ ਕਰਵਾਉਂਦੀ ਹੈ, ਜਿਸ ਲਈ ਨਿਊ ਵਰਲਡ ਕੈਨੇਡਾ ਇਮੀਗ੍ਰੇਸ਼ਨ ਸਰਵਿਸਿਜ਼ ਦੇ ਬਲਵਿੰਦਰ ਜੀਤ ਬਾਸੀ ਨੂੰ ਕਰੋ ਕਾਲ 604 572 4000। ਇਹ ਸਰਟੀਫਾਈਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਤੇ ICCRC ਦੇ ਮੈਂਬਰ ਨੇ ਔਰ 2011 ਤੋਂ ਸੇਵਾਵਾਂ ਦੇ ਰਹੇ ਹਨ। ਇਮੀਗ੍ਰੇਸ਼ਨ ਦੇ ਹਰ ਮਸਲੇ ਦੇ ਲਈ ਕਰੋ ਕਾਲ 604 575 8000, ਯੂਨੋ ਨੰਬਰ 403 83 18 120 ਸਟਰੀਟ ਸਰੀ, ਜਾਂ ਵਿਜ਼ਿਟ ਕਰੋ www.newworldcanada.ca। बिरयानी गोट कढ़ाई, निहारी चिकन कढ़ाई, बाबा की बीफ कबाब कढ़ाई। ਕਿਹੜਾ ਖਾਣ ਪੀਣ ਦਾ ਮੰਤਰ ਪੜ ਰਹੀ ਹੈ? ਇਹ ਮੰਤਰ ਹਾਊਸ ਆਫ ਚਿਕਨ ਦੇ ਡਿਸ਼ਸ ਦਾ ਹੈ, ਚਾਹੇ वो बिरयानी हो या फिर गोट कढ़ाई। कल दे डिनर भूल नहीं सकती, अभी भी हाथों से खुशबू नहीं जा रही। ਹਾਂ, ਮੈਂ ਵੀ ਸੁਣਿਆ ਹਾਊਸ ਆਫ ਚਿਕਨ ਦਾ ਕ੍ਰਿਸਪੀ ਗ੍ਰਿਲਡ ਚਿਕਨ ਜਾਂ ਫਿਰ ਤੰਦੂਰੀ ਚਿਕਨ, ਵਿੰਗਸ, 버ਗਰ, ਪੈਰੀ ਪੈਰੀ ਬਹੁਤ ਹੀ ਸਵਾਦ ਨੇ। ਪਹੁੰਚੋ 8223 120th ਸਟਰੀਟ ਡਲਟ ਵਾਲੇ ਪਾਸੇ। ਟੈਲੀਫੋਨ ਨੰਬਰ 2364661119। ਇੱਕ ਵਾਰੀ ਹਾਊਸ ਆਫ ਚਿਕਨ ਦੀ ਬਿਰयानी ਖਾਓਗੇ
पाकिस्तान दी बिरयानी भुल जाओगे। हाउस ऑफ चिकन। कक्का खक्का गगा खगा घर पापा आप घर कदों लवांगे? ਇਹਨਾਂ ਨੇ ਘਰ ਕਿੱਥੇ ਲੈ ਕੇ ਦੇਣਾ ਹੈ? ਉਹ ਪੁੱਤਰਾ ਹੁਣ ਗੱਲ ਬਣ ਗਈ। ਮੈਂ ਪਲੈਨਟ ਗਰੁੱਪ ਰਿਐਲਿਟੀ ਦੇ ਮਨਦੀਪ ਸਿੰਘ ਢੁੱਡੀਕੇ ਨਾਲ ਗੱਲ ਕਰ ਲਈ ਹੈ। ਵਧੀਆ ਡੀਲ ਲੈ ਕੇ ਦੇਣਗੇ। ਕੰਸਟਰਕਸ਼ਨ ਅਤੇ ਰੈਨੋਵੇਸ਼ਨ ਦੀ ਸਿਰਦਰਦੀ ਤੋਂ ਵੀ ਬਚਾਂਗੇ। ਇਹਨਾਂ ਦੇ ਕੋਲ ਕੰਸਟਰਕਸ਼ਨ ਦਾ 15 ਸਾਲ ਦਾ ਤਜਰਬਾ ਹੈ। ਇਹਨਾਂ ਪਾਸ ਲੈਂਗਲੀ ਦੇ ਵਿੱਚ 1600 ਤੋਂ ਲੈ ਕੇ 2100 ਸਕੁਅਰ ਫੁੱਟ ਬਣੇ ਟਾਊਨ ਹੋਮ ਵੀਲ ਚੇਅਰ ਐਕਸੈਸਿਬਲ ਹਨ। ਚਾਹੇ ਤੁਸੀਂ ਐਲੀਵੇਟਰ ਵੀ ਲਗਵਾ ਸਕਦੇ ਹੋ। ਫਰਸਟ ਟਾਈਮ ਹੋਮ ਖਰੀਦਣਾ ਚਾਹੁੰਦੇ ਹੋ? ਅੱਜ ਹੀ ਗੱਲਬਾਤ ਕਰੋ। ਰੀਅਲ ਸਟੇਟ ਦੇ ਵਿੱਚ ਬੈਸਟ ਡੀਲ ਲੈਣ ਵਾਸਤੇ ਮਨਦੀਪ ਸਿੰਘ ਢੁੱਡੀਕੇ 6047168570 604 716 8570। ਹਾਊਸ ਵਾਰਮਿੰਗ ਪਾਰਟੀ ਤੇ ਸਾਰਿਆਂ ਦੇ ਨਿਗਾਹ ਘਰ ਦੇ ਬਲਾਈਂਡਸ ਵਾਲੀ ਸੀ। ਇਹਨਾਂ ਨੂੰ ਕੀ ਪਤਾ ਇਹ ਘਰ ਦੀ ਸਜਾਵਟ ਗ੍ਰੇਟ ਬਲਾਈਂਡਸ ਦਾ ਕਮਾਲ ਹੈ। ਗ੍ਰੇਟ ਬਲਾਈਂਡਸ ਦੇ ਮਾਡਰਨ ਡਿਜ਼ਾਈਨ ਦੀ ਬਹੁਤ ਜ਼ਿਆਦਾ ਵੱਡੀ ਸਿਲੈਕਸ਼ਨ ਦੇਖਣ ਤੇ ਖਰੀਦਣ ਦੇ ਲਈ ਇਕਲੌਤੇ ਸ਼ੋਰੂਮ ਦਾ ਪਤਾ ਹੈ ਯੂਰ ਨੰਬਰ 14 13478 78th Avenue 6045037007 ਤੇ ਕਰੋ ਕਾਲ। ਗ੍ਰੇਟ ਬਲਾਈਂਡਸ ਦੇ ਅਮਰੀਕਾ ਵਾਲੇ ਸ਼ੋਰੂਮ ਦਾ ਪਤਾ 3705 ਅਵਰਨ ਵੇ ਅਵਰਨ ਵਾਸ਼ਿੰਗਟਨ 2533217007 ਜਾਂ greatblindscanada.com ਤੇ ਕਰੋ ਵਿਜ਼ਿਟ। ਘਰ ਜਿੱਥੇ ਮਰਜ਼ੀ ਲੋ ਪਰਦਾ ਗ੍ਰੇਟ ਬਲਾਈਂਡਸ ਤੋਂ ਹੀ ਲਵਾਓ। ਮੀਟ ਦੀ ਵੈਰਾਈਟੀ ਹੋ ਸਕਦੀ ਹੈ ਪਰ ਇੱਕ ਹੀ ਥਾਂ ਤੇ ਜਾਣਾ ਕੱਚਾ ਮੀਟ ਸ਼ਾਪ ਤੇ, ਜਿੱਥੋਂ ਕਿ ਫਰੈਸ਼ ਤੇ ਮੈਰੀਨੇਟਡ ਮੀਟ ਦੀ ਵੱਡੀ ਵੈਰਾਈਟੀ ਤੁਸੀਂ ਲੈ ਸਕਦੇ ਹੋ। ਵੈਜੀਟੇਰੀਅਨਸ ਲਈ ਵੈਜੀ ਪਨੀਰ ਟਿੱਕਾ ਤੇ ਹੋਰ ਵੀ ਬੜੀਆਂ ਆਈਟਮਸ ਨੇ। ਕੱਚਾ ਮੀਟ ਸ਼ਾਪ ਦੀਆਂ 18 ਲੋਕੇਸ਼ਨਸ ਤੇ ਜਾਓ। ਪਾਰਟੀ ਤੁਹਾਡੀ ਆਪਣੇ ਘਰ ਦੇ ਵਿੱਚ ਹੈ ਜਾਂ ਫਿਰ ਵੀਕਐਂਡ ਪਾਰਟੀ ਹੈ, ਇਕੱਠ ਹੈ, ਹਰ ਤਰ੍ਹਾਂ ਦਾ ਮੀਟ ਖਰੀਦਣਾ ਚਾਹੋ 18 ਲੋਕੇਸ਼ਨਸ ਦੇ ਵਿੱਚ ਔਰ ਨੇੜੇ ਦੀ ਲੋਕੇਸ਼ਨ ਦਾ ਪਤਾ ਜਾਣਨ ਦੇ ਲਈ ਕੱਚਾ ਮੀਟ ਸ਼ਾਪ ਤੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਕੱਚਾ ਮੀਟ ਸ਼ਾਪ। ਭਰੋਸੇਯੋਗ ਸੇਵਾਵਾਂ ਲਈ ਆਪਣੀ ਕਮਿਊਨਿਟੀ ਦੀ ਆਪਣੀ ਫਾਰਮੇਸੀ ਫੈਮਿਲੀ ਕੇਅਰ ਫਾਰਮੇਸੀ। ਇੱਥੋਂ ਤੁਸੀਂ ਦਵਾਈਆਂ, ਵਿਟਾਮਿਨ, ਸਪਲੀਮੈਂਟ, ਹਰਬਲ ਮੈਡੀਸਨ, ਵਾਕਰ, ਵੀਲਚੇਅਰ, ਬ੍ਰੈਸਟ ਪੰਪ ਦੇ ਨਾਲ ਮੈਕਸਿਮਮ ਕਵਰੇਜ ਹੀ ਨਹੀਂ ਬਲਕਿ ਫ੍ਰੀ ਡਿਲੀਵਰੀ ਤੇ ਬਲਿਸਟਰ ਪੈਕ ਵੀ ਦਿੰਦੇ ਨੇ। ਤੁਹਾਡੇ ਪਰਿਵਾਰ ਦੀਆਂ ਸਾਰੀਆਂ ਦਵਾਈਆਂ ਨਾਲ ਸੰਬੰਧਿਤ ਜ਼ਰੂਰਤਾਂ ਪੂਰੀਆਂ ਕਰਦੇ ਨੇ। ਸਵੇਰੇ 7 ਵਜੇ ਤੋਂ ਸ਼ਾਮ ਦੇ 8 ਵਜੇ ਤੱਕ ਆਪਣੀਆਂ ਤਿੰਨੋਂ ਲੋਕੇਸ਼ਨ ਤੇ 8925 ਸਕਾਟ ਰੋਡ ਡੈਲਟਾ 6045990211 128th Street and 96th Avenue 6045811900 1539 Johnson Road White Rock फैमिली केयर फार्मेसी। शुक्र है डायरेक्ट फर्नीचर नवी था ते खुल गया। हम तो पूरे घर दा फर्नीचर में डायरेक्ट फर्नीचर तो लेके आउनी आ। ਲੈ ਗੋਲੀ ਕਿਹਦੀ ਤੇ ਗਹਿਣੇ ਕਿਹਦੇ, ਤੁਸੀਂ ਵੀ ਹੋ ਜਾਓ ਚਿੰਤਾ ਮੁਕਤ ਕਿਉਂਕਿ ਤੁਹਾਡਾ ਮਨਪਸੰਦ ਡਾਇਰੈਕਟ ਫਰਨੀਚਰ ਹੁਣ ਸਰੀ ਦੇ ਗੜ 12743 80th Avenue ਨਵੀਂ ਥਾਂ ਤੇ ਖੁੱਲ ਚੁੱਕਾ ਹੈ। ਡਾਇਰੈਕਟ ਫਰਨੀਚਰ ਬਾਰੇ ਹੋਰ ਜਾਣਕਾਰੀ ਲੈਣ ਦੇ ਲਈ ਮਿਸਟਰ ਔਰ ਮਿਸਿਸ ਸੂਰੀ ਨੂੰ ਕਰੋ ਕਾਲ 6045725553 डायरेक्ट फर्नीचर। रोजाना खबरों विच असॉल्ट, सैक्शुअल असॉल्ट, थेफ्ट, ड्राइविंग ऑफेंसेस ते होर बड़े क्रिमिनल एक्टिविटीज बारे सुनते हाँ। कई बारी गऊ मार हो जाती है। चालबाज लोग साऊ बंदे नूं फसा दिंदे ने ते नाले क्रिमिनल चार्जेस लगवा दिंदे ने। अगर तुसी भी क्रिमिनल चार्जेस का सामना कर रहे हो तो नौजवान वकील जो 4 प्रोविंस BC, अल्बर्टा, मैनीटोबा, ओंटारियो विच गुंझलदार केसेस जित्ते हैं। क्रिमिनल लॉयर गगन नाहल। ਅੱਜ ਹੀ ਕਰੋ ਕਾਲ ਕ੍ਰਿਮੀਨਲ ਕੇਸ ਜਿੱਤਣ ਦੇ ਵਿੱਚ ਮਾਹਰ ਵਕੀਲ ਗਗਨ ਨਾਹਲ ਨੂੰ 604 527 4769 6625 152 A Street, Surrey। For all criminal charges, call Gagan Nahal 604 527 4769। ਹੈਲੋ, ਤੁਸੀਂ ਕਿੱਥੇ ਹੋ? ਕੰਮ ਤੇ ਆ ਯਾਰ, ਦੱਸ। ਮੇਰੀ ਗੱਡੀ ਦਾ ਨਾ 132 ਸਟਰੀਟ ਤੇ ਛੋਟਾ ਜਿਹਾ ਕੋਲੀਜਨ ਹੋ ਗਿਆ। ਮੈਨੂੰ ਤਾਂ ਕੁਝ ਨਹੀਂ ਸਮਝ ਆ ਰਿਹਾ ਕਿੱਥੇ ਲੈ ਕੇ ਜਾਵਾਂ। ਨਾਲੇ ਮੈਨੂੰ ਤਾਂ ਇੱਥੇ ਸਭ ਕੁਝ ਬਲੈਕ ਐਂਡ ਵਾਈਟ ਨਜ਼ਰ ਆ ਰਿਹਾ। ਦੇਖ, ਪਹਿਲੀ ਗੱਲ ਤਾਂ ਰੱਬ ਨੇ ਬਚਾ ਕਰਤਾ, ਠੀਕ ਹੈ। ਨਾਲੇ ਜੋ ਤੈਨੂੰ ਬਲੈਕ ਐਂਡ ਵਾਈਟ ਨਜ਼ਰ ਆ ਰਿਹਾ ਨਾ, ਉਹ ਲਾਜ਼ਮੀ ਬਲੈਕ ਐਂਡ ਵਾਈਟ ਆਟੋ ਬੋਡੀ ਦਾ ਸਾਈਨ ਹੋਣਾ ਹੈ। ਸੋ ਗੱਡੀ ਬਲੈਕ ਐਂਡ ਵਾਈਟ ਆਟੋ ਬੋਡੀ ਤੇ ਲੈ ਜਾ। ਬਲੈਕ ਐਂਡ ਵਾਈਟ ਆਟੋ ਬੋਡੀ ICBC ਅਕ੍ਰੈਡਿਟਡ ਅਤੇ ਫੁੱਲ ਸਰਵਿਸ ਆਟੋ ਬੋਡੀ ਸ਼ਾਪ ਹੈ। ਪਹੁੰਚੋ 7823 132 ਸਟਰੀਟ ਸਰੀ ਦੇ ਵਿੱਚ। ਕਾਲ 604 503 0988। ਬਲੈਕ ਐਂਡ ਵਾਈਟ ਆਟੋ ਬੋਡੀ।
ਵੀਡੀਓਵੇਜ਼ ਦੇ ਪਲੇਟਫਾਰਮ ਤੋਂ ਜੀ ਪ੍ਰੋਗਰਾਮ ਦੇ ਵਿੱਚ ਅੱਜ ਖਾਸ ਤੌਰ ਤੇ ਗੱਲਬਾਤ ਚੱਲ ਰਹੀ ਹੈ ਸੋਜੀ ਬਾਰੇ ਔਰ ਸੋਜੀ ਦੇ ਨਾਲ ਸੰਬੰਧਿਤ ਕਿਹੜੇ ਮਸਲੇ ਨੇ ਉਹਨਾਂ ਬਾਰੇ ਗੱਲਬਾਤ ਹੋ ਰਹੀ ਹੈ। ਅੰਮ੍ਰਿਤ ਉਹਨਾਂ ਨੇ ਬੜੀ ਡਿਟੇਲਸ ਦੇ ਵਿੱਚ ਦੱਸਿਆ ਔਰ ਯਾਦ ਰਹੇ ਜਦੋਂ ਵੀ ਗਲਤ ਕਿਸੇ ਕੰਮ ਦੇ ਲਈ ਕੋਈ ਆਵਾਜ਼ ਉਠਾਉਂਦਾ ਹੈ ਤਾਂ ਉਹਨਾਂ ਨੂੰ ਕਈ ਦਫਾ ਹਰਜਾਨੇ ਬੜੇ ਵੱਡੇ ਭੁਗਤਣੇ ਪੈਂਦੇ ਨੇ, ਜਿਹੜਾ ਕਿ ਮਿਸਿਸ ਮਲਕ ਹੁਣੇ ਪਹਿਲਾਂ ਗੱਲ ਕਰ ਰਹੇ ਸਨ ਕਿ ਕਿਸ ਪ੍ਰਕਾਰ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। Tell us something more about how your termination. So you were just terminated without giving any reasons, or how did this happen? They kept on writing emails that you have been doing this. And I was saying that you treated me so badly and I have given you all the answer. The last meeting I had with them, they just asked me, I said, I gave all the answers, and then they said, okay, you remove everything from your Facebook page and WhatsApp group. I said, a WhatsApp group is totally encrypted. How can you enter into that? Maybe your friend. Then I said, why you listen to that friend? Because she was breaking the rule. WhatsApp, you cannot send the messages openly to here and there. That is my right of privacy. So they just, in the end, they said, okay, you don't be on Facebook, make it private. I made it private in front of them. I said, okay, I'll do it right now. I brought it out. And in the end, I said, okay, it just boils down to my posts on Facebook, and that's it. So they had no answers to all my questions which I raised throughout these 4 meetings and 5, 6, 2 others with the principal. They had no answer. So that was the thing they had. And then they invited me for another meeting. And being into those kind of meetings, those were very toxic to handle. Made you really sick afterwards. 2-3 days you get into that effect of that. So I said, I wrote the same answer, that because of these reasons, I am unable to join this meeting. Okay, because that is a health issue. How can I go to your meetings when you treat me that bad? So after that, then I received the letter of termination. Because I've been doing this to recall Rachna Singh and all that, and Rachna's name was also written there. So she was involved in my termination. So that was partly a decision of the ministry as well. Yeah. So, I mean, education minister getting involved into my thing, if I am protesting for something, that is my right to do that, even if I'm the employee. I mean, they are snatching. You have a personal life other than your professional life. Yes, they say no. But once you enter here, it's all about this school. I said, how? If I enter here and then I'm no more a Canadian citizen, I'm just like a... Was there any disclaimer or any contract signed that you won't be able to do anything personally if you think right? I don't think so. It is written about LGBT. I said I'm not hating them. I am talking about a SOGI, which is based on them. So their name comes into it. Yes. If they are not there, they are not the reason. Why would I even mention? But if I mention, you say I hate them. No, I don't hate them. I don't hate LG. I don't hate transgenders. I hate nothing. No one. So why, if I bring that name comes into this, talk, and you say you are hating them, and then you try to be very strict with me because I'm hating them, and they try to bring it into the hate crime. And I resisted that all the time. I said, no. This is not about this is about kids, and this is about parental rights I'm talking about. And I should be allowed to do that. If something bad happens in the schools, that means all the teachers, they can never open their lips. Never raise any alarm. How can you restrict that freedom of speech? They themselves created these democracies and created the freedom of speech and everything. And with that, the communities, they progress. Because then you get to know the evils, and what is good and what is bad is highlighted, and only then you improve when you work on it. And now they are just restricting that. The teachers cannot talk, whoever is linked with that cannot talk, the parents cannot talk, the kids cannot talk, even if they are not satisfied with it. And they would say, no, I don't want to, they can't. So they have like rainbow tables. I mean, I never noticed that they were rainbow tables. Actually, one day a teacher was saying, you go and sit on the rainbow table. So there was like a rainbow, Yes, yeah. carved like a rainbow with no colors on it, but still called a rainbow table. I mean, all the time you either talk about rainbows or why? What's the reason? As Amrati said, that they secretly did it. Why? We asked the question. Why was that made so secret, whereas all the laws are discussed sometimes? The bills are discussed and it's open, everybody knows about that. They are discussed on the social medias and then they are accepted.
But why concerning everything about this was done very secretively? Why did it happen? And now once it is done, why is it that nobody is allowed to talk about it? And why that we are fighting this, filing this, trying to file this petition, and it is being like we are being, gagged? Why is that we cannot go on the media and say a few words? No media is allowing us. It's you who brings us here and we can talk. But others, because it is not the anchors, it is the higher authorities of those medias who are given instructions not to let us in. We should be given equal chances. And this only happens when you are on one side and you want to snub the other side. And then I ask the question, why? When 80% of the teachers are with us, wherever we go for door knocking, everybody who's there, if you don't find anyone in home, that's a separate issue. But if they are there, and almost now everyone is aware, and then they agree with us, and they are terrified. And the more they get to know about it, and the more it's on the media, and the more they Google about themselves, because I think it is us who made it very open, and before that, nobody knew it. So why nobody knew it? That's another question. Why the parents weren't told? Yes, and when we talk about Soji 1 to 3, or when we talk about this topic, a lot of people are confused. As you said, that they kind of portrayed that you hate LGBTQ. Yeah. So this thing has been portrayed out there to the students, to the parents, to the other teachers, to the authority, that these are the group who are hating LGBTQ. Do you want to talk a little bit more about this? Why they are trying to portray that Soji 1, 2, 3, they are mixing and confusing that with hatred for LGBTQ? They are trying to do that. We keep on telling that, but I said at meetings, each meeting same thing comes back. Given the answer, it's stupidity to repeat the same question again to me when I'm telling you no. Yes. I'm telling you not my faith. Why are you hitting my faith? Just trying to bring me into it, and then push me hard and then punish me for it. So this is what they do, and they keep on telling this to, I think, in a subtle way to the teachers. Look what we did to her. You know what? Example, giving an example. I made an example. And so when when I left, not a single person who was working with me called me. They're so scared that even if they call me and they talk about me, this issue, that they are scared of. This is the level of scare Fear they have instilled into their minds. Wow. So this is what it is. They couldn't talk to me anymore. Wow, that's and you can imagine then how they, when the kids went to the 1 million march, which we talked about, Yes. and they were questioned the next day. The kids were. Yes. And the mother told me. And she was the one who told me, and she said my daughter didn't answer because she was also there, the mother, and then she had told her not to say anything. But if the parents didn't tell them, so they are harassing. So there's a fear that they would be harassed, they Yes. would be looked upon in a different way. Yes. And there are, I think they are taking care of a minutest minority, and they are trying to protect them, and in that they are trying to create everyone like that, and it becomes a majority over a period of time, so that no one can speak against it, and it is implemented everywhere, and there is no hatred for them, and all the roads and the crossways are all rainbow. That nobody says why. This will happen very fast, I think, because once after 4-5 years, the way they are working and how aggressively they are working on it, that then it becomes a peer pressure acceptable. If my kids has 4 or 5 friends like that, then the discussion will be, why not me? And there you go. Then the parents can never convince. Now they are trying to take away the parental rights for that reason, trying to make a gap between, a wall between the kids and the parents, so that if they become the enemy, like 4 or 5 years later on, the kids realize maybe, but for those years when they are being in the process of transition, that is there. And once within 4 or 5 years, this is what my alarm, and the population increases on that side, then you can just imagine what can happen. And that is my request to the parents of today.
whoever is listening, I will say in Urdu again now, जो भी सुन रहा है वो सुन ले कि आज तो हम ये कर रहे हैं and you are not, maybe you are with us or you don't come to sign knowingly, आप एफर्ट नहीं कर रहे कि भाई जाओ जाके साइन करो, ऑफिस चले जाओ, उनसे फ़ोन पे बात करो और आए और इन्फॉर्मेशन ले लें अगर नहीं पता। आज आप ये नहीं कर रहे, तो मैं तो ये कहती हूँ कि अगर आप मुसीबत जो होती है आपको दूर नज़र आती है, आप कहते हैं ठीक है उनके साथ हो रहा है, मेरा क्या है, मगर वो बाद में आपके घर में दस्तक के बगैर आ जाती है। विदाउट नॉकिंग इट्स देयर इन योर बेडरूम, इन योर लिविंग रूम, एवरीवेयर, एंड यू कैन डू एनीथिंग टू पुश इट आउट। तो ये वक्त आया हुआ है, मेक यूज़ ऑफ इट। आप अभी जो ये हम कर रहे हैं और जिसमें हमने स्पेशली अमृत बेरिंग इज़ डूइंग अ लॉट, हमने इतना कुछ किया है, इस स्टेज पे पहुंचे, इसको कैश करें, कहें कि कोई कर क्या है ना। और मैं कई दफ़ा कहती हूँ एट माई एज मैंने विलफुली आई सेड ओके, मैं विक्टिम बन जाती हूँ। मेरे पास चांसेस थे कि मैं बीच में रुक जाऊँ, जैसे वो कहते थे छोड़ दो मत डालो फेसबुक पे, तो मैं रुक जाती। मैं कहती थी कि मेरा तो छोटा सा काम है, मेरी एज वो है कि आई एम बीइंग सपोर्टेड बाय माय फैमिली, सो आई कैन डू इट एंड आई शुड डू इट। देन मैं कुर्बानी का बकरा बन जाऊँ, डजेंट मैटर। मेरी जगह कोई यंग मदर होगी वो नहीं कर सकती बिकॉज शी इज़ अर्निंग, उसको डर है, मुझे ऐसा डर नहीं है। तो मैं क्या कह के ये काम रोक दूँ कि मेरी जो भी सैलरी आ रही है वो मेरे लिए बहुत बड़ी चीज़ है और मैं इतना बड़ा काम उसके लिए छोड़ दूँ। आई सेड नो, आई विल डू इट। तो अगर मैं ये कहती हूँ, कई दफ़ा मैंने ये कहना शुरू किया है कि अगर ये छोटी सी कुर्बानी किसी ने भी दी है और इस इशू को हाईलाइट करने में हेल्प आउट किया है, आप क्यों पीछे हट रहे हैं? आपने तो सिर्फ साइन करने हैं, आपका कुछ और सिर्फ साइन करने में अगर वो बहुत सारे सिग्नेचर्स आते हैं, इतने सारे सिग्नेचर्स के साथ तो गवर्नमेंट कुछ नहीं कर सकती। एक बंदे के साथ तो कर लिया ना, बिकॉज आई वॉज वन एंड देयर वाज नो वन विद मी, नो वन सपोर्टेड मी एट दैट टाइम ऑनेस्टली, इवन इन द स्कूल, नो वन, क्योंकि वो इतने टाइट लिप्ड हैं कि इसके लिए आप बात नहीं कर सकते, आप स्कूल में बात नहीं कर सकते। भाई ये क्या बात है? अब कोई भी इशू आप मैं आपसे डिस्कस आप कर रही हूँ, तो मैं स्कूल में क्यों नहीं कर सकती? अगर वो स्कूल का भी इशू है तो क्यों नहीं हो सकता? एब्सोल्युटली। इस तरह के करेज और इस तरह से बढ़ के आगे काम करना, इट्स वेरी डिफ़िकल्ट and you have to think about it every step because I go through that every day, so I know कि अगर कम्युनिटी में कोई फैक्ट्स और कुछ बातें आगे लाने के लिए बहुत तरह के रुकावट आपको मिलेंगे। आपको कदम कदम पे लोग डराएंगे, आपको बोलेंगे कि यू नो ये हो सकता है, ऐसा हो जाएगा। मेरे साथ मेरे बिजनेस में इट हैपेंस, मुझे धमकियाँ डराया जाता है कि एडवर्टाइजमेंट नहीं देंगे, रेडियो कैसे चलेगा। सो इट इज़ अ वेरी बोल्ड स्टेप यू हैव टेकन एंड आपने सिर्फ अपने लिए नहीं लेकिन पूरे कौम के लिए किया, अगले बहुत सारे बच्चों के लिए किया है, पेरेंट्स के लिए कर रहे हैं। दिस इज़ अ वेरी ग्रेट थिंग दैट यू गाइज हैव स्टार्टेड एंड यू आर डूइंग। बात रही हमारे मिनिस्टर ऑफ एजुकेशन की, रचना सिंह की, जैसा से आपने कहा कि शी हैज़ यू हैव टॉक टू हर, लेकिन कोई सॉलिड कॉन्वर्सेशन नहीं हुई, नथिंग एक्चुअली हैपन। और आई थिंक रचना सिंह इज़ अ मदर एज वेल, शी हैज़ किड्स, और शी शुड हैव हर्ड, और उनको ये बात आगे पहुंचाना चाहिए था, टू टेक इट टू द लेजिस्लेशन, और इसके बारे में ये लेजिस्लेचर में जाके इस बारे में बात करना चाहिए था कि दिस इज़ व्हाट द पेरेंट्स आर थिंकिंग एंड दिस इज़ व्हाट वी हैव टू यू नो मेक अ डिसीजन इज़ व्हाट हाउ इट्स गोना बी डन। रचना सिंह को रिकॉल करके पिटिशन साइन करने के लिए किस तरह से रिस्पॉन्स आप लोगों को मिल रहा है? अगर हम कहें कि कन्वेंसर्स भी बहुत बने, कन्वेंसर्स आर दोज पीपल हु आर ऑथराइज्ड बाय इलेक्शन बीसी to get the signatures in their presence, because there has to be a witness. वो तो बहुत बने। और उसके बाद ये कि जब हम गए हैं डोर टू डोर नॉकिंग, और आई बीन देयर 2-3 times, और उसमें ये है कि whoever comes on the door, 70% of them are prepared. Yes, they call it, what is this nonsense going on, what is this happening to our kids, they are worried. और वो साइन करने को जब मुझे, सॉरी टू इंटरप्ट यू, इज दिस 70% जस्ट अपने लोग और कम्युनिटी के लोग? ऑल जो गोरा, because her writing is very diverse. I know, मगर अगर गोरा भी मिला है तो उसने भी साइन किया है and they agree with it. तो ये कुछ ऐसी बात थी। और बहुत सारे कन्वेंसर्स हैं हमारे जो गोरे हैं,
अब बात ये है कि ये जो रचना सिंह ने ये स्केयर का वो एटमॉस्फेयर बनाया हुआ है ना, सबको फ़ोन करके डराना, और हम तक बात तो पहुंच जाती है। मैं आपको रचना सिंह के बारे में थोड़ा बताना चाहता हूँ। जी जी। बताइए। उन्होंने क्या हथकंडे की अपना रहे, उन्होंने कच्चा चिट्ठा माल खोल के जावांगे। ਤੇ ਜਿਹੜੀ ਐਪਲੀਕੇਸ਼ਨ ਹੈਗੀ ਹੈ ਰੀਕਾਲ ਦੀ, ਇਹ ਪ੍ਰੋਪੋਨੈਂਟ ਹੁੰਦਾ ਜਿਹੜਾ ਕਿ ਐਪਲੀਕੇਸ਼ਨ ਫਾਈਲ ਕਰਦਾ ਜੀ, ਉਹ ਸਿਰਫ ਉਸ ਰਾਈਡਿੰਗ 'ਚ ਹੀ ਰਹਿ ਸਕਦਾ। ਤੇ ਸਾਡੇ ਪ੍ਰੋਪੋਨੈਂਟ ਨੇ ਫਾਈਲ ਕੀਤੀ ਤੇ ਪਹਿਲਾਂ ਤਾਂ ਸਾਡੇ ਪ੍ਰੋਪੋਨੈਂਟ ਨੂੰ ਕਿਸੇ ਇੰਟਰਮੀਡੀਏਟ ਦੇ ਥਰੂ ਉਹਨਾਂ ਦੀਆਂ ਧਮਕੀਆਂ ਆਉਂਦੀਆਂ ਕਿ ਤੁਸੀਂ ਐਪਲੀਕੇਸ਼ਨ ਵਿਦਡਰਾ ਕਰ ਲਓ। ਓ ਰੀਅਲੀ? ਹਾਂਜੀ ਹਾਂਜੀ, ਉੱਤੇ ਐਕਸਟ੍ਰੀਮ ਪ੍ਰੈਸ਼ਰ ਪਾਇਆ ਗਿਆ। ਫਿਰ ਉਹਨੂੰ ਮਨੀ ਆਫਰ ਕੀਤੀ ਗਈ, $20,000 ਲੈ ਕੇ ਤੇ ਤੁਸੀਂ ਐਪਲੀਕੇਸ਼ਨ ਵਿਦਡਰਾ ਕਰ ਲਓ। ਠੀਕ ਹੈਗਾ। ਅੱਛਾ, ਫਿਰ ਸਾਡੇ ਨਾਲ ਇੱਕ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਦਾ ਬੰਦਾ ਕੰਮ ਕਰ ਰਿਹਾ ਹੈਗਾ, ਉਹਦਾ ਪੰਜਾਬੀ ਆਰਗੇਨਾਈਜੇਸ਼ਨ ਹੈਗੀ ਆ। ਉਹਦਾ ਜਿਹੜਾ ਪ੍ਰੈਜ਼ੀਡੈਂਟ ਹੈਗਾ, ਉਹਨੂੰ ਫੋਨ ਆ ਗਿਆ ਰਚਨਾ ਸਿੰਘ ਸਾਈਡ ਵੱਲੋਂ ਕਿ ਤੁਹਾਡਾ ਬੰਦਾ ਉਹਨਾਂ ਨਾਲ ਕੰਮ ਕਿਉਂ ਕਰ ਰਿਹਾ ਹੈਗਾ। ਤੇ ਫਿਰ ਉਹਨਾਂ ਨੂੰ ਕਿਹਾ ਬਈ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਹੈ ਵੀ ਤੁਸੀਂ ਸਾਡੇ ਖਿਲਾਫ ਕੰਮ ਕਰ ਰਹੇ ਆ। ਤੇ ਇਹ ਮੰਨ ਲਓ ਧਮਕੀ ਹੋ ਗਈ। ਅੱਛਾ, ਫਿਰ ਰਚਨਾ ਸਿੰਘ ਜੀ ਆਪ ਫੋਨ ਤੇ ਆਈ ਤੇ ਉਸ ਬੰਦੇ ਨੂੰ ਕਿਹਾ ਬਈ ਤੁਸੀਂ ਸ਼ਰਮ ਕਰੋ, ਮੇਰੇ ਖਿਲਾਫ ਤੁਸੀਂ ਕੰਮ ਕਰ ਰਹੇ ਆ। ਤੇ ਇੱਕ ਮਿਨਿਸਟਰ ਦਾ ਇੱਕ ਕਹਿਣ ਦਾ ਕਿਸੇ ਨੂੰ ਧਮਕੀ ਦੇਣ ਦਾ ਕੀ ਮਤਲਬ? ਇਹਦਾ ਮਤਲਬ ਤੁਸੀਂ ਆਪਣੀ ਪੋਜੀਸ਼ਨ ਅਬਿਊਜ਼ ਕਰ ਰਹੇ ਆ। ਅੱਛਾ, ਫਿਰ ਇੱਕ ਸਟੇਸ਼ਨ ਹੈਗਾ 1200 AM ਸਪਾਈਸ ਰੇਡੀਓ, ਉਹਦੇ 'ਤੇ ਇੱਕ ਹੋਸਟ ਹੈਗਾ। ਫਿਰ ਉਹਨੇ ਉਸ ਆਰਗੇਨਾਈਜੇਸ਼ਨ ਦੇ ਖਿਲਾਫ ਉੱਤੇ ਆਲੋਚਨਾ ਕੀਤੀ। ਤੇ ਉਹ ਜਿਹੜਾ ਹੋਸਟ ਹੈਗਾ ਉਹ ਰਚਨਾ ਸਿੰਘ ਦਾ ਹਸਬੈਂਡ ਹੈਗਾ, ਗੁਰਪ੍ਰੀਤ ਸਿੰਘ। ਹੁਣ ਜਿਹੜੀ ਸਾਡੀ ਆਰਗੇਨਾਈਜੇਸ਼ਨ ਹੈਗੀ ਨਾਨ ਪ੍ਰੋਫਿਟ, ਉਹ ਉਹਨਾਂ ਨੇ ਸਪਾਈਸ ਰੇਡੀਓ ਦੀ ਓਨਰਸ਼ਿਪ ਸੁਸ਼ਮਾ ਹੈਗੀ, ਮੈਂ ਸੁਸ਼ਮਾ ਦਾ, ਉਹਨਾਂ ਨੂੰ ਕਿਹਾ ਹੈਗਾ ਵੀ ਇਹਦੇ ਖਿਲਾਫ ਐਕਸ਼ਨ ਲਓ ਕਿਉਂਕਿ ਇਹਨੇ ਸਾਨੂੰ ਸਿਲੰਡਰ ਕੀਤਾ ਹੈਗਾ। ਤੇ ਉਹ ਦੈਟਸ ਔਨ ਗੋਇੰਗ। ਅੱਛਾ, ਇੰਨਾ ਨਹੀਂ। Oh well, Acha. one thing I would really say कि Okay. Sushma Dutt, she's a pioneer for broadcasting, and Bilkul. she has always fought for human rights. या बिल्कुल। And मेरे ख्याल से इस तरह की बातें ना वो कभी बर्दाश्त करेगी और ना करने ना देगी। करनी चाहिए। हाँ Yeah. जी, तो उनका नाम लेके स्टेशन को प्लेटफॉर्म यूज़ करके गलत काम हो। अच्छा, उसके बाद आपने सुना होगा हमारे फेडरल MP और मिनिस्टर हैं हरजीत सज्जन जी, वैंकूवर साउथ। हाँ जी, उन्होंने डायरेक्टली या इनडायरेक्टली हमारे प्रोपोनेंट को अप्रोच किया, उसको कहने के लिए कि आप बैठ जाओ। कहाँ फेडरल पॉलिटिक्स, कहाँ प्रोविंशियल, कहाँ लिबरल पार्टी उनकी, कहाँ NDP। लेकिन जैसे कहते हैं चोर चोर मौसेरे भाई, दे लुक आउट फॉर ईच अदर। भाई मेरी वखालफत कर दो, आप ये लोगों कर ने दो। मिनिस्टर हरजीत सिंह को हरजीत सज्जन को कांटेक्ट करने की कोशिश की। देखो, हम वी आर एक्टिविस्ट, वी आर ग्रास रूट एक्टिविस्ट, वी आर नॉट गवर्नमेंट फंडेड ऑर्गेनाइजेशन जिसके बिल्कुल। इतने रिसोर्स हों, उसको बोलता आप इसको कॉल करो, आप ये करो। हमें सब कुछ मतलब नीचे से ऊपर तक सब खुद ही करना पड़ता है। सो वी डोंट, हमारे पास इतने रिसोर्स नहीं है कि हम उसको फ़ोन करवाएं। वो तो मीडिया का काम है, राइट, जो फुल टाइम ये करते हैं। अमृत जी, एक सवाल पूछूंगी, दोनों से हाँ पूछना जी। चाहती हूँ। Rachna Singh has not been too long as a minister for education. बिल्कुल। जल्दी बनी हुई है। हाँ जी। अगर वो मिनिस्टर ऑफ एजुकेशन नहीं होती, डू यू थिंक कि उसका सोच डिफरेंट होता? हाँ जी, सो बड़ा अच्छा सवाल है। ऐसा कि ये प्रोग्राम सोजी 123 रचना सिंह नहीं लाई, हाँ हाँ ये उनसे पहले लिबरल गवर्नमेंट लेके आई थी। जी। और वो भी खुद नहीं लेके आए, उन पर कहीं पर ऊपर से प्रेशर डाल के उनको वो बिल पास करवाया, फिर उस बिल को यूज़ करके ये सोजी 123 आई। सो ब्लूप्रिंट ऐसा है कि जो कुछ बड़ी ताकतें इसको कंट्रोल करती हैं, लेकिन इनका ये कसूर है कि ये उनकी कठपुतली बन जाते हैं। इनके पास चॉइस है, या तो अपनी मोरालिटी रखो और उसका विरोध करो, और या फिर आप कंप्रोमाइज़ कर लो और अपनी सैलरी लेते रहो। जी। तो ये सब सैलरी लेने के लिए तैयार हैं, तो ये कंप्रोमाइज़ कर लेते हैं क्योंकि इनको पैसा ज़्यादा प्यारा है जनता का भलाई के लिए। सो इनका ये कसूर है। और जो वो ताकतें हैं जो अपना वो गंदे काम एग्जीक्यूट कराते हैं, उनको ये गवर्नमेंट चाहिए, कोई भी गवर्नमेंट, क्योंकि डेमोक्रेसी में ऐसा लगता है कि आपके ही रिप्रेजेंट सब कुछ कर रहे हैं तो आप कुछ बोल नहीं सकते। तो ये टेक्निक डेमोक्रेसी में यूज़ की जाती हैं। तो इनका यही कसूर है कि ये बिकी हुई हैं, जो ऊपर से जो इनकी फंडिंग करते हैं पार्टी को। अब आप ये देखो, जब इलेक्शन में जो मिलियन डॉलर खर्च कर देते हैं एक एक MLA, उनकी वो तनख्वाह से तो नहीं जाती, उनकी सेविंग से,
तो मनी कहाँ से आती है? तो जो लोग वो उन पर पैसा लगाते हैं, ये तो जैसे रेस के घोड़े हैं, मनी लगाई भागो और हमारे लिए भागो, नहीं तो मनी हट जाएगी और आपके पास कुछ नहीं बचेगा। सो उनके पास मोरालिटी अपनी बेच के, जनता को बेच के ये किसी और के लिए काम कर रहे हैं, और ये प्रॉब्लम है। इसीलिए अगर रचना सिंह की जगह किसी और को भी बना दें तो रिजल्ट सेम होगा, क्योंकि पूरी पार्टी डर्टी है। लेकिन क्योंकि रचना सिंह एजुकेशन मिनिस्टर है और उनके ऊपर रिस्पॉन्सिबिलिटी है, शी इज़ द फिगर हेड, सो दैट्स व्हाई वी रिकॉर्ड हर। बच्चे तालाब सारा ही गंदा है, मतलब ऑल द सिस्टम यू नो दैट दे कॉल डेमोक्रेसी नाउ, अब आप उसका, आपको ग्लोबल लेवल पे उसका चेहरा नज़र आ रहा है। How they have been working for like so many years. What is the outcome now? The whole world is in chaos and wars and no peace for an ordinary person. कमा के थक जाए, 3 जॉब्स करे, इन्फ्लेशन फेस करे, हेल्थ केयर उसको नहीं मिल रही, everywhere it is deterioration. If democracy was so successful, तो आज तो हमको उसके निकल पे टॉप पे होना चाहिए था। Why it's not happening? तो उसके बारे में खुद ही सोच लें। आम बंदा सोच सकता है कि why it is not happening, और ये सारे जो pawns you can call them, they are like helpless. They can't improve. They can just propagate the system further. तो रचना भी उन्हीं की होगी, जब जैसे बहुत सारे सिख ब्रदर्स एंड सिस्टर्स मिलते हैं और वो हमारे जो भी हैं, गोरे भी हैं, जो उसको नापसंद कर रहे हैं, तो क्या वो अगर इसमें ना होती तो वो भी इसी सोच में होती, क्योंकि फिर वो दूसरा एंगल देखती। अब तो वो डिफेंड करेंगी। बिल्कुल जी। मैं As a politician, as a minister for education, मेरे ख्याल से what I know about Rachna Singh, I had actually known her for a long time because her husband was my colleague once. And knowing Rachna Singh, she was very vocal. She was always talking about human rights. She was always, she was a social activist herself. And raising her 2 kids, and what my expectation was that she should have understood the situation, and she should have actually brought this to the legislature. She should have talked to her colleagues at the legislature and talked about this. But her being just like Amrit Paji said, that she was part of that phone conversation, telling them that ਤੁਸੀਂ ਮੇਰੇ ਖਿਲਾਫ ਕੰਮ ਕਰਦੇ ਹੋ. This is not about working against her. It's nothing to do with her personally. This is what I wanted to find out. If she wasn't the Minister for Education, she wouldn't be there. She wouldn't be recalled. But just because of her position, she is recalled. I've heard her saying that she's progressive, because when I am not, my scarf tells me that I'm not. You know, we label stereotyped. Yeah. So she said 2-3 times. I said that she's progressive. And now, what is the meaning of progression? I mean, you understand? If this is being a progressive, and then she might follow this, because she'd been saying it. तो अब वो किस उसमें है कि यही होना चाहिए, और जो उनका काम वो यही था, जैसे you said, कि वो लेके जाती. Even my husband is like in his, you know, he's in the party, and he was saying us, मैं जाऊँगा, मैं बात करूँगा. So when he went, he had the same answers. और उसके बाद मैंने उनको एक इंटरव्यू में भी सुना, रचना, कि ह्यूमैनिटेरियन, पहले इंक्लूसिविटी की बात हो रही थी, अब आ गया ह्यूमैनिटेरियन. शायद उनको लगा कि ये ह्यूमैनिटी के बेसिस पे ले जाऊंगी तो इट विल बी मोर, यू नो, हैविंग वेटेज, कि भाई इंक्लूसिविटी से लोग कह रहे हैं कि फिर हमें भी इंक्लूड करो. तो मैं उस पर कह रही हूँ कि देन वी आर नॉट ह्यूमंस. If you are taking it to this level, I mean another level, she changed you change the words, terms, and so if that thing has gone now, when you choose this, और फिर मैं इसलिए बात नहीं करूँगी. I heard her on the radio station, इसलिए अब मैं जो इस बात पे बात करेगा, मैं बात नहीं करना चाहती. आप डोर्स क्लोज नहीं कर सकते, क्योंकि politicians can. आप नहीं कर सकते. और अगर कोई ह्यूमैनिटेरियन, अगर हम भी ये रेस कर रहे हैं, फिर आप सोचो, पहले हम इंक्लूडेड होने के लिए बात कर रहे थे, तो अब हम ये बात कर रहे हैं कि हम भी ह्यूमंस हैं. आपको सिर्फ उनकी इतनी क्या पड़ी हुई है? आप हमारी बात सुनने को तैयार क्यों नहीं हो रहे, और आपने दरवाजे भी बंद करना चाहते हो. और फिर आप ये, जो मैं एक और बात कहना चाहूँगी, जैसे उन्होंने कहा, जो हमारे कम्युनिटी के लीडर्स रहे, वो पर्सनल उनके वो बन जाते हैं रिलेशंस. पॉलिटिशियंस को मेरा ख्याल है ऐसा नहीं करना चाहिए उनको, क्योंकि फिर उनके बाद आप उनके साथ फिर इतने क्लोज हो जाते हो, और फिर आवाज़ ना वो उठा सकते हैं और ना आप उठा सकते हो. तो व्हेन यू कम टू दैट लेवल, तो अब आई कैन अज्यूम
वेरी सेफली, तो वो जितने लोग उनके बहुत करीब हैं क्या उनको फ़ोन करके बात नहीं करती होंगी? क्या उनको नहीं कहती होंगी कि देखो आपकी कम्युनिटी की फ़लाँ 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 ये कर रही है और उनके साथ ये किया, मतलब क्या उन सबको मना नहीं करती होंगी कि आप लोगों ने, वो कहते होंगे हाँ जी हम आपके साथ ही हैं, और जब वो साथ होंगे तो कितने औरों को हमारे लिए नेगेटिवली इन्फ्लुएंस नहीं करते होंगे, और जब वो करते होंगे तो फिर ये काम कितना मुश्किल बनता होगा। तो चंद लोग जो वो खुद हैं और उनके करीब हैं वो इतना मैटर करते हैं कि वो राइट डिसीजंस नहीं होने दे रहे, और ये हर जगह पे ही है। बिल्कुल जी, इनको मीडिया की बात आ रही है, जैसे आपने पब्लिक सर्विस के लिए आप सारे फैक्ट्स सबको मौका दे रहे हैं, ऐसे ही हमारे बाकी प्रोमिनेंट सरी बेस्ड रेडियो स्टेशन भी हैं, पंजाबी हैं, उनकी मास ऑडियंस है। अब ये 30वां रिकॉल है बीसी की हिस्ट्री में, 1995 में शुरू हुआ था। ये सरी में पहला रिकॉल है। सो ये जो सरी के लिए बड़ा इम्पॉर्टेंट चीज़ है और हर माँ बाप के स्टेक है इसमें, तो मेरे ख्याल से हर रेडियो स्टेशन का फ़र्ज बनता है कि इसको कवरेज करे, क्या हो रहा है, किस स्टेट पर पहुंचा है, और हमारा मैसेज सबको दे। लेकिन हैरानगी की बात है कि आपको छोड़ के बाकी सब रेडियो स्टेशन वो मतलब जैसे छुप गए, चुप्पी मार ली, और वो इसकी बात ही नहीं करना चाहते। हालांकि इंडिविजुअल हॉर्स तो अच्छे हैं। सो इसका एक ही कारण है, वो ये कि ऊपर से इनको फ़ोन चलेगा इनकी मैनेजमेंट को कि इस बात को आप मत करो। सो इनको मतलब ये बड़े शर्म की ही बात है कि इनकी मतलब कि इनका काम जर्नलिज्म का है, सच सामने लाना, ना कि एंटरटेनमेंट शो। ठीक है, एंटरटेनमेंट शो थोड़ा साइड में कर लो, लेकिन मेन काम तो जर्नलिज्म का है। तो मैं सब पंजाबी रेडियो स्टेशन ਜਿਹੜੇ ਸਰੀ 'ਚ ਬੇਸਡ ਹੈਗੇ ਆ, ਇਹ ਕਹੂੰਗਾ ਕਿ ਤੁਹਾਡਾ ਫਰਜ਼ ਬਣਦਾ ਹੈਗਾ ਕਿ ਰਚਨਾ ਰਿਕਾਲ ਨੂੰ ਕਵਰ ਕਰਨ ਤੇ ਲੋਕਾਂ ਨੂੰ ਜਿਹੜੀ ਜਾਣਕਾਰੀ, ਤੁਹਾਡਾ ਫਰਜ਼ ਹੈਗਾ, ਤੁਸੀਂ ਸਵੋਰਨ ਟੂ ਡੂ ਦੈਟ, ਉਹ ਕਰਨ। ਨਹੀਂ ਤਾਂ ਜੇ ਇਸ ਤਰ੍ਹਾਂ ਨਹੀਂ ਕਰੋਗੇ ਤੇ ਫਿਰ ਬੜੇ ਸ਼ਰਮ ਦੀ ਗੱਲ ਹੈਗੀ ਆ, ਤੇ ਤੁਸੀਂ ਨਾ ਤਾਂ ਆਪਣੀ ਜੌਬ ਕਰ ਰਹੇ ਆ, ਨਾ ਤੁਹਾਡੀ ਆਪਣੀ ਫੈਮਿਲੀ ਦੇ ਨਾਲ ਕੋਈ ਅਲੀਜੈਂਸ ਹੈਗੀ ਆ, ਨਾ ਬੱਚਿਆਂ ਦੇ ਨਾਲ ਹੈਗੀ ਆ, ਤੇ ਤੁਸੀਂ ਵੀ ਮੰਨ ਲਓ ਗਵਰਨਮੈਂਟ ਨਾਲ ਉਹਨਾਂ ਦੀ ਆਰਮ ਬਣ ਕੇ ਵਿਕ ਕੇ ਤੇ ਉਹਨਾਂ ਦੇ ਨਾਲ ਕੰਮ ਕਰ ਰਹੇ ਆ। एक मैं और कहना चाहांगी कि देखो पीसी दी एजुकेशन मिनिस्टर होवे और सानू यह मौका मिले कि सरी च होए, सो वी आर इन अ बेटर पोजिशन। किधरे होर होंदे ते असी उत्थे जा नहीं सी सकना, पार्टिसिपेट नहीं सी कर सकना। नाउ वी हैव दैट प्रिविलेज दैट शी लिव्स इन सरी बाई चांस, और उत्थों दे लोग जड़े ने काम कर सकते हैं। इस चांस नूं असी ना वेल करिए, जिस तरह ने कहा कहते सरी च, मगर वो सरी होने का भी यही हो गया कि बिकॉज शी इज़ इन सरी एज वेल। जिस तरह से आपने मेंशन किया अमृत जी के कई पंजाबी मीडिया ने इस बात की कवर की है कि रिकॉल रचना सिंह, सो द वर्ड हैज़ गॉन आउट देयर, पीपल आर कॉलिंग इन, पीपल आर एक्चुअली थिंकिंग, ਉਹ ਸੋਚਦੇ ਆ ਕਿ ਜਿਹੜੇ ਐਬਟਸਫੋਰਡ ਰਹਿੰਦੇ ਆ ਜਾਂ ਪੈਨੋਰਾਮਾ ਰਹਿੰਦੇ ਆ, they can sign the petition too. Yes. So please tell us, how is this petition, how does this petition work? ਬਿਲਕੁਲ ਜੀ, ਇਹ ਪਟੀਸ਼ਨ ਦਾ ਰੂਲ ਇਸ ਤਰ੍ਹਾਂ ਹੈਗਾ ਕਿ ਰਚਨਾ ਸਿੰਘ ਐਮਐਲਏ ਹੈਗੀ ਆ ਫਰਮ ਸਰੀ ਗ੍ਰੀਨ ਟਿੰਬਰਸ। Right. ਇਹਦੀ ਬਾਉਂਡਰੀ ਹੈਗੀ ਆ ਰਫਲੀ ਲੈਫਟ ਸਾਈਡ ਤੇ ਸਕਾਟ ਰੋਡ, ਰਾਈਟ ਸਾਈਡ ਤੇ 140, ਟਾਪ ਤੇ 96 ਐਵਨਿਊ ਤੇ ਬਾਟਮ ਤੇ 80 ਐਵਨਿਊ। ਸੋ ਇਲੈਕਸ਼ਨ ਹੋਈ ਸੀਗੀ 24 ਅਕਤੂਬਰ 2020 ਚ। ਜੀ। ਸੋ ਜਿਹੜੇ ਉਸ ਟਾਈਮ ਤੇ ਰਜਿਸਟਰਡ ਵੋਟਰ ਸੀਗੇ ਇਸ ਰਾਈਡਿੰਗ 'ਚ, ਭਾਵੇਂ ਉਹਨਾਂ ਨੇ ਵੋਟ ਪਾਈ ਹੋਵੇ ਚਾਹੇ ਨਾ, ਬਟ ਜਿਹੜੇ ਐਲੀਜੀਬਲ ਸੀਗੇ For the Green Timbers riding. ਹਾਂਜੀ, ਸਿਰਫ ਉਹ ਹੀ ਪਟੀਸ਼ਨ ਸਾਈਨ ਕਰ ਸਕਦੇ ਆ। ਉਹਦਾ ਰੀਜ਼ਨ ਹੈਗਾ ਕਿਉਂਕਿ ਜਿਹੜੇ ਲੋਕ ਐਲੀਜੀਬਲ ਸੀਗੇ ਉਹਨੂੰ ਇਲੈਕਟ ਕਰਨ 'ਚ, ਉਹ ਹੀ ਐਲੀਜੀਬਲ ਹੈਗੇ ਉਹਨੂੰ ਥੱਲੇ ਲਾਉਣ 'ਚ। ਸੋ ਸਿਰਫ ਉਹੀ ਲੋਕ ਵੋਟ ਕਰ ਸਕਦੇ ਆ, ਭਾਵੇਂ ਉਹ ਮੂਵ ਆਊਟ ਹੋ ਗਏ ਹੋਣ, ਦੇ ਕੈਨ ਸਟਿਲ ਵੋਟ, they can still sign the petition. So people in 2020 election जो ग्रीन टिम्बर्स राइडिंग में थे लेकिन किसी कारण कैलगरी मूव हो गए, ਹਾਂਜੀ, do they have the rights to sign that Yeah, they petition? can also only sign. people who moved within BC, not the other provinces. Okay. So BC Sunday, mein. yeah, we have list of all those voters. We have list of voters who moved to Langley, Delta, within Surrey in different riding, and we are trying to, some of our volunteers, they are trying to reach out to them too, because we have name and addresses of everyone. But the real efficient way is to cover houses in green timbers, because they are next to each other. It's more efficient than commuting 10 minutes here, 50 minutes there. और हमारे पास 30-40 volunteer door to door जा रहे हैं, but it's a very hard manual work. Some is. people are not home, some don't open doors. So best way is, we also have an office near Dasmesh Darbar, 12882 85th Avenue, 128 82 85 Avenue। ਉਹ ਸਭ ਤੋਂ ਦਿਨ 12 ਤੋਂ 6 ਖੁੱਲਿਆ ਰਹਿੰਦਾ ਤੇ ਬਾਹਰ ਸਾਈਨ ਲੱਗੇ ਹੈਗੇ ਆ,
ਤੇ ਦਸ਼ਮੇਸ਼ ਦਰਬਾਰ ਤੋਂ ਪਹਿਲਾਂ ਇੱਕ ਕਲਡੀਸੈਕ ਆਉਂਦਾ, ਜੋ ਤੁਸੀਂ ਅੰਦਰ ਰੋਡ ਜਾਓ, ਰੋਡ ਮੁੱਕ ਜਾਂਦੀ ਆ ਤੇ ਫਿਰ ਦੁਕਾਨਾਂ ਸ਼ੁਰੂ ਹੁੰਦੀਆਂ। ਉੱਥੇ ਕਲਡੀਸੈਕ ਦੇ ਰਾਈਟ ਸਾਈਡ ਤੇ ਬਿਜ਼ਨਸ ਸੈਂਟਰ ਹੈਗਾ, ਉੱਥੇ ਕੋਰਨਰ ਯੂਨਿਟ ਹੈਗਾ। ਤੇ ਜਿਹੜੇ ਲੋਕਾਂ ਨੂੰ ਆਪਣੇ ਨਿਆਣੇ ਦਾ ਖਿਆਲ ਹੈਗਾ ਤੇ ਉਹਨਾਂ ਕੋਲ ਗੋਲਡਨ ਮੌਕਾ ਹੈਗਾ ਤੇ ਆਫਿਸ ਤੇ ਤੁਰ ਕੇ ਆਉਣ ਤੇ ਉੱਥੇ ਸਾਈਨ ਕਰਨ। ਤੇ ਜੇ ਉਹਨਾਂ ਨੂੰ ਕੋਈ ਪਤਾ ਕਰਨਾ ਵੀ ਅਸੀਂ ਵੋਟਰ ਸੀਗੇ ਜਾਂ ਨਹੀਂ, ਤੇ ਸਾਡੇ ਫ਼ੋਨ ਨੰਬਰ ਹੈਗੇ ਆ, ਅਸੀਂ ਵੈਬਸਾਈਟ ਤੇ ਪਾਇਆ, ਫਲਾਇਰ ਤੇ ਪਾਇਆ, ਮੇਰਾ ਤੇ ਜ਼ਮਕਾ ਜੀ ਦਾ। फ़ोन कर सकते हैं, ਅਸੀਂ फ़ोन ਤੇ ਚੈੱਕ ਕਰਕੇ ਦੱਸ ਸਕਦੇ ਹਾਂ ਤੁਸੀਂ ਐਲੀਜੀਬਲ ਹੈਗੇ ਆ ਤੇ ਨਹੀਂ। ਤਾਂ ਮਤਲਬ ਸਾਰਾ ਅਸੀਂ ਹਾਰਡ ਵਰਕ ਕੀਤਾ ਹੋਇਆ, ਸਾਰਾ ਇਨਫਰਾਸਟ੍ਰਕਚਰ ਸੈਟਅਪ ਕੀਤਾ ਹੋਇਆ ਤੇ ਸਾਰਾ ਵਲੰਟੀਅਰ ਬੇਸ ਤੇ ਕੋਈ ਸਾਨੂੰ ਮਨੀ ਨਹੀਂ ਪੇ ਕਰਦਾ। ਜਿਹੜੇ ਡੋਨਰ ਹੈਗੇ ਆ ਉਹਨਾਂ ਦੀ ਡੋਨੇਸ਼ਨ ਤੇ ਕੰਮ ਚੱਲਦਾ। ਤੇ ਇਸ ਤੋਂ ਵਧੀਆ ਮਤਲਬ ਕਮਿਊਨਿਟੀ ਦੀ ਸੇਵਾ ਨਹੀਂ ਹੋ ਸਕਦੀ ਤੇ ਲੋਕਾਂ ਕੋਲ ਮੌਕਾ ਨਹੀਂ ਹੋ ਸਕਦਾ ਆਪਣੀ ਆਵਾਜ਼ ਗਵਰਨਮੈਂਟ ਤੱਕ ਪਹੁੰਚਾਉਣ ਦਾ। ਤੇ ਸਿਰਫ ਅਸੀਂ ਇੰਨਾ ਕਰਨਾ ਕਿ ਥੋੜਾ ਜਿਹਾ ਐਕਸ਼ਨ ਕਰੀਏ, ਕਿਉਂਕਿ ਜੇ ਅਸੀਂ ਬਿਲਕੁਲ ਹੀ ਨਿਕੰਮੇ ਹੋ ਕੇ ਘਰਾਂ 'ਚ ਬਹਿ ਜਾਵਾਂਗੇ ਤੇ ਫਿਰ ਮਤਲਬ ਜਿਹੜਾ ਜੋ ਕੁਛ ਸਾਡੇ ਨਿਆਣਿਆਂ ਨੂੰ ਨੁਕਸਾਨ ਹੋਊਗਾ, ਫਿਰ ਅਸੀਂ ਕਿਸੇ ਨੂੰ ਬਲੇਮ ਨਹੀਂ ਕਰ ਸਕਦੇ, ਉਹ ਸਾਡੇ ਉੱਤੇ ਹੀ ਹੈਗਾ। ਤੇ we did not make an effort for this. बिल्कुल। खैर दोस्तों, इस बारे में बातचीत हम जारी रखेंगे। साइन रिकॉल MLA रचना सिंह पिटीशन के बारे में। विल बी राइट बैक। ਹੈਲੋ, ਤੁਸੀਂ ਕਿੱਥੇ ਹੋ? ਕੰਮ ਤੇ ਆ ਯਾਰ, ਦੱਸ। ਮੇਰੀ ਗੱਡੀ ਦਾ ਨਾ 132 ਸਟਰੀਟ ਤੇ ਛੋਟਾ ਜਿਹਾ ਕੋਲੀਜਨ ਹੋ ਗਿਆ। ਮੈਨੂੰ ਤਾਂ ਕੁਝ ਨਹੀਂ ਸਮਝ ਆ ਰਿਹਾ ਕਿੱਥੇ ਲੈ ਕੇ ਜਾਵਾਂ। ਨਾਲੇ ਮੈਨੂੰ ਤਾਂ ਇੱਥੇ ਸਭ ਕੁਝ ਬਲੈਕ ਐਂਡ ਵਾਈਟ ਨਜ਼ਰ ਆ ਰਿਹਾ। ਦੇਖ, ਪਹਿਲੀ ਗੱਲ ਤਾਂ ਰੱਬ ਨੇ ਬਚਾ ਕਰਤਾ, ਠੀਕ ਹੈ। ਨਾਲੇ ਜੋ ਤੈਨੂੰ ਬਲੈਕ ਐਂਡ ਵਾਈਟ ਨਜ਼ਰ ਆ ਰਿਹਾ ਨਾ, ਉਹ ਲਾਜ਼ਮੀ ਬਲੈਕ ਐਂਡ ਵਾਈਟ ਆਟੋ ਬੋਡੀ ਦਾ ਸਾਈਨ ਹੋਣਾ ਹੈ। ਸੋ ਗੱਡੀ ਬਲੈਕ ਐਂਡ ਵਾਈਟ ਆਟੋ ਬੋਡੀ ਤੇ ਲੈ ਜਾ। ਬਲੈਕ ਐਂਡ ਵਾਈਟ ਆਟੋ ਬੋਡੀ ICBC ਅਕ੍ਰੈਡਿਟਡ ਅਤੇ ਫੁੱਲ ਸਰਵਿਸ ਆਟੋ ਬੋਡੀ ਸ਼ਾਪ ਹੈ। ਪਹੁੰਚੋ 7823 132 ਸਟਰੀਟ ਸਰੀ ਦੇ ਵਿੱਚ। ਕਾਲ 6045030988। ਬਲੈਕ ਐਂਡ ਵਾਈਟ ਆਟੋ ਬੋਡੀ। ਮੌਰਗੇਜ ਕਿਸੇ ਵੀ ਪ੍ਰਕਾਰ ਦੀ ਲੈਣੀ ਹੈ ਤਾਂ ਐਂਕਰ ਮੌਰਗੇਜ ਕੈਨੇਡਾ ਨੂੰ ਸੰਪਰਕ ਕਰੋ। ਰੈਜ਼ੀਡੈਂਸ਼ੀਅਲ, ਕਮਰਸ਼ੀਅਲ, ਕੰਸਟਰਕਸ਼ਨ, ਪ੍ਰਾਈਵੇਟ ਮੌਰਗੇਜ ਜਾਂ ਫਿਰ ਰੀਫਾਈਨੈਂਸ ਤੇ ਇਕਵਿਪਮੈਂਟ ਫਾਈਨੈਂਸ ਲੈਣ ਦੇ ਲਈ ਇੱਕ ਹੀ ਨਾਮ ਐਂਕਰ ਮੌਰਗੇਜ ਕੈਨੇਡਾ ਤੁਹਾਡੀ ਮਦਦ ਕਰਨਗੇ। ਔਰ ਇਹਨਾਂ ਦੇ ਏਜੰਟਸ ਨੂੰ ਵੱਡੇ ਬੈਂਕਾਂ ਨਾਲ ਲੰਮਾ ਸਮਾਂ ਕੰਮ ਕਰਨ ਦਾ ਤਜਰਬਾ ਹੈ। ਨਵੇਂ ਬ੍ਰੋਕਰ ਵੀ ਹਾਇਰ ਕਰ ਰਹੇ ਹਨ। ਵਧੇਰੇ ਜਾਣਕਾਰੀ ਲਈ ਕਰੋ ਸੰਪਰਕ 7788802345। Unit number 204-2589 Cedar Park Place, Abbotsford. Anchor Mortgage Canada. ਤੁਸੀਂ ਸੁਣ ਰਹੇ ਹੋ ਮੀਡੀਆ ਵੇਵਸ ਦੇ ਕਿਸੇ ਵੀ ਪ੍ਰੋਗਰਾਮ ਵਿੱਚ ਆਪਣੇ ਬਿਜ਼ਨਸ ਨੂੰ ਵਧਾਉਣ ਲਈ, ਐਡਵਰਟਾਈਜ਼ਮੈਂਟ ਕਰਾਉਣ ਲਈ, ਵਧੀਆ ਡੀਲਸ ਲਈ ਸਾਡੇ ਨਾਲ ਸੰਪਰਕ ਕਰੋ 6044494444 604 449 3333। ਸੁਣਦੇ ਰਹੋ ਮੀਡੀਆ ਵੇਵਸ। ਕੈਨੇਡੀਅਨ ਸਰੀ ਵੈਜੀ ਪੀਜ਼ਾ ਤੇ ਕਰੀ ਹਾਊਸ 100% ਪਿਓਰ ਵੈਜੀਟੇਰੀਅਨ ਪੀਜ਼ਿਆਂ ਦਾ ਵੱਖਰਾ ਸਵਾਦ ਮੰਨਣਾ ਚਾਹੁੰਦੇ ਹੋ ਤਾਂ ਕਰੋ ਕਾਲ 604 597 1110। ਯੂਨਿਟ ਨੰਬਰ 106 8077 ਕਿੰਗ ਜੋਰਜ ਬੁਲੇਵਾਰਡ ਦੇ ਉੱਤੇ। ਅਦਰਕ ਧਨੀਏ ਵਾਲਾ ਪੰਜਾਬੀ ਸਟਾਈਲ ਪੀਜ਼ਾ, ਫਰਾਈਆਂ ਵਾਲਾ ਪੀਜ਼ਾ, ਫ੍ਰੈਂਚ ਵੈਟ ਬ੍ਰੈਡ ਪੀਜ਼ਾ, ਵੈਜੀਟੇਰੀਅਨ ਸੁਪਰੀਮ, ਅਦਰਕ ਧਨੀਏ ਵਾਲਾ ਪੰਜਾਬੀ ਸਟਾਈਲ ਪੀਜ਼ਾ। 3 ਲਾਰਜ ਪੀਜ਼ੇ ਆਰਡਰ ਕਰੋ ਤਾਂ ਇੱਕ ਮੀਡੀਅਮ ਚੀਜ਼ ਪੀਜ਼ਾ ਬਿਲਕੁਲ ਲਓ ਜੀ ਫ੍ਰੀ। ਸਵੇਰੇ 11 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਹਫਤੇ ਦੇ 7 ਦਿਨ ਖੁੱਲ੍ਹਦੇ ਨੇ। ਕੈਨੇਡੀਅਨ ਸਰੀ ਵੈਜੀ Pizza and Curry House 604-593-1110। ਓਹੋ, ਰਾਤ ਦੇ 2 ਵੱਜ ਗਏ। ਭੁੱਖ ਨਾਲ ਢਿੱਡ 'ਚ ਚੂਹੇ ਦੌੜਦੇ ਨੇ। ਚੱਲ ਇਹਨਾਂ ਨੂੰ ਵੀ ਖਿਲਾ ਪਿਲਾ ਦਿੰਨੇ ਆ। ਪਾਇਲ ਬਿਜ਼ਨਸ ਸੈਂਟਰ 'ਚ ਪਾਇਲ ਚਾਟ ਹਾਊਸ 24 ਆਵਰ ਖੁੱਲ੍ਹਦੇ ਨੇ। ਸਵੇਰੇ 4 ਵਜੇ ਤੋਂ ਲੈ ਕੇ 11 ਵਜੇ ਤੱਕ ਹਰ ਤਰ੍ਹਾਂ ਦੇ ਪਰੌਂਠਿਆਂ ਦਾ ਬਣੋ ਆਨੰਦ। ਬਾਕੀ 24 ਘੰਟੇ ਹਰ ਤਰ੍ਹਾਂ ਦੇ ਤੰਦੂਰੀ, ਵੈਜ, ਨਾਨ ਵੈਜ ਖਾਣੇ ਆਰਡਰ ਕਰੋ ਜਾਂ ਫਿਰ ਬੈਠ ਕੇ ਖਾਓ। 604-596-1990। ਪਾਇਲ ਚਾਟ ਹਾਊਸ ਆਉਣ ਲੱਗੇ ਬਿੱਟੂ ਲਈ ਗੋਟ ਮੀਟ ਵੀ ਲੈ ਆਵਾਂਗੇ। ਹੋਰ ਤਾਂ ਹੋਰ, ਪਾਰ ਤੇ 100 ਬੰਦੇ ਤੱਕ ਦੀ ਕੇਟਰਿੰਗ ਘਰ ਜਾ ਕੇ ਤੰਦੂਰ ਲਾ ਕੇ ਕਰਦੇ ਨੇ। ਅੱਜ ਹੀ ਕਰੋ ਕੇਟਰਿੰਗ ਬੁੱਕ 604-518-7444। ਪਾਇਲ ਚਾਟ ਹਾਊਸ। ਮਿੱਤਰਾਂ ਦੇ ਫੰਕਸ਼ਨ ਤੇ ਰਾਤੀ ਲੱਗੀਆਂ ਮਹਿਫਲਾਂ। Reflection Banquet Hall ਤੇ ਨਾਰੇ। Reflection Banquet and Convention Center, new and best hall in Surrey. Modern, elegant, top class, big patios के साथ, best food, lots of variety. You want to give the best to your guests? Party book करो Reflection Banquet and Convention Center ते 604-618-5114 6638 152 A Street, Surrey. Reflection Banquet and Convention Center. ਘਰ ਖਰੀਦਣਾ ਚਾਹੁੰਦੇ ਹੋ ਜਾਂ ਘਰ ਵੇਚਣਾ ਚਾਹੁੰਦੇ ਹੋ? ਫਾਈਨ ਪ੍ਰਿੰਟਸ ਨੂੰ ਪੜ੍ਹਨਾ ਤੇ ਸਮਝਣਾ ਅਤਿਅੰਤ ਜ਼ਰੂਰੀ ਹੈ। ये सिर्फ और सिर्फ भरोसेमंद रियल्टर ही कर सकते हैं।
घर बेचण दा मन बनाया या घर खरीदना चाਹੁੰਦੇ हो, सही ते भरोसेयोग सलाह दे लई कॉल करो 30 साल दा तजुर्बा रखण वाली रियल्टर कुलजीत कौर नूं। SRS Panorama Realty 6047679992 604 767 9992 ਕੁਲਜੀਤ ਕੌਰ। ਐਕਸਪ੍ਰੈਸ ਐਂਟਰੀ ਦੇ ਵਿੱਚ PR ਲਈ ਅਪਲਾਈ ਕਰਨਾ ਹੈ ਤਾਂ ਆਈਡੀਆ ਇਮੀਗ੍ਰੇਸ਼ਨ ਦੇ ਨਵਨੀਤ ਸ਼ਰਮਾ ਜੀ ਨੂੰ ਕਰੋ ਕਾਲ 604 597 1119 ਤੇ। BC ਦੇ ਵਿੱਚ PNP ਜਾਂ ਫਿਰ ਸਸਕੈਚੁਅਨ ਦੇ ਵਿੱਚ SINP ਦੇ ਲਈ ਗਾਈਡੈਂਸ ਦੀ ਲੋੜ ਹੈ। ਸਟੂਡੈਂਟਸ ਨੇ ਐਪਲੀਕੇਸ਼ਨ ਫਾਈਲ ਕਰਨੀ ਹੈ। ਸਟੱਡੀ ਵੀਜ਼ਾ, ਵਰਕ ਪਰਮਿਟ, ਮੈਰਿਜ, LMIA ਐਪਲੀਕੇਸ਼ਨ, ਓਨਰ ਆਪਰੇਟਰ ਜਾਂ ਫਿਰ ਇਨਵੈਸਟਮੈਂਟ ਐਪਲੀਕੇਸ਼ਨ, ਕੇਅਰ ਗਿਵਰ ਨੈਨੀ ਪ੍ਰੋਗਰਾਮ ਦੇ ਲਈ ਅਪਲਾਈ ਕਰਨ ਦੇ ਵਿੱਚ ਮਦਦ ਕਰਦੇ ਨੇ। ਆਈਡੀਆ ਇਮੀਗ੍ਰੇਸ਼ਨ ਦੇ ਦਫ਼ਤਰ ਸਰੀ ਕਲੋਨਾ ਤੇ ਰਜ਼ਾਈਨਾ ਵਿਖੇ ਨੇ। ਸਰੀ ਦਾ ਦਫ਼ਤਰ ਯਾਰਕ ਸੈਂਟਰ ਵਿਖੇ ਯੂਨਿਟ ਨੰਬਰ 2097928 ਸਟਰੀਟ 604-597-1119 ਆਈਡੀਆ ਇਮੀਗ੍ਰੇਸ਼ਨ। ਘਰ ਦਾ ਪਲਾਨ ਤੇ ਬਣ ਗਿਆ, ਟੂਟੀਆਂ ਤੇ ਟੱਬ ਕਿੱਥੋਂ ਲੈਣੇ ਆ ਸ਼ੇਰਿਆ? ਸਰਦਾਰ ਨਾਰਥ ਅਮਰੀਕਾ ਦਾ ਸਭ ਤੋਂ ਵੱਡਾ ਤੇ ਸਭ ਤੋਂ ਸੋਹਣਾ ਸ਼ੋਰੂਮ ਹੈ HD ਪ੍ਰੋਡਕਟ। ਇਹ ਤੋਂ ਬਿਨਾ ਕਿਤੇ ਹੋਰ ਗੱਲ ਨਹੀਂ ਬਣਨੀ। ਕਮਾਓ ਏ ਫੋਨ 604 231 9592। ਹੁਣੇ ਲਓ ਸਰਦਾਰ 604 231 9592। ਆਪਣੇ ਡ੍ਰੀਮ ਹਾਊਸ ਵਿੱਚ ਬਾਥਰੂਮ ਅਤੇ ਕਿਚਨ ਦੀ ਯੂਨੀਕ ਲੁੱਕ ਵਾਸਤੇ ਇੱਕ ਗੇੜਾ HTA ਦੇ ਸ਼ੋਰੂਮ ਸਿੰਪਸਨ ਅਤੇ ਬ੍ਰਿਜਪੋਰਟ ਦੇ ਕਾਰਨਰ ਤੇ ਜ਼ਰੂਰ ਮਾਰੋ। ਕਾਲ HTA 604-231-9592। ਇਮੀਗ੍ਰੇਸ਼ਨ ਦੇ ਮਾਮਲੇ ਦੇ ਵਿੱਚ ਸਹੀ ਸਲਾਹ ਤੁਹਾਡੇ ਹਿੱਤ ਦੇ ਵਿੱਚ ਫੈਸਲੇ ਕਰਵਾਉਂਦੀ ਹੈ, ਜਿਸ ਲਈ ਨਿਊ ਵਰਲਡ ਕੈਨੇਡਾ ਇਮੀਗ੍ਰੇਸ਼ਨ ਸਰਵਿਸਿਜ਼ ਦੇ ਬਲਵਿੰਦਰ ਜੀਤ ਬਾਸੀ ਨੂੰ ਕਰੋ ਕਾਲ 604 572 4000। ਇਹ ਸਰਟੀਫਾਈਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਤੇ ICCRC ਦੇ ਮੈਂਬਰ ਨੇ ਔਰ 2011 ਤੋਂ ਸੇਵਾਵਾਂ ਦੇ ਰਹੇ ਹਨ। ਇਮੀਗ੍ਰੇਸ਼ਨ ਦੇ ਹਰ ਮਸਲੇ ਦੇ ਲਈ ਕਰੋ ਕਾਲ 604 575 8000, ਯੂਨਿਟ ਨੰਬਰ 403 83 18 120 ਸਟਰੀਟ ਸਰੀ, ਜਾਂ ਵਿਜ਼ਿਟ ਕਰੋ www.newworldcanada.ca। बिरयानी, गोट कढ़ाई, निहारी चिकन कढ़ाई, बारबेक्यू बीफ कबाब कढ़ाई। ਕਿਹੜਾ ਖਾਣ ਪੀਣ ਦਾ ਮੰਤਰ ਪੜ ਰਹੀ ਹੈ? ਇਹ ਮੰਤਰ ਹਾਊਸ ਆਫ ਚਿਕਨ ਦੇ ਡਿਸ਼ਸ ਦਾ ਹੈ। ਚਾਹੇ वो बिरयानी हो या फिर गोट कढ़ाई, कल दे डिनर भूल नहीं सकती। अभी भी हाथों से खुशबू नहीं जा रही। ਹਾਂ, ਮੈਂ ਵੀ ਸੁਣਿਆ ਹਾਊਸ ਆਫ ਚਿਕਨ ਦਾ ਕ੍ਰਿਸਪੀ ਗ੍ਰਿਲਡ ਚਿਕਨ ਜਾਂ ਫਿਰ ਤੰਦੂਰੀ ਚਿਕਨ, ਵਿੰਗਸ, 버ਗਰ, ਪੈਰੀ ਪੈਰੀ ਬਹੁਤ ਹੀ ਸਵਾਦ ਨੇ। ਪਹੁੰਚੋ 8223 120th ਸਟਰੀਟ ਡਲਟ ਵਾਲੇ ਪਾਸੇ। ਟੈਲੀਫੋਨ ਨੰਬਰ 2364661119। ਇੱਕ ਵਾਰੀ ਹਾਊਸ ਆਫ ਚਿਕਨ ਦੀ ਬਿਰਿਆਨੀ ਖਾਓਗੇ, ਪਾਕਿਸਤਾਨ ਦੀ ਬਿਰਿਆਨੀ ਭੁੱਲ ਜਾਓਗੇ। ਹਾਊਸ ਆਫ ਚਿਕਨ। ਦੇ ਪਲੇਟਫਾਰਮ ਤੋਂ ਜੀ ਅੱਜ ਸੋਝੀ 1 2 3 ਦੇ ਸੰਬੰਧ ਦੇ ਵਿੱਚ ਗੱਲਬਾਤ ਕਰ ਰਹੇ ਹਾਂ। ਅਮਰਤ ਬੜਿੰਗ ਸਾਡੇ ਨਾਲ ਨੇ, ਮਿਸਿਸ ਮਲਕ ਸਾਡੇ ਨਾਲ ਨੇ, ਔਰ ਗੱਲਬਾਤ ਹੈ ਜਿਹੜੀ ਕਾਫੀ ਜ਼ਿਆਦਾ ਸੰਜੀਦਾ ਹੈ। ਔਰ ਇਹ ਭਾਵੀ ਸਮਿਆਂ ਦੇ ਵਿੱਚ ਕਈ ਵਾਰ ਕੁਝ ਤਬਦੀਲੀਆਂ ਕੀਤੀਆਂ ਜਾਂਦੀਆਂ ਨੇ, ਜਿਸ ਤਰ੍ਹਾਂ 2016 ਦੇ ਵਿੱਚ ਕਿਸ ਪ੍ਰਕਾਰ ਇਸ ਦੇ ਵਿੱਚ ਤਬਦੀਲੀ ਲਿਆਂਦੀ ਗਈ, ਔਰ ਬਹੁਪਰਤੀ ਤਬਦੀਲੀ ਦੇ ਵਿੱਚ ਫਿਰ ਹੌਲੀ ਹੌਲੀ ਉਸ ਦੇ ਵਿੱਚ ਸੋਧਾਂ ਕਰ ਦਿੱਤੀਆਂ ਗਈਆਂ, ਜਿਨ੍ਹਾਂ ਦੇ ਹਰਜਾਨੇ ਜਿਹੜੇ ਨੇ ਹੁਣ ਲੋਕੀ ਸਤਰਕ ਹੋਏ ਨੇ, ਪਰ ਇਹਨਾਂ ਦੇ ਰਿਜ਼ਲਟ ਦੇ ਜਿਹੜੇ ਮਾੜੇ ਹਰਜਾਨੇ ਨੇ ਉਹ ਗਾਉਂ ਸਮਿਆਂ ਦੇ ਵਿੱਚ ਭੁਗਤਣੇ ਨੇ। ਇਸ ਵਕਤ ਦੀ ਸਿੱਖਿਆ ਮੰਤਰੀ ਰਚਨਾ ਸਿੰਘ ਦੇ ਰਿਕਾਲ ਦੇ ਲਈ ਪੈਟੀਸ਼ਨ ਸਾਈਨ ਕਰਵਾ ਰਹੇ ਨੇ, ਔਰ ਜਿਸ ਦੇ ਸੰਬੰਧ ਵਿੱਚ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਵੀ ਕੀਤੀਆਂ ਨੇ। ਅੰਮ੍ਰਿਤ, ਜਿੱਥੇ ਗੱਲ ਆਉਂਦੀ ਹੈ ਨਿਰਸੰਦੇਹ ਸਾਡੀ ਕਮਿਊਨਿਟੀ ਦੇ ਵਿੱਚ, ਹਮੇਸ਼ਾ ਸਰੀ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਸਾਡੀ ਕਮਿਊਨਿਟੀ ਹੈ, ਕਹਿ ਸਕਦੇ ਹਾਂ ਇੱਥੇ, ਔਰ ਐਬਸਫੋਰਡ ਸਭ ਤੋਂ ਜ਼ਿਆਦਾ ਵੱਡੇ ਹੱਬ ਨੇ। ਹਾਂਜੀ। ਔਰ ਇਸ ਹੱਬ ਦੇ ਵਿੱਚ ਹਮੇਸ਼ਾ ਹੀ ਜਦੋਂ ਸਾਡੇ ਹੀ ਬੋਲੀ ਸਮਝਦੇ ਜਾਂ ਸਾਡੇ ਵਰਗੇ ਲੋਕ ਇਲੈਕਸ਼ਨ ਦੇ ਵਿੱਚ ਆਉਂਦੇ ਆ, ਉਹ ਅਕਸਰ ਕਹਿੰਦੇ ਮੈਂ ਤੁਹਾਡੀ ਆਪਣੀ, ਤੁਹਾਡਾ ਆਪਣਾ, ਆਪਣਾ ਮੁੰਡਾ ਚਾਹੇ ਜਿਹੜੀ ਮਰਜ਼ੀ ਉਮਰ ਹੋਵੇ ਤੇ ਆਪਣੀ ਤੁਹਾਡੀ ਕੁੜੀ, ਅਕਸਰ ਇਸ ਗੱਲ ਦਾ ਜ਼ਿਕਰ ਕਰਕੇ ਭਾਰਤ ਦੇ ਨਾਲ, ਪੰਜਾਬ ਦੇ ਨਾਲ ਸੰਬੰਧਿਤ ਜਿੰਨੇ ਜ਼ਿਆਦਾ ਮਾਸ਼ਰੇ ਨੇ ਸਾਡੇ, ਉਹਨਾਂ ਦੀਆਂ ਵੋਟਾਂ ਇਹ ਕਾਊਂਟ ਕਰ ਲੈਂਦੇ ਨੇ ਵੀ ਤਾਂ ਸਾਡੀਆਂ ਹੀ ਨੇ। ਬਿਲਕੁਲ। ਔਰ ਹੁਣ ਜਦੋਂ ਕਿ ਸਾਡੇ ਉਸ ਸੋਚ ਦਾ ਖੰਡਨ ਕਰਨ ਵਾਲੇ, ਉਸ ਸੋਚ ਨੂੰ ਤਹਿਸ਼ ਨਹਿਸ਼ ਕਰਨ ਵਾਲੇ ਤੁਹਾਡੇ ਮੁਤਾਬਕ ਇਹ ਨਜ਼ਰੀਆ ਚੱਲ ਰਿਹਾ, ਇਹਦੇ ਵਿੱਚ ਰਿਕਾਲ ਰਚਨਾ ਸਿੰਘ ਨੇ ਤੁਹਾਡੇ ਨਾਲ ਕਿਸ ਪ੍ਰਕਾਰ ਦਾ ਪ੍ਰਭਾਵ ਦਿੱਤਾ? ਕਿਉਂਕਿ ਬਾਹਰੀ ਤੌਰ 'ਤੇ ਤਾਂ ਸਾਫ਼ ਦਿਖ ਰਿਹਾ ਕਿ ਹਾਂਜੀ
ਜੋ ਹੈ ਬਸ ਇਹੀ ਹੈ, ਮੈਂ ਨਾ ਮੰਨੂ। ਹਾਂਜੀ ਪਰ ਤੁਹਾਡੇ ਆਪਣੇ ਨਾਲ ਨਿੱਜ ਨਾਲ ਕੀ ਹੋਇਆ? ਕਿਉਂਕਿ ਇਹ ਉਹ ਲੋਕ ਨੇ ਜਿਹੜੇ ਕਿ ਸੋਜੀ ਦੇ ਸਖਤ ਖਿਲਾਫ ਸਾਡੀਆਂ ਧਾਰਮਿਕ ਸੰਸਥਾਵਾਂ ਦੇ ਵਿੱਚ ਆਮ ਜਾਂਦੇ ਆ ਵੋਟਾਂ ਲੈਣ ਲਈ। ਹਾਂਜੀ ਜੀ ਇਸ ਤਰ੍ਹਾਂ ਹੈਗਾ ਕਿ ਜਿਨ੍ਹਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਉਹ ਸਿਰਫ ਹਿਊਮਨ ਇਮੋਸ਼ਨ ਨਹੀਂ ਯੂਜ਼ ਕਰਦੇ ਹੈਗੇ ਆ। ਤੇ ਜਿਹੜੀ ਉਦੋਂ ਦੇ ਹੋਰ ਸੀ, ਹੁਣ ਵਾਲੇ ਹਾਂਜੀ। ਹੋਰ ਨੇ। ਤੇ ਬਿਲਕੁਲ ਬਿਲਕੁਲ। ਤੇ ਜਿੱਥੇ ਜਿਹੜਾ ਮੰਨ ਲਓ ਹਥਿਆਰ ਚੱਲ ਗਿਆ ਉਹੀ ਚਲਾ ਲਿਆ। ਜਿਵੇਂ ਹਾਂ ਮੰਨ ਲੋਕੀ ਤਾਂ ਜਿਵੇਂ ਉਹਨਾਂ ਨੂੰ ਤਾਂ ਨੀਚੀ ਨਜ਼ਰ ਨਾਲ ਦੇਖਦੇ ਆ ਵੀ ਇਹਨਾਂ ਦਾ ਤਾਂ ਕੁਝ ਦਿਮਾਗ ਹੈਗਾ ਹੀ ਨਹੀਂ। ਜਿਵੇਂ ਅੱਛਾ, ਨੀਚੀ ਨਜ਼ਰ ਨਾ। ਮੇਰੇ ਖਿਆਲ ਤਾਂ ਇਸ ਤਰ੍ਹਾਂ ਹੀ ਹੈਗਾ ਕਿ ਜੇ 5000 ਪੇਰੈਂਟ ਰਚਨਾ ਸਿੰਘ ਦੇ ਆਫਿਸ ਦੇ ਸਾਹਮਣੇ ਖੜਾ ਹੋ ਗਿਆ ਹਾਂ ਤੇ ਉਹ ਆਫਿਸ ਬੰਦ ਕਰਕੇ ਚਲੀ ਗਈ, ਤੇ ਹੁਣ ਉਹ 1 ਜਨਵਰੀ ਨੂੰ ਕੱਲ ਦਸਮੇਸ਼ ਦਰਬਾਰ 'ਚ ਗਈ। ਦਸਮੇਸ਼ ਦਰਬਾਰ ਗੁਰੂ ਘਰ ਜਿਹੜਾ ਕਿ ਰਾਈਡਿੰਗ ਦੇ ਵਿੱਚ ਹੈਗਾ। ਹਾਂ ਤੇ ਉੱਥੇ ਉਹਨਾਂ ਨੇ ਲੋਕਾਂ ਨੂੰ ਮੈਸੇਜ ਦਿੱਤਾ ਕਿ ਸੋਜੀ 1 2 3 ਦਾ ਕੋਈ ਨੁਕਸਾਨ ਨਹੀਂ ਹੈਗਾ, ਤੇ ਜੇ ਤੁਹਾਨੂੰ ਕੋਈ ਕੁਐਸਚਨ ਹੋਵੇ ਤਾਂ ਸਾਡੀ ਆਫਿਸ ਤੇ ਫੋਨ ਕਰੋ। ਹਾਂ ਜਦੋਂ ਉਸੇ ਆਫਿਸ ਦੇ ਸਾਹਮਣੇ 5000 ਪੇਰੈਂਟ ਇਕੱਠੇ ਹੋ ਗਏ ਤੇ ਉਹਨੇ ਸਾਹਮਣੇ ਪੁਲਿਸ ਲਾ ਦਿੱਤੀ। ਹੁਣ ਜਦੋਂ ਉਹਨੂੰ ਰੀਕਾਲ ਤੇ ਖਤਰਾ ਹੋ ਗਿਆ ਪੈਦਾ ਕਿ ਲੋਕੀ ਕਿਤੇ ਉੱਠ ਨਾ ਖੜੇ ਹੋਣ, ਤੇ ਫਿਰ ਉਹ ਗੁਰਦੁਆਰੇ ਜਾਂਦੀ ਆ ਉਹਨਾਂ ਨੂੰ ਬੇਨਤੀ ਕਰਨ। ਤੇ ਇਹ ਮਤਲਬ ਇਹ ਕੋਈ ਇਮਾਨਦਾਰ ਬੰਦੇ ਦਾ ਕੰਮ ਤਾਂ ਨਹੀਂ, ਇਹ ਤਾਂ ਜਿਵੇਂ ਫਰਾਡਸਟਰ ਹੈਗਾ ਵੀ ਜਿੱਥੇ ਜੋ ਚੱਲ ਗਿਆ ਉੱਥੇ ਹੀ ਹੱਥ ਕੰਡੇ ਅਪਣਾਈ ਗਏ। ਤੇ ਇਹ ਫਰਾਡ ਉਹਨਾਂ ਨਾਲ ਹੀ ਕੀਤਾ ਜਾਂਦਾ ਜਿਨ੍ਹਾਂ ਨੂੰ ਤੁਸੀਂ ਨੀਚੀ ਨਜ਼ਰ ਨਾਲ ਦੇਖਦੇ ਆ, ਜਿਹੜੇ ਤੁਹਾਡੇ ਹਿਸਾਬ ਨਾਲ ਭੇਡਾਂ ਬੱਕਰੀਆਂ ਹੈਗੇ ਆ। ਕੋਈ ਆਪਣੇ ਸਗੇ ਦੇ ਨਾਲ ਫਰਾਡ ਨਹੀਂ ਕਰਦਾ। ਖੈਰ ਕਰਨ ਵਾਲੇ ਤਾਂ ਕਿਸੇ ਨੂੰ ਵੀ ਨਹੀਂ ਬਖਸ਼ਦੇ, ਪਰ ਆਮ ਤੌਰ ਤੇ ਜਿਹਨੂੰ ਤੁਸੀਂ ਰਿਸਪੈਕਟ ਕਰਦੇ ਆ ਉਹਦੀ ਫਰਾਡ ਨਹੀਂ ਕਰਦੇ। ਜਿਹਨੂੰ ਤੁਸੀਂ ਡਿਸਰਿਸਪੈਕਟ ਕਰਦੇ ਆ ਬਈ ਉਹ ਤੁਹਾਡੀ ਪ੍ਰਜਾ ਹੈਗੀ ਆ, ਤੁਹਾਡੇ ਬਰਾਬਰ ਦੇ ਨਹੀਂ ਹੈਗੇ। ਤੇ ਇਹ ਇਸ ਤਰ੍ਹਾਂ ਇਹ ਹੋ ਰਿਹਾ। ਮਤਲਬ ਇਹੀ ਜੋ ਕੁਝ ਸਾਹਮਣੇ ਹੋ ਰਿਹਾ ਇਹਦਾ ਇਹੀ ਇੰਟਰਪ੍ਰੀਟ ਕਰ ਸਕਦੇ ਆ ਅਸੀਂ। ਸੋਜੀ ਦੇ ਮੁਤਲਕ ਮੈਂ ਕਈ ਸਾਰੇ ਮਾਪਿਆਂ ਦੀਆਂ ਗੱਲਾਂ ਸੁਣਦੀ ਹਾਂ, ਤੇ ਸਰੀ ਸਕੂਲ ਡਿਸਟ੍ਰਿਕਟ ਦੇ ਨਾਲ ਮੇਰਾ ਪੁਰਾਣਾ ਸੰਬੰਧ ਵੀ ਰਿਹਾ, ਪਰ ਹੁਣ ਰੀਸੈਂਟਲੀ ਰੈਗੂਲਰ ਨਹੀਂ ਹੁੰਦਾ। ਹਾਂਜੀ। ਪਰ ਕੋਈ ਵੀ ਜਿਹੜਾ ਮਾਪਾ ਹੈ ਉਹ ਬਿਲਕੁਲ ਇਹ ਪਸੰਦ ਨਹੀਂ ਕਰਦਾ ਕਿ ਉਸ ਦੇ ਬੱਚੇ ਦੀ ਜਿਹੜੀ ਵਿਚਾਰਧਾਰਾ ਹੈ ਉਹਦੇ ਵਿੱਚ ਕੋਈ ਵੀ ਦਖਲਅੰਦਾਜ਼ੀ ਕਰੇ। ਬਿਲਕੁਲ ਕੋਈ ਵੀ ਦਖਲਅੰਦਾਜ਼ੀ ਕਰੇ। ਹਾਂਜੀ। ਅਕਸਰ ਇਸ ਦੇ ਉੱਤੇ ਸਮਾਜ ਦੇ ਵਿੱਚ ਧਰਮ ਪਰਿਵਰਤਨ ਵਾਲੇ ਖੇਤਰ ਕਰਕੇ ਬੜੇ ਮਸਲੇ ਖੜੇ ਹੋਏ ਹੈ। ਹਾਂਜੀ ਬਿਲਕੁਲ। ਇਨਸਾਨ ਦੇ ਧਰਮ ਪਰਿਵਰਤਨ ਤੋਂ ਬਾਅਦ ਰਾਜਨੀਤਿਕ ਸੋਚ ਤੋਂ ਬਾਅਦ ਆਪਣੇ ਨਿੱਜ ਦਾ ਜਿਹੜਾ ਵਿਚਾਰਧਾਰਾ ਉਹ ਸਭ ਤੋਂ ਜ਼ਿਆਦਾ ਮਹੱਤਵਪੂਰਨ ਹੈ। ਤੁਸੀਂ ਕੀ ਸੋਚਦੇ ਹੋ ਇਹ ਜਿਹੜਾ ਸਿਸਟਮ ਜਿਹੜਾ ਚੱਲ ਰਿਹਾ ਉਹ ਕਿਸੇ ਵੀ ਬੱਚੇ ਦੀ ਆਪਣੀ ਨਿੱਜ ਦੀ ਜਿਹੜੀ ਚੋਣ ਹੈ, ਜਿਹੜੀ ਕਿ ਉਹਦੇ ਮਾਪਿਆਂ ਵੱਲੋਂ ਦਿੱਤੀ ਗਈ ਪੈਦਾਇਸ਼ ਹੈ, ਤੁਸੀਂ ਜੈਂਡਰ ਤੁਹਾਡਾ ਪੈਦਾਇਸ਼ ਹੈ। ਇੱਕ ਟਾਈਮ ਦੇ ਉੱਤੇ ਤਾਂ ਅਸੀਂ ਇਸ ਗੱਲ ਦੇ ਉੱਤੇ ਰੌਲਾ ਪਾਉਂਦੇ ਆਏ ਆ ਕਿ ਮੁੰਡਿਆਂ ਨੂੰ ਕੁੜੀਆਂ ਦੇ ਉੱਤੇ ਤਰਜੀਹ ਨਾ ਦਿਓ। ਹਾਂਜੀ ਬਿਲਕੁਲ। ਤੁਹਾਨੂੰ ਯਾਦ ਹੋਏਗਾ ਟਾਈਮ ਕਿਹੋ ਜਿਹਾ ਸੀ ਸੈਕਸ ਸਿਲੈਕਸ਼ਨ ਦਾ, ਲੋਕਾਂ ਨੂੰ ਐਜੂਕੇਟ ਕਰਕੇ ਕਿੱਥੇ ਲਿਆਉਣ ਦੀ ਗੱਲ ਹੋਈ ਆ। ਤੇ ਹੁਣ ਜਿਹੜਾ ਆਪਣੇ ਬਣਾਏ ਹੋਏ ਚੁਣੇ ਹੋਏ ਨੁਮਾਇੰਦੇ ਔਰ ਮਿਨਿਸਟਰ ਤੁਸੀਂ ਕਹਿੰਦੇ ਹੋ ਉਹਨਾਂ ਦਾ ਵਰਤਾਰਾ ਆਪਣੇ ਚੁਣਿਆ ਹੋਇਆਂ ਬਾਰੇ ਆਹ ਕੁਛ ਹੈ। ਬਿਲਕੁਲ। ਹੁਣ ਤੁਸੀਂ ਦੇਖੋ ਕੈਨੇਡਾ 'ਚ ਮਾਰਕੀਟਿੰਗ ਕਰਦੇ ਆ ਮਲਟੀਕਲਚਰਲ। ਜੇ ਤੁਸੀਂ ਮਲਟੀਕਲਚਰਲ ਲੈ ਲਓ ਤੇ ਜਿਹੜਾ ਸਿੱਖ ਧਰਮ ਹੈਗਾ ਉਹ ਇਹਦੀ ਅਨੁਮਤੀ ਨਹੀਂ ਦਿੰਦਾ ਸੋਜੀ 1 2 3 ਦੀ। ਜਿਹੜਾ ਮੁਸਲਿਮ ਧਰਮ ਹੈਗਾ ਉਹ ਵੀ ਨਹੀਂ ਦਿੰਦਾ, ਕ੍ਰਿਸਚੀਅਨਿਟੀ ਵੀ ਨਹੀਂ ਦਿੰਦਾ, ਹਿੰਦੂ ਵੀ ਦਿੰਦਾ, ਕੋਈ ਵੀ ਨਹੀਂ ਦਿੰਦਾ। ਤੇ ਹੁਣ ਜਦੋਂ ਇਹਨਾਂ ਨੂੰ ਸੂਟ ਨਹੀਂ ਕੀਤਾ ਮਲਟੀਕਲਚਰਲ, ਫਿਰ ਤਾਂ ਮਤਲਬ ਖਿੜਕੀ ਤੋਂ ਬਾਹਰ ਜਾ ਕੇ ਛੱਡ ਦਿੱਤਾ, ਉਹਦਾ ਕੋਈ ਗੱਲਬਾਤ ਹੀ ਨਹੀਂ। ਅੱਛਾ। ਫਿਰ ਸੇਫਟੀ ਇਨਕਲੂਸਿਵਿਟੀ ਪਤਾ ਨਹੀਂ ਇੱਦਾਂ ਦੇ ਗੱਲਾਂ ਕਰਦੇ ਹੈਗੇ ਜਿਹੜੀ ਲਫ਼ਜ਼ ਬਦਲਤੇ। ਹਾਂਜੀ ਆਮ ਲੋਕਾਂ ਦਾ ਉਹਨਾਂ ਕੋਈ ਕਨੈਕਸ਼ਨ ਹੀ ਨਹੀਂ ਹੈਗਾ। ਤੇ ਮੇਰੇ ਖਿਆਲ 'ਚ ਇਹ ਜੋ ਵੀ ਵਿਕਟੋਰੀਆ ਪਾਰਲੀਮੈਂਟ 'ਚ ਕਰਦੇ ਹੈਗੇ ਆ ਉਹਦਾ ਆਮ ਬੰਦੇ ਨਾਲ ਕੋਈ ਕਨੈਕਸ਼ਨ ਨਹੀਂ ਹੈਗਾ। ਆਮ ਬੰਦੇ ਨੂੰ ਕੋਈ ਇੰਟਰਸਟ ਨਹੀਂ ਉੱਥੇ ਕੀ ਹੋ ਰਿਹਾ। ਉਹ ਤਾਂ ਕਿਉਂਕਿ ਉੱਥੇ ਉਹਨਾਂ ਦੇ ਲਈ ਕੁਝ ਹੁੰਦਾ ਹੀ ਨਹੀਂ। ਇਹ ਕਿਤੋਂ ਉੱਤੋਂ ਹੀ ਤਾਕਤਾਂ ਉਹਨਾਂ ਨੂੰ ਕੁਝ ਕਹਿੰਦੀਆਂ, ਉਹ ਆਪਸ ਵਿੱਚ ਕਰ ਕੇ ਬਿੱਲ ਪਾਸ ਕਰਕੇ ਬਹਿ ਜਾਂਦੇ ਆ। ਤੇ ਇਹ ਡਿਸਕਨੈਕਸ਼ਨ ਇੰਨਾ ਜ਼ਿਆਦਾ ਹੋਇਆ ਹੈਗਾ ਕਿ ਇਹਦਾ ਕੋਈ ਮਤਲਬ ਹਾਲ ਹੀ ਨਹੀਂ ਹੈਗਾ। ਮੈਂ ਤਾਂ ਇਹ ਕਹਿੰਦਾ ਕਿ ਜੇ ਗਵਰਨਮੈਂਟਾਂ ਕੁਝ ਵੀ ਨਾ ਕਰਨ ਨਾ, ਸਿਰਫ ਤਨਖਾਹ ਲੈ ਕੇ ਘਰੇ ਬਹਿ ਜਾਣ ਤੇ ਲੋਕਾਂ ਦਾ ਹਾਲ ਬੜਾ ਚੰਗਾ ਹੋ ਸਕਦਾ। ਪਰ ਕਿਉਂਕਿ ਇਹਨਾਂ ਨੇ ਕੁਝ ਨਾ ਕੁਝ ਕਰਨਾ ਹੀ ਹੁੰਦਾ, ਉਹ ਉੱਤੋਂ ਇਹਨਾਂ ਨੇ ਹੁਕਮ ਆਉਂਦੇ ਆ ਤੇ ਜਦੋਂ ਉਹਨਾਂ ਦੇ ਫਾਇਦੇ ਲਈ ਇਹਨਾਂ ਨੇ ਰੂਲ ਬਣਾਉਣੇ ਆ ਤੇ ਉਹ ਆਉਣਾ ਕਿੱਥੋਂ ਹੈਗਾ? ਉਹ ਸਾਡੀਆਂ ਜੇਬਾਂ ਤੋਂ ਜਾਂਦਾ। ਦੇ ਟੈਕਸ ਤੇ ਟੈਕਸ, ਪ੍ਰਾਪਰਟੀ ਟੈਕਸ ਵਧਾਈ ਜਾਓ, ਕਾਰਬਨ ਟੈਕਸ, ਇਹ ਟੈਕਸ, ਉਹ ਟੈਕਸ, ਉਹਦਾ ਕੋਈ ਕਿਸੇ ਨੇ ਉਹ ਮੰਗੀਆਂ ਨਹੀਂ ਹੈਗੀਆਂ ਚੀਜ਼ਾਂ। ਕਿਸੇ ਨੇ ਸੋਜੀ 1 2 3 ਨਹੀਂ ਮੰਗੀ ਹੈਗੀ, ਪਰ ਉਹ ਮੰਨ ਲਓ ਉਹਨਾਂ ਦੇ ਅੰਦਰ ਧੱਕੀ ਜਾਂਦੀ ਹੈਗੀ ਆ। ਤੇ ਬੜਾ ਹੀ ਮਤਲਬ ਖਰਾਬ ਮਾਹੌਲ ਹੈਗਾ। ਪਰ ਇਹ ਸਾਡੀ ਆਪਣੀ ਵੀ ਕਮਜ਼ੋਰੀ ਹੈਗੀ ਆ। ਜੇ ਲੋਕੀ ਕਹਿਣ ਬਈ ਗਵਰਨਮੈਂਟ ਰੱਬ ਦਾ ਰੂਪ ਹੈਗੀ ਆ ਤੇ ਅਸੀਂ ਆਪਣੇ ਘਰੇ ਬੈਠੇ ਰਹੀਏ, ਅਸੀਂ ਆਪਣੀਆਂ ਜ਼ਿੰਦਗੀਆਂ 'ਚ ਮਗਨ ਰਹੀਏ ਤੇ ਸਭ ਕੁਝ ਠੀਕ ਰਹੂਗਾ,
ਤੇ ਇਸ ਤਰ੍ਹਾਂ ਹੁੰਦਾ ਨਹੀਂ ਹੈਗਾ ਤੇ ਉਹ ਸਾਨੂੰ ਦਿਖ ਹੀ ਰਿਹਾ ਹੈਗਾ। ਤੇ ਹੁਣ ਸਾਡੇ ਲਈ ਇਹ ਲੈਸਨ ਹੈਗਾ ਵੀ ਲੋਕ ਵੀ ਆਪਣੇ ਆਪ ਨੂੰ ਜਾਗਰੂਕ ਕਰਨ ਤੇ ਆਪਣਾ ਫਰਜ਼ ਪੂਰਾ ਕਰਨ। ਡੈਮੋਕ੍ਰੇਸੀ ਉਦੋਂ ਤੱਕ ਹੀ ਚੱਲਦੀ ਹੈ, ਇਟਸ ਅ ਟੂ ਵੇ ਸਟਰੀਟ। ਇੱਕ ਪਾਸੇ ਗਵਰਨਮੈਂਟ, ਦੂਜੇ ਪਾਸੇ ਲੋਕੀ ਉਹਨਾਂ ਤੇ ਨਜ਼ਰ ਰੱਖਣ ਵਾਲੇ। ਤੇ ਜੇ ਅਸੀਂ ਉਹਨਾਂ ਤੋਂ ਨਜ਼ਰ ਹਟਾ ਦਈਏ, ਉਹਨਾਂ ਨੇ ਇੱਕ ਨਿੱਕੀ ਜਿਹੀ ਚੋਰੀ ਕਰਨੀ ਆ, ਜਦੋਂ ਉਹਨਾਂ ਨੇ ਕਿਹਾ ਸਾਰੇ ਲੋਕ ਤਾਂ ਆਪਣੇ ਖੁਸ਼ ਹੈਗੇ ਆਪਣੇ ਆਪਣੇ ਘਰਾਂ 'ਚ, ਫਿਰ ਉਹਨਾਂ ਨੇ ਇੱਕ ਹੋਰ ਚੋਰੀ ਕਿਸੇ ਨੇ ਕਰਨੀ। ਖਿਲਾਫਤ ਤਾਂ ਕੀਤੀ ਨਹੀਂ। ਹਾਂਜੀ, ਕਿਸੇ ਨੇ ਕੀਤੀ ਨਹੀਂ, ਉਹ ਟੈਸਟ ਕਰ ਲੈਂਦੇ ਆ, ਫਿਰ ਉਹ ਵੱਧਦੇ ਜਾਂਦੇ ਆ ਜਦ ਤੱਕ ਉਹਨਾਂ ਨੇ ਥੋੜੀ ਹਿੱਕ ਤੇ ਤਾਂ ਆਪਣੀ ਗੋਡਾ ਨਹੀਂ ਰੱਖ ਦਿੱਤਾ ਨਾ, ਉਹ ਹਟਦੇ ਨਹੀਂ ਹੈਗੇ। ਤੇ ਤੁਸੀਂ 2-3 ਸਾਲਾਂ ਤੋਂ ਦੇਖਿਆ ਹੀ ਹੈਗਾ ਕਿ ਤੁਹਾਡੀ ਲਾਈਫ ਥੱਲੇ ਹੀ ਥੱਲੇ ਜਾ ਰਹੀ ਆ। ਤੇ ਜੇ ਅਸੀਂ ਫਿਰ ਵੀ ਚੁੱਪ ਹੈਗੇ ਆ ਤੇ ਸਾਡੀ ਕਮਜ਼ੋਰੀ ਸਾਡੀ ਕਵਰਡਾਈਜ਼ ਹੈਗੀ ਆ। ਤੇ ਮੈਂ ਲੋਕਾਂ ਨੂੰ ਇਹੀ ਕਹਣਾ, ਆਪਣੀ ਤਾਕਤ ਨੂੰ ਪਛਾਣਨ। ਅਸੀਂ ਜਿਵੇਂ ਦੂਜੇ ਮੁਲਕਾਂ ਤੋਂ ਆਏ ਆ, ਉੱਥੇ ਦਾ ਸਿਸਟਮ ਫੇਲ ਸੀ। ਉਹ ਸਿਸਟਮ ਤਾਂ ਫੇਲ ਸੀ ਕਿ ਆਮ ਆਦਮੀ ਕੁਝ ਬੋਲ ਨਹੀਂ ਸਕਦਾ ਸੀ ਸਰਕਾਰ ਦੇ ਅੱਗੇ। ਉਹ ਇੰਨਾ ਬੁਰਾ ਹਾਲ ਹੈ ਕਿ ਉਹ ਟਰਾਈ ਵੀ ਨਹੀਂ ਕਰਦੇ ਸੀ, ਕਿਉਂਕਿ ਉਹਨਾਂ ਨੇ ਪਿੱਛੇ ਦੇਖ ਲਿਆ ਉਹਦਾ ਕੋਈ ਫਾਇਦਾ ਨਹੀਂ ਹੈਗਾ। ਤੇ ਉਹਨਾਂ ਨੇ ਐਕਸੈਪਟ ਕਰ ਲਿਆ ਕਿ ਅਸੀਂ ਜਿਵੇਂ ਗੁਲਾਮ ਹੀ ਹੈਗੇ ਆ। ਪੈਸਾ ਬੋਲਦਾ ਤੇ ਉਹ ਆਪ ਵੀ ਮੰਨਦੇ ਆ, ਜਿਹਦੇ ਕੋਲ ਪੈਸਾ ਹੋਵੇ ਉਹਦਾ ਰੁਤਬਾ ਉੱਚਾ ਹੈਗਾ, ਉਹਨਾਂ ਦੇ ਅੰਦਰ ਬਸ ਗਈ ਗੱਲ ਆ, ਉਹਨਾਂ ਨੂੰ ਕੋਈ ਬੁਰਾ ਨਹੀਂ ਲੱਗਦਾ। ਮਤਲਬ ਜ਼ਮੀਰ ਮਰ ਚੁੱਕੇ ਆ। ਤੇ ਹੁਣ ਉਹੀ ਲੋਕ ਜਦੋਂ ਅਸੀਂ ਇੱਥੇ ਆਏ ਆ, ਅਸੀਂ ਇਹ ਨਹੀਂ ਸੋਚਿਆ ਵੀ ਇਹ ਜਗ੍ਹਾ ਖੁਸ਼ਹਾਲ ਕਿਉਂ ਹੈਗੀ ਆ। ਤੇ ਮੇਰਾ ਮੰਨਣਾ ਇਹ ਜਗ੍ਹਾ ਖੁਸ਼ਹਾਲ ਸਿਰਫ ਤਾਂ ਸੀਗੀ ਕਿਉਂਕਿ ਇੱਥੇ ਇਮਾਨਦਾਰੀ ਦਾ ਬੋਲਬਾਲਾ ਸੀ ਕਾਫੀ ਹੱਦ ਤੱਕ। MLA MP ਉਹ ਇਮਾਨਦਾਰ ਸੀ, ਗਵਰਨਮੈਂਟ ਇਮਾਨਦਾਰ ਸੀ, ਰੂਲ ਇਮਾਨਦਾਰੀ ਨਾਲ ਇਨਫੋਰਸ ਹੁੰਦੇ ਸੀ। ਕਦੇ ਕਿਸੇ ਪੁਲਿਸ ਵਾਲੇ ਨੇ ਕਿਸੇ ਨੂੰ ਰਿਸ਼ਵਤ ਨਹੀਂ ਮੰਗੀ ਸੀਗੀ, ਜੋ ਕਿ ਉੱਥੇ ਸਟੈਂਡਰਡ ਹੈਗਾ। ਤੇ ਜਦੋਂ ਕੋਈ ਬੰਦਾ ਸੜਕ ਕ੍ਰਾਸ ਕਰਦਾ ਤੇ ਗੱਡੀ ਪਹਿਲਾਂ ਰੁਕ ਜਾਂਦੀ ਆ। ਮਤਲਬ ਇੰਨੀ ਇੱਕ ਦੂਜੇ ਦੀ ਇੱਜ਼ਤ ਤੇ ਮਾਹੌਲ। ਤੇ ਜੇ ਅਸੀਂ ਇੱਥੇ ਆਏ ਆ ਤੇ ਸਾਨੂੰ ਸਮਝਣਾ ਚਾਹੀਦਾ ਵੀ ਇੱਥੇ ਅਸੀਂ ਤਰੱਕੀ ਕਿਉਂ ਕੀਤੀ ਆ। ਤੇ ਜਿਹੜੀਆਂ ਬੁਨਿਆਦੀ ਗੱਲਾਂ ਹੈਗੀਆਂ ਉਹ ਸਾਡਾ ਧਰਮ ਵੀ ਕਹਿੰਦਾ, ਹਰ ਧਰਮ ਕਹਿੰਦਾ ਇਮਾਨਦਾਰੀ, ਇੱਕ ਦੂਜੇ ਦੀ ਹੈਲਪ ਕਰਨੀ, ਕੋਈ ਰਿਸ਼ਵਤ ਨਾ ਦਿਓ, ਕੋਈ ਨਾ ਲਓ। ਤੇ ਉਹ ਸਾਰਾ ਕੁਝ ਸਾਨੂੰ ਪਤਾ ਹੈਗਾ, ਪਰ ਉਹ ਅਸੀਂ ਅਮਲ ਹੀ ਨਹੀਂ ਕਦੇ ਕੀਤਾ। ਇੱਥੇ ਸਾਨੂੰ ਮੌਕਾ ਮਿਲਿਆ ਉਹ ਅਮਲ ਕਰਨ ਦਾ ਤੇ ਉਹਨੂੰ ਦੇਖਣ ਦਾ ਵੀ ਕਿੱਦਾਂ ਸਰਕਾਰ ਅਮਲ ਕਰਦੀ ਆ। ਪਰ ਸਾਡੀ ਆਪਣੀ ਕਮਜ਼ੋਰੀ ਨਾਲ ਸਰਕਾਰਾਂ ਵੀ ਕਰਪਟ ਹੋ ਰਹੀਆਂ, ਕਿਉਂਕਿ ਉਹਨਾਂ ਨੂੰ ਪਤਾ ਕਿ ਸਾਨੂੰ ਝੂਠੀਆਂ ਮੁੱਠੀਆਂ ਗੱਲਾਂ ਕਰਕੇ ਵੋਟ ਲੈ ਲਓ ਤੇ ਇਹ ਦੇ ਦਿੰਦੇ ਆ। ਜਦੋਂ ਸੱਚੀ ਗੱਲ ਕਰੋ ਟਿਕਾ ਕੇ, ਉਹ ਬਹੁਤੇ ਲੋਕਾਂ ਨੂੰ ਐਕਸਾਈਟ ਨਹੀਂ ਕਰਦੀ। ਤੇ ਜਿੱਦਾਂ ਦਾ ਕਹਿੰਦੇ ਅੰਧੀ ਰਾਜਾ ਅੰਧਾ ਪਰਜਾ, ਤੇ ਇਸ ਤਰ੍ਹਾਂ ਦਾ ਸਿਸਟਮ ਬਣ ਰਿਹਾ ਤੇ ਸਾਨੂੰ ਹੀ ਉੱਠਣਾ ਪੈਣਾ ਹੈਗਾ। ਇਹ ਤਾਂ ਮੇਰਾ ਮੈਸੇਜ ਹੈਗਾ ਜੀ। ਇਹਦੇ ਨਾਲ ਇੱਕ ਗੱਲ ਹੋਰ ਵੀ ਭੈਣ ਜੀ, ਤੁਸੀਂ ਵੀ ਗੱਲ ਕਰ ਰਹੇ ਸੋ ਕਿ ਕਿਸ ਪ੍ਰਕਾਰ ਜਿਸ ਅਕੀਦਿਆਂ ਨਾਲ ਬੱਚਾ ਪੈਦਾ ਹੁੰਦਾ, ਘਰ ਦਾ ਇਨਵਾਇਰਮੈਂਟ ਹੈ, ਔਰ ਘਰ ਦੇ ਇਨਵਾਇਰਮੈਂਟ ਦੇ ਵਿੱਚ ਜੋ ਸਿਖਾਇਆ ਜਾਂਦਾ। ਆਸ਼ਾਨਾ ਉਹਨਾਂ ਨਾਲ ਵੀ ਗੱਲ ਕਰ ਸੇ, ਸਾਡੇ ਬੱਚੇ ਵੀ ਇਸ ਗੱਲ ਦੇ ਕਰਦੇ ਨੇ ਕਿ ਤੁਸੀਂ ਕੁਝ ਹੋਰ ਕਹਿੰਦੇ ਹੋ ਤੇ ਉਹ ਕੁਝ ਹੋਰ ਕਹਿੰਦੇ ਆ। ਜਿਹੜਾ ਇਨਵਾਇਰਮੈਂਟ ਹੈ ਸਕੂਲ ਦਾ, ਉਹ ਕੁਝ ਹੋਰ ਕਹਿੰਦਾ। ਇਹ ਇਸ ਤਰ੍ਹਾਂ ਦੀ ਕਨਫਿਊਜ਼ਨ ਆ ਜਿਹੜੀ ਇੱਕ ਤਰੀਕੇ ਦਾ ਕੇਓਸ ਹੋਇਆ। ਯੂ ਆਰ ਔਨ ਦਾ ਫਰੰਟ ਲਾਈਨ। ਉਹਦੇ ਬਾਰੇ ਦੱਸੋਗੇ ਜੀ? ਉਹਦੇ ਲਈ ਮੈਂ ਇਹੀ ਕਹਿੰਦੀ ਹਾਂ ਕਿ ਜਿਹੜੀਆਂ ਪਹਿਲੀਆਂ ਸਾਡੀ ਵੈਲਿਊਜ਼ ਤੇ ਮੋਰਲ ਸਨ, ਉਹ ਗੌਰ ਕਰੋ ਕਿ ਉਹ ਕਿਹਦੇ ਤੇ ਬੇਸ ਸਨ। ਸਭ ਕੋਲ ਇੱਕੋ ਜਿਹੇ ਸਨ। ਝੂਠ ਦੇ ਬਾਰੇ 'ਚ, ਧੋਖੇ ਦੇ ਬਾਰੇ 'ਚ, ਫਰੋਡ ਦੇ ਬਾਰੇ 'ਚ, ਮੈਰਿਟਲ ਰਿਲੇਸ਼ਨਸ਼ਿਪ ਦੇ ਬਾਰੇ 'ਚ, ਕਿਸੇ ਵੀ ਚੀਜ਼ ਉੱਤੇ ਜਿਹੜੇ ਕਾਨੂੰਨ ਲਾਗੂ ਕੀਤੇ ਹੋਏ ਸੀ ਫॉर ਲਾਈਕ thousands of years ਜੀ, ਔਰ ਉਹੀ ਚੱਲ ਰਹੇ ਸਨ। ਉਹਨਾਂ ਤੋਂ ਇਨਕਾਰੀ ਕਦੀ ਇਸ ਤਰ੍ਹਾਂ ਨਹੀਂ ਸੀ ਹੋਈ। ਜਿਹੜਾ ਵੀ ਉਹਦੇ ਤੋਂ ਖਿਲਾਫ ਹੁੰਦਾ ਸੀ, ਲੋਕੀ ਉਹਦੇ ਖਿਲਾਫ ਹੁੰਦੇ ਸੀ। ਹੁਣ ਐਤਕੀ ਇਹ ਪਹਿਲੀ ਦਫਾ ਹੋ ਰਿਹਾ ਜਿਹੜਾ ਸੋਜੀ ਦੇ ਮਾਮਲੇ 'ਚ ਸਮੇਂ ਦੇਖਦੀ ਹਾਂ 1 2 3 ਬੱਚਿਆਂ ਦੇ ਨਾਲ ਜਿਹੜਾ ਹੋ ਰਿਹਾ ਕਿ ਜਿਹੜੀ ਇੱਕ ਬੇਸਿਕ ਮੋਰਲ ਵੈਲਿਊਜ਼ ਚੱਲਦੇ ਰਹੇ, ਔਰ ਜਿਸ ਚੀਜ਼ ਤੋਂ ਲੋਕੀ ਨਾਪਸੰਦ ਜਿਹਨੂੰ ਕਰਦੇ ਰਹੇ ਫॉर ਰੀਜ਼ਨਸ, ਨਾਪਸੰਦ ਕਰਨਾ ਹੋ ਰਿਹਾ, ਹੇਟ ਕਰਕੇ ਹੇਟ ਕ੍ਰਾਈਮ ਕਰਨਾ ਹੋ ਰਿਹਾ, ਦੋਨਾਂ ਚੀਜ਼ਾਂ ਨੂੰ ਵੱਖ ਕਰਨਾ ਚਾਹੀਦਾ। ਤੇ ਜੇ ਉਹਨੂੰ ਤੁਸੀਂ ਲਿਆ ਕੇ ਤੇ ਅਸੈਪਟੈਂਸ ਦੇ ਰਹੇ ਹੋ ਤੇ ਇੰਨੇ ਸਾਲਾਂ, ਇੰਨੇ ਹਜ਼ਾਰਾਂ ਸਾਲਾਂ ਤੋਂ ਇਹ ਕਿਉਂ ਨਾ ਹੋਇਆ? ਤੁਸੀਂ ਕਹਿੰਦੇ ਹੋ ਰਿਸਰਚ ਜਿਸ ਤਰ੍ਹਾਂ ਤੁਸੀਂ ਕਰਦੇ ਹੋ, ਸਭ ਤੋਂ ਪਹਿਲੇ ਕਹਿੰਦੇ ਨੇ ਡੋਂਟ ਇਨਵੈਂਟ ਦ ਵੀਲ ਅਗੇਨ। ਠੀਕ ਹੈ, ਤੁਸੀਂ ਜੋ ਰਿਸਰਚ ਕਰਨੀ ਹੈ, ਜੋ ਹੋਈਆਂ ਉਹਨਾਂ ਨੂੰ ਅੱਗੇ ਲੈ ਕੇ ਜਾਓ। ਤੁਸੀਂ ਇੱਕ ਇਹੋ ਜਿਹੀ ਬਿਲਕੁਲ ਹੀ ਅਨਹੋਣੀ ਜਿਹੀ ਗੱਲ ਕੱਢ ਲਿਆਓਗੇ ਤੇ ਉਹਦਾ ਕੋਈ ਫਾਇਦਾ ਹੋਣਾ ਨਹੀਂ ਹੈ। ਤੇ ਜੋ ਚੀਜ਼ਾਂ ਪਹਿਲੇ ਤੈਅ ਸਨ, ਉਹਨਾਂ ਤੋਂ ਤੁਸੀਂ ਹਟ ਕੇ ਹੁਣ ਕੀ ਵਜੂਹਾਤ ਹੋ ਗਏ ਨੇ? ਉਹ ਕੌਣ ਉਹ ਪਾਲਿਸੀਜ਼ ਬਣਾ ਰਿਹਾ ਹੈ? ਇਹ ਸਾਰੇ ਸਿਆਸਤਦਾਨ ਵੀ ਕਿਸੇ ਤਹਿਤ ਚੱਲ ਰਹੇ ਨੇ, ਉਹਨਾਂ ਨੂੰ ਹਿੱਟ ਕਰਨ ਦੀ ਲੋੜ। ਸਾਡੇ ਤੇ ਪਾਲਿਸੀਜ਼ ਕੌਣ ਲਾਗੂ ਕਰਦਾ ਹੈ? ਸਿਆਸਤਦਾਨਾਂ ਨੂੰ ਕੌਣ ਖਰੀਦਦਾ ਹੈ? ਸਿਆਸਤਦਾਨਾਂ ਨੂੰ ਕੌਣ ਹੈ ਚੀਜ਼ਾਂ ਕਹਿੰਦਾ ਕਿ ਇਹ ਤੁਸੀਂ ਕਰੋਗੇ ਤੇ ਤੁਸੀਂ ਆਓਗੇ? ਉਹਨਾਂ ਨੂੰ ਪੈਸਾ ਕੌਣ ਪ੍ਰੋਵਾਈਡ ਕਰਦਾ ਹੈ? ਉਹ ਕੌਣ ਲੋਕ ਨੇ? ਵੀ ਹੈਵ ਟੂ ਫਾਈਂਡ ਆਊਟ ਦੋਜ਼ ਪੀਪਲ। ਔਰ ਉਹੀ ਉਹਨਾਂ ਨੇ ਉਹਨਾਂ ਲੋਕਾਂ ਨੂੰ ਹੀ ਉਹਨਾਂ ਨੇ ਹਰ ਜਗ੍ਹਾ ਤੇ ਪੋਜੀਸ਼ਨ ਵੀ ਕੀਤਾ ਹੈ।
ਔਰ ਉਹੋ ਹੀ ਲੋਕ ਫਿਰ ਸਕੂਲ ਦੇ ਅਗਰ ਕੋਈ ਬੋਰਡ ਦੇ ਸੁਪਰੀਟੈਂਡੈਂਟ ਜਾਂ ਕੋਈ ਉਹਨਾਂ ਦੀ ਗਵਰਨਮੈਂਟ ਅਫੀਸ਼ੀਅਲਸ ਨੇ ਜਿਹੜੇ ਇਹ ਕਰਵਾ ਰਹੇ ਨੇ, ਜਿਹੜੇ ਫਿਰ ਇਹਨਾਂ ਸਾਰਿਆਂ ਨੂੰ ਕੰਟਰੋਲ ਕਰ ਰਹੇ ਨੇ ਕਿ ਹੁਣ ਤੁਸੀਂ ਇਹ ਕਿਸੇ ਨਾਲ ਲਿਆ ਕਰਨਾ। ਆਈ ਐਮ ਸ਼ੋਰ ਕਿ ਰਚਨਾ ਨੇ ਤਾਂ ਸ਼ੁਰੂ 'ਚ ਨਹੀਂ ਕਿਹਾ ਸੀ ਨਾ ਕਿ ਇਹਦੇ ਨਾਲ ਲਿਆ ਕਰੋ। Who was doing it? Who was making all that? ਕੌਣ ਨੇ ਜਿਨ੍ਹਾਂ ਨੇ ਯੂਨੀਅਨਸ ਨੂੰ ਵੀ ਆਪਣੇ ਨਾਲ ਕਰ ਲਿਆ? ਠੀਕ ਹੈ, ਤੇ ਉਹ ਉਹਨਾਂ ਲੋਕਾਂ ਨੂੰ ਵੀ ਲੱਭਣ ਦੀ ਲੋੜ ਹੈ, ਉਹਨਾਂ ਨੂੰ ਐਕਸਪਲੋਰ ਕਰਨ ਦੀ ਲੋੜ ਹੈ, ਉਹਨਾਂ ਨੂੰ ਵੀ ਹਾਈਲਾਈਟ ਕਰੋ ਕਿ ਬਈ ਇਹ ਅਸਲ ਜਿਹੜੀ ਉਹ ਕਹਿੰਦੇ ਨੇ ਨਾ ਛੁਪੇ ਛੁਪੇ ਉਹ ਕਰੀ ਜਾ ਰਹੇ ਨੇ। ਨਿਸ਼ਾਨਾ ਜੈਸੇ ਰਚਨਾ ਬਣ ਰਹੀ ਹੈ, ਆਈ ਮੀਨ ਅਸੀਂ ਤਾਂ ਇਹ ਕਹਿ ਰਹੇ ਹਾਂ ਕਿ ਉਹ ਕਰੇ, ਪਰ ਰਚਨਾ ਨੂੰ ਕੌਣ ਹੈ ਦੱਸਦਾ ਪਿਆ ਕਿ ਇਹ ਤੂੰ ਕਰਵਾ। ਸ਼ਾਇਦ ਤੁਸੀਂ ਮੇਰੀ ਗੱਲ ਸਮਝ ਆ ਰਹੀ ਜੀ ਕਿ ਕੋਈ ਤੇ ਹੋਰ ਵੀ ਹੈ ਨੇ ਨਾ ਜਿਹੜੇ ਕਿ ਹਿਡਨ ਨੇ, ਔਰ ਉਹ ਜਿਹੜੇ ਇਹ ਸਾਰਾ ਕੁਝ ਜੋ ਵੀ ਸਾਡੇ ਖਿਲਾਫ ਹੁੰਦਾ ਪਿਆ ਉਹ ਕਰਵਾ ਕੇ ਤੇ ਸਾਨੂੰ ਉਹਨਾਂ ਨੇ ਪਿੰਜਰਿਆਂ 'ਚ ਬੰਦ ਕਰ ਰਹੇ ਨੇ। ਔਰ ਹੋਰ ਵੀ ਬੜਾ ਕੁਝ ਉਹ ਸੋਚਦੇ ਨੇ ਅਸੀਂ ਇਹ ਕਰਾਂਗੇ ਕੁਛ ਅਸੀਂ ਅੱਜ ਨਹੀਂ ਉਠਾਵਾਂਗੇ ਤੇ ਉਹਨਾਂ ਦੀ ਇਹੋ ਜਿਹੀਆਂ ਕਈ ਹੋਰ ਪਾਲਿਸੀਜ਼ ਨਿਕਲ ਆਉਣਗੀਆਂ ਬਾਹਰ ਜਿਨ੍ਹਾਂ ਨੂੰ ਅਸੀਂ ਅਗਰ ਨਹੀਂ ਰੋਕ ਸਕਾਂਗੇ ਤੇ ਫਿਰ ਵੇਅਰ ਵਿਲ ਵੀ ਐਂਡ। ਜੀ how can people contact you guys कि जो sign कर सकते हैं petition? Sometimes we get confused, अपने ਜਿਹੜੇ elders ਹੈ ਉਹ ਵੀ confused ਹੋ ਜਾਂਦੇ ਕਿ ਆਪਾਂ ਕਿਹੜੀ ਰਾਈਡਿੰਗ 'ਚ ਹੈ। ਸਾਰੇ सोचते हैं ਅਸੀਂ न्यूटन राइडिंग 'ਚ है। किसी भी बुजुर्ग से पूछो वो कहते जी हमारी राइडिंग न्यूटन है, हालांकि उनकी राइडिंग है ही नहीं सी कभी भी न्यूटन, पर दे आर सो लाइक ਡੈਸਪਰੇਟ। हाँ जी ਇਹਦੇ ਤੋਂ ਸਮਝ ਇਹ ਆਉਂਦੀ ਹੈ ਕਿ ਜਿਹਨੂੰ ਕੋਣ ਉਹ ਕਹਿੰਦਾ ਬਸ ਮੈਂ ਸਾਈਨ, ਮੈਂ ਮਸਜਿਦ ਦੇ ਬਾਹਰ ਵੀ ਗਈ, ਉੱਥੇ ਹੈ ਵੇ ਕਿ ਉਹਨਾਂ ਨੂੰ ਕਹਿ ਦਿਓ ਨਾ ਇਹ ਚੀਜ਼ ਹੈ ਕਰ everybody wants to sign। Yes। ਇਹ ਇੱਕ ਹੋਰ ਗੱਲ ਹੈ ਕਿ ਸਾਰਿਆਂ ਦਾ ਦਿਲ ਕਰਦਾ ਬਸ ਮੇਰੇ ਸਾਈਨ ਤੁਸੀਂ ਲੈ ਲਓ, ਆਈ ਹੇਟ ਦਿਸ। हाँ ਤੇ ਹੁਣ ਉਹਦੇ ਵਾਸਤੇ ਜਿਸ ਤਰ੍ਹਾਂ ਮੈਂ ਕਿਹਾ ਕਿ ਬਈ MLA ਪਹਿਲੇ ਇਲੈਕਟ ਹੁੰਦਾ, ਐਜੂਕੇਸ਼ਨ ਮਿਨਿਸਟਰ ਤੇ ਉਹ ਪਾਰਟੀ ਫਿਰ ਕਰਦੀ ਹੈ ਨਾ ਕਿ ਬਈ ਮੇਰੀ ਇਸ ਪਾਰਟੀ ਦੇ ਲੋਕ ਇਲੈਕਟਡ ਨੇ, ਮੈਂ ਕਿਹਨੂੰ ਸਮਝਣਾ, ਮੈਂ ਐਜੂਕੇਸ਼ਨ ਮਿਨਿਸਟਰ ਬਣਾਵਾਂ। ਤੇ ਇਸ ਵਾਸਤੇ ਜਿੱਥੋਂ ਦੀ ਉਹ ਇਲੈਕਟ ਕਰਕੇ ਜਿਨ੍ਹਾਂ ਨੇ ਭੇਜਿਆ ਸੀ ਉਹਨੂੰ, ਉਹ ਸਾਰੀ ਗ੍ਰੀਨ ਚੈਂਬਰਸ ਨੇ, ਉਹਨਾਂ ਨੇ ਲੋਕਾਂ ਨੇ ਭੇਜਿਆ ਸੀ, ਉਹੀ ਹੀ ਸਾਈਨ ਕਰ ਸਕਦੇ ਨੇ ਜਿਹੜੇ ਉਦੋਂ 2020 'ਚ ਉੱਥੇ ਰਜਿਸਟਰਡ ਵੋਟਰ ਸਨ ਜਿਨ੍ਹਾਂ ਨੂੰ ਵੋਟਿੰਗ ਕਾਰਡ ਆਇਆ ਸੀ। ਇਹਦਾ ਮਤਲਬ ਵੋਟਿੰਗ ਕਾਰਡ ਤਦ ਹੀ ਆਇਆ ਸੀ ਕਿ ਉਹ ਸਿਟੀਜ਼ਨ ਸਨ ਉਦੋਂ, ਤੇ ਉਹ ਉਹੀ ਖੂਨ ਕਰ ਸਕਦੇ ਨੇ ਚਾਹੇ ਉਹਨਾਂ ਨੇ ਵੋਟ ਪਾਇਆ, ਚਾਹੇ ਉਹਨਾਂ ਨੇ ਵੋਟ ਨਹੀਂ ਪਾਇਆ, ਚਾਹੇ ਉਹਨਾਂ ਨੇ ਕਿਸੇ ਨੂੰ ਵੀ ਪਾਇਆ जी ਓਨਲੀ ਦੇ ਕੈਨ ਡੂ ਇਟ। ਤੇ ਬਸ ਅਸੀਂ ਉਹਨਾਂ ਦੇ ਪਿੱਛੇ ਜ਼ੋਰ ਲਾ ਰਹੇ ਹਾਂ। ਮੈਂ ਉਹਨਾਂ ਦੀ ਰਾਈਡਿੰਗ 'ਚ ਨਹੀਂ, ਆਈ ਐਮ ਡੂਇੰਗ ਇਟ। Amrit is not in the riding doing, you may not be in the riding, we are all working on it। Conversers ਉਹਨਾਂ ਦੀ ਰਾਈਡਿੰਗ ਵਿੱਚ ਨਹੀਂ ਗਏ ਕਈ ਸਾਰੇ, ਤੇ all are like making an effort ਕਿ ਬਈ ਇਹ ਕੰਮ ਕਰਕੇ ਦਿਓ। ਔਰ ਹੁਣ ਬੈਸਟ ਕੰਮ ਹੈ ਕਿ ਦਫ਼ਤਰ ਸਾਡੇ ਆਫਿਸ ਆਇਆ ਜਾਏ। ਜਿਹੜਾ एक बार फिर अपना ऑफिस का एड्रेस ते फ़ोन नंबर ज़रूर दसो जी 12882 85 एवेन्यू और करीब दशमेश दरबार दे जिस तरह ने दसिया। सो ईजी टू एवरीबडी नोज दैट अ बिग बिल्डिंग यू नो दैट इज़ अ रेफरेंस फॉर दैट। तो उत्थे आके फिर ज़्यादा लभना मुश्किल नहीं, 85 एंटर ही वो तो आ जाता है। और उस बाद मेरा नंबर है 778 883 4458। अमृत जी तुसी अपना दस दिओ। हाँ जी 778 712 6242। ਤੇ 7 ਦਿਨ ਆਫਿਸ ਖੁੱਲਿਆ ਰਹਿੰਦਾ 12 ਤੋਂ 6। ਅਸੀਂ ਵਲੰਟੀਅਰ ਲਾਏ ਹੋਏ ਆ, ਨੋ ਵਨ ਇਜ਼ ਪੇਡ। ਲੋਕਾਂ ਦਾ ਆਪਣਾ ਹੀ ਜਜ਼ਬਾ ਹੈਗਾ, ਇੰਨੀ ਜੋਸ਼ ਹੈਗਾ, ਉਹ ਕਰ ਰਹੇ ਆ। ਤੇ ਸਾਨੂੰ ਮਤਲਬ ਦੂਜੇ ਪਾਸੇ ਦਾ ਵੀ ਹੱਲਾਸ਼ੇਰੀ ਚਾਹੀਦੀ ਆ ਵੀ ਲੋਕ ਜਿਹੜੇ ਐਕਚੁਅਲ ਸਾਈਨ ਕਰ ਸਕਦੇ ਆ ਉਹ ਥੋੜੀ ਹਿੰਮਤ ਕਰਨ, ਆਪਣੀ ਪੂਰੀ ਫੈਮਿਲੀ ਲੈ ਕੇ ਆਉਣ, ਪੇਰੈਂਟਸ ਨੂੰ ਲੈ ਕੇ ਆਉਣ। ਸਾਡੇ ਵਲੰਟੀਅਰ ਘਰ ਘਰ ਵੀ ਜਾ ਰਹੇ ਆ, ਪਰ 30,000 ਲੋਕਾਂ ਨੂੰ ਕਵਰ ਕਰਨਾ ਤੇ ਉਹ 'ਚੋਂ 15,000 ਘਰ ਹੈ, ਕੋਈ ਛੋਟੀ ਗੱਲ ਨਹੀਂ ਹੈਗੀ। ਤੇ ਉਹਨਾਂ ਦੀ ਸਾਰਿਆਂ ਦੀ ਕੋਆਪਰੇਸ਼ਨ ਚਾਹੀਦੀ ਹੈਗੀ ਆ। So far, what do you think? You are getting the response what you should be getting, or do you think this is gonna die down, or how do you guys feel? And it's like this: when we knock the door, 9 out of 10 people definitely sign the petition, and they all know because for 1 year, lots of rallies have happened. They just all know about it. But they don't feel empowered that what we can do about it. They don't feel that we have the power. Government works for us. People really need to know government works for us. We hire them, we pay them perks, salary, pension. So they are our servants. That's why government is always called public servant. So we need to start feeling they are our servant. We can go to their office, MLA, MP. They have to listen to us. Otherwise protests are allowed for that reason, that if they become, अगर वो जालिम बन जाते हैं कि हम तो ऊपर हैं, तो उनको उनका औकात दिखाना हमारा फ़र्ज है। तो people need to a lot of people don't understand the difference। कई लोग सोचते हैं कि अगर सरकारी लोगों के साथ हम ये करें तो हमारे साथ
प्रॉब्लम्स हो सकता है. This is the biggest thing. There's This a is lot the of biggest fear. तो इस बात को ओवरकम करना हमारी सोसाइटी के लिए थोड़ा सा मुश्किल है, but we all should make an effort to get this fear out from everybody. वैसे अमृत जी, sisters आपका, there's a saying कि चाहे आप जितनी भी मर्जी एफर्ट करो, एक रिजल्ट नेगेटिव भी हो सकता है. सो आफ्टर टेकिंग ऑल दिस सिग्नेचर्स, अगर आप लोग इसको नहीं इफेक्टिव कर सकते हो, देन व्हाट इज द नेक्स्ट स्टेप यू गाइस हैव प्लान्ड? हाँ जी बिल्कुल, ये तो मतलब एज ओल्ड सेइंग है कि कर्म करो ਤੇ ਫਲ ਦੀ ਇੱਛਾ ਨਾ ਕਰੋ. ਤਾਂ ਹੀ ਸਾਨੂੰ ਦੱਸਿਆ ਗਿਆ ਹੈਗਾ. ਫਸਟ ਥਿੰਗ ਜਿਹੜਾ ਅਸੀਂ ਕੈਂਪੇਨ ਕਰ ਰਹੇ ਹਾਂ, ਨਾਲ ਇੰਨੀ ਅਵੇਅਰਨੈਸ ਹੋ ਰਹੀ ਹੈਗੀ ਆ ਜੀ, ਤੇ ਲੋਕਾਂ ਨੂੰ ਐਮਪਾਵਰਮੈਂਟ ਮਿਲ ਰਹੀ ਆ ਕਿ ਜਿਹੜੀ ਇਹ ਪਾਰਟੀ ਪਾਵਰ 'ਚ ਹੈਗੀ ਆ, ਇਹ ਓਪਨ ਹੋ ਗਿਆ ਵੀ ਇਹ ਲੋਕਾਂ ਦੀ ਗੱਲ ਸੁਣ ਹੀ ਨਹੀਂ ਰਹੇ. ਹਾਲਾਂਕਿ ਲੋਕਾਂ ਦੀ ਵੋਟਾਂ ਦੇ ਖੜੇ ਹੈਗੇ ਆ, ਤੇ ਮੇਰੇ ਖਿਆਲ ਜੇ ਥੋੜੀ ਸਮਾਰਟਨੈਸ ਯੂਜ਼ ਕਰਨ ਤੇ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਹਨਾਂ ਦੇ ਫਿਊਚਰ ਪ੍ਰੋਸਪੈਕਟ ਬਹੁਤ ਹਰਟ ਹੋਊਗੇ. ਇਹ ਆਪਣੇ ਸੈਲਫ ਇੰਟਰਸਟ ਲਈ ਹੀ ਇਹਨਾਂ ਨੂੰ ਲੋਕਾਂ ਨੂੰ ਸੁਣਨਾ ਚਾਹੀਦਾ. ਤੇ ਸਾਡੇ ਜਿੱਥੇ ਤੱਕ ਗੱਲ ਹੈਗੀ ਆ, ਸਾਡੀਆਂ ਰੈਲੀਆਂ ਤੇ ਪ੍ਰੋਟੈਸਟ ਕੰਟੀਨਿਊ ਰਹੂਗੇ. ਤੇ ਰੀਕਾਲ ਦਾ ਇਸ ਤਰ੍ਹਾਂ ਹੈਗਾ ਕਿ ਰੀਕਾਲ ਦੁਬਾਰਾ ਵੀ ਕੀਤਾ ਜਾ ਸਕਦਾ. ਠੀਕ ਹੈਗਾ, ਤੇ ਇੱਕ ਤੁਸੀਂ ਜਿੰਨੀ ਵਾਰ ਮਰਜ਼ੀ ਰੀਕਾਲ ਬਾਰ-ਬਾਰ ਕਰਦੇ ਰਹੋ, ਕਰ ਸਕਦੇ ਹੋ. ਠੀਕ ਹੈਗਾ. ਹਾਂਜੀ, ਇੱਕ ਟਾਈਮ ਤੇ 2 ਰੀਕਾਲ ਨਹੀਂ ਇਕੱਠੇ ਹੋ ਸਕਦੇ, ਪਰ ਜਦੋਂ ਇੱਕ ਫਿਨਿਸ਼ ਹੋਵੇ ਤਾਂ ਦੂਜਾ ਹੋ ਸਕਦਾ. ਹੁਣ ਸਾਨੂੰ 60 ਦਿਨ ਦਾ ਟਾਈਮ ਸੀਗਾ, ਕਿਉਂਕਿ ਅਸੀਂ ਸਾਡੇ ਕੋਲ ਐਕਸਪੀਰੀਅੰਸ ਨਹੀਂ ਸੀਗਾ, ਨਵੇਂ ਕਨਵੈਂਸਰ ਸੀਗੇ, ਸੋ ਸਾਨੂੰ ਥੋੜਾ ਟਾਈਮ ਲੱਗਿਆ ਉਹ ਸੈਟਅਪ ਕਰਨ ਲਈ. ਹੁਣ ਇਹ ਫੁੱਲੀ ਸੈਟਅਪ ਹੈਗਾ. ਜੇ ਹੁਣ ਵੀ 4 ਹਫ਼ਤੇ ਜ਼ੋਰ ਲੱਗ ਜਾਵੇ, ਬਾਏ ਦ ਵੇ ਜਨਵਰੀ 29 ਲਾਸਟ ਡੇ ਹੈਗੀ ਸਾਈਨ ਕਰਨ ਦੀ, ਤੇ ਜਨਵਰੀ 29 ਨੂੰ ਸ਼ਾਇਦ ਅਸੀਂ ਵਿਕਟੋਰੀਆ ਲੈ ਕੇ ਜਾਈਏ ਸਾਰੇ ਸਾਈਨ, ਤੇ ਜਨਵਰੀ 28 ਹੈਗੀ ਆ. ਤੇ ਜੇ ਅਸੀਂ ਥੋੜੇ ਬਹੁਤ ਸਿਗਨੇਚਰ ਘੱਟ ਰਹਿ ਵੀ ਗਏ, ਅਸੀਂ ਦੁਬਾਰਾ ਵੀ ਪਟੀਸ਼ਨ ਕਰ ਸਕਦੇ ਹਾਂ. ਤੇ ਅਸੀਂ ਲੋਕਾਂ ਦੇ ਜਿਹੜੇ ਜਾਗਰੂਕ ਕੀਤੇ ਆ, ਉਹਦੇ ਨਾਲ ਰਚਨਾ ਸਿੰਘ ਤੇ ਉਹਦੀ ਪੂਰੀ ਗਵਰਨਮੈਂਟ ਨੂੰ ਰੀਅਲੀ ਸੋਚਣਾ ਚਾਹੀਦਾ ਵੀ ਅਸੀਂ ਲੋਕਾਂ ਨੂੰ ਇਹਦਾ ਨੀਚੀ ਨਜ਼ਰ ਨਾਲ ਦੇਖੀਏ ਜਾਂ ਅਸੀਂ ਉਹਨਾਂ ਦੀ ਸੁਣੀਏ ਤੇ ਉਹ ਡਿਸਕਸ ਕਰੀਏ ਪਾਰਲੀਮੈਂਟ 'ਚ, ਤੇ ਉਹਨਾਂ ਦੀ ਟਾਊਨ ਹਾਲ ਕਰੀਏ, ਜੋ ਵੀ ਕਰੀਏ ਲੋਕਾਂ ਦਾ ਇਨਪੁਟ ਲਈਏ, ਕਿਉਂਕਿ ਉਹ ਤਾਂ ਲੋਕਾਂ ਦੀ ਹੀ ਸੇਵਾ ਕਰਨ ਲਈ ਵਚਨਬੱਧ ਹੈਗਾ. ਉਹਨਾਂ ਦਾ ਸਿੰਗਲ ਪਰਪਸ ਹੈਗਾ. ਤੇ ਜੇ ਉਹੀ ਨਾ ਕਰਨ ਤੇ ਫਿਰ ਮਾਲਾ ਇਹਦੇ 'ਚ ਪਤਾ ਨਹੀਂ ਅਸੀਂ ਕੰਧਾਂ ਨੂੰ ਸਿਰ ਮਾਰੀਏ ਜਾਂ ਕੀ ਸੋਚ ਕੇ ਉਹ ਕਰ ਰਹੇ ਹੈਗੇ ਆ. ਸੋ ਈਦਰ ਵੇ ਸਾਡੀ ਵਿਕਟਰੀ ਹੈਗੀ ਆ. ਲੋਕਾਂ ਜਾਗਰੂਕਤਾ ਹੋਊਗੀ ਤੇ ਲੋਕੀ ਫਿਊਚਰ 'ਚ ਗਵਰਨਮੈਂਟ ਲੋਕਾਂ ਤੋਂ ਡਰੂਗੀ. This is exactly what I was thinking. She's been vocal, she's been around the community. She should have actually listened to this. She should have taken it to the legislature. Or I won't be surprised that she might change her mind and she might, take it to the legislature and, see what she can do about it, how far she can get to it. This is something I would expect from the Minister of Education. I would expect from Rachna Singh. I would like to add one thing. कि जिस तरह अमृत जी ने कहा कि भी बड़ियाँ पटिशन्स हुई ने, लाइक यू सेड 30 पर, और मेरा ख्याल है कि पहली दफ़ा किसी visible minority, एक मुस्लिम और एक सिख brother is doing it, and the minister is also to a minority. और सोचन दी गल है कि इस पोजीशन ते ਅਸੀਂ ਆਏ ਆ ਕਿ ਸਾਡੇ ਜੇ ਬੰਦੇ ਉੱਠ ਕੇ ਆਵਾਜ਼ ਉਠਾ ਸਕਦੇ ਨੇ. ਮਤਲਬ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਆਵਾਜ਼ ਉਠਾਉਣ ਦੀ, ਔਰ ਇਹਦੇ ਨਾਲ ਪਟੀਸ਼ਨ ਦਾ ਹੋਣਾ ਨਾ ਹੋਣਾ, ਕਿਉਂਕਿ ਜਿੰਨੀ ਅਸੀਂ ਇਹਦੀ ਅਵੇਅਰਨੈਸ ਦਿੱਤੀ ਹੈ ਪੈਰੈਂਟਸ ਨੂੰ, ਪੈਰੈਂਟਸ ਹੁਣ ਚੈੱਕ ਕਰਨਗੇ ਬੱਚਿਆਂ ਨੂੰ, ਔਰ ਪੈਰੈਂਟਸ ਸਕੂਲ ਦੇ ਵਿੱਚੋਂ ਵੀ ਕੋਈ ਐਸਾ ਲੈਟਰ ਆਏਗਾ ਤਾਂ ਉਹਨੂੰ ਦੇਖਣਗੇ, ਕਿਉਂਕਿ ਸਾਰੇ ਪੈਰੈਂਟਸ ਨੂੰ ਪਤਾ ਲੱਗ ਗਿਆ ਹੈ. ਔਰ ਇਹ ਜਿਹੜਾ ਚੁੱਪ ਕੇ ਕਰਦੇ ਨਾ ਸੀ ਇਹਨਾਂ ਨੇ, ਉਹਦੇ 'ਚ ਡੈਫੀਨੇਟਲੀ ਰੋਕ ਪਈ ਹੈ. ਔਰ ਮੈਨੂੰ ਇੰਝ ਵੀ ਲੱਗਦਾ ਕਿ ਇਹਨਾਂ ਨੇ ਕਿਤਾਬਾਂ ਹਟਾ ਵੀ ਲਈਆਂ ਹੋਣੀਆਂ ਨੇ ਕਿ ਕਦੀ ਕੋਈ ਆ ਕੇ ਚੈੱਕ ਨਾ ਕਰ ਲੇ. ਆਫ ਕੋਰਸ ਜਿਸਲੇ ਪਤਾ ਲੱਗਿਆ ਕਿਤਾਬਾਂ ਨੇ ਤਾਂ ਤੁਸੀਂ ਹਟਾਉਣ ਦੀ ਕੋਸ਼ਿਸ਼ ਹੀ ਕਰੋਗੇ, ਜਾਂ ਨਹੀਂ ਵੀ ਕੀਤੀ ਆਈ ਡੋਂਟ ਨੋ, ਬਟ ਮੇਰਾ ਦਿਲ ਕਹਿੰਦਾ ਕਿ ਉਹਨਾਂ ਨੇ ਜ਼ਰੂਰ ਹਟਾ ਲਈਆਂ ਹੋਣਗੀਆਂ, ਕਿਉਂਕਿ ਕਹਿੰਦੇ ਨੇ ਨਹੀਂ ਗਿਆ ਤੁਸੀਂ ਸਾਨੂੰ ਦੱਸੋ. ਰਚਨਾ ਸਿੰਘ ਹੈਡ ਬੀਨ ਸੇਇੰਗ, ਮੈਨੂੰ ਐਗਜ਼ਾਮਪਲ ਲਿਆ ਕੇ ਦਿਓ. ਉਹਦੇ ਕੋਲ 2-3 ਗੱਲਾਂ ਮੈਂ ਦੱਸੀਆਂ, ਉਹਦੇ 'ਚ ਇੱਕ ਗੱਲ ਹੈ ਵੀ ਸੀ ਗਿਵ ਮੀ ਐਗਜ਼ਾਮਪਲਸ. ਅਸੀਂ ਵੈਬਸਾਈਟ ਬਣਾ ਕੇ ਇਹਨੇ ਐਗਜ਼ਾਮਪਲਸ ਬਣਾਉਂਦੇ, ਮੈਂ ਉਹਨੂੰ ਪਰਸਨਲ ਐਗਜ਼ਾਮਪਲਸ ਦੱਸੇ. I told her 2 personal examples, ठीक है, where people had quoted one of my family members. Did it. Oh, वैसे कई सारे examples ले आओ. When we tell them the examples that we have the website as well where people are giving examples, and मतलब वो ਇਹੋ ਜਿਹੇ ਜਵਾਬ ਦਿੰਦੇ ਨੇ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਨਾ ਕਿ ਬਾਰ-ਬਾਰ ਇੱਕੋ ਹੀ ਗੱਲ ਕਰੀ ਜਾਣੀ. ਉਹਨਾਂ ਨੇ ਬਸ ਪੈਟ ਜਿਸ ਤਰ੍ਹਾਂ ਉਹਨਾਂ ਨੂੰ ਟ੍ਰੇਨ ਕਰ ਦਿੱਤਾ ਗਿਆ ਨਾ, ਲਾਈਕ ਅ ਪੈਰਟ, ਇਹ ਤੁਸੀਂ ਇਹ ਹਰ ਵਾਰ ਕਹਿਣਾ ਹੈ, no matter what the question is. ਤੁਸੀਂ ਇਹ ਕਹੀ ਜਾਣਾ ਤਾਂ ਇਸ ਤਰ੍ਹਾਂ ਤੇ ਨਹੀਂ ਹੋਣਾ. ਹਾਂ ਇਹ ਹੁੰਦੀ ਹੈ ਜਾਂ ਨਹੀਂ ਹੁੰਦੀ, ਲਾਈਕ ਇਹ ਤੇ ਹੋਇਆ ਨਾ ਕਿ ਬਈ ਅੱਗੋਂ ਵੀ ਜਿਹੜਾ ਕੁਝ ਹੋਏਗਾ ਤੇ ਅੱਗੇ ਵੀ ਲੋਕ, ਮੈਂ ਨਹੀਂ ਹੋਵਾਂਗੀ, ਇਹ ਨਹੀਂ ਹੋਣਗੇ, ਕੋਈ ਹੋਰ ਹੋ ਜਾਏਗਾ ਕਿਸੇ ਹੋਰ ਇਸ਼ੂ ਤੇ. ਤਾਂ ਇਹ ਤੇ ਕਿਸਮ ਦਾ
ਅਸੀਂ ਵੀ ਇੱਕ Yeah. ਐਗਜ਼ਾਮਪਲ ਬਣਾ ਦਿੱਤਾ, ਜੇ ਉਹਨਾਂ ਨੇ ਸਾਨੂੰ ਬਣਾ ਦਿੱਤਾ ਐਗਜ਼ਾਮਪਲ Yes. ਤੇ ਅਸੀਂ ਵੀ ਐਗਜ਼ਾਮਪਲ ਇੱਕ ਬਣ ਗਏ ਆ। Yes, this actually about this government, हमारा जो सरकार है इस वक्त BC का, there are certain things के people are talking about and we are not getting the results out of it. For example, हम लोगों ने भी non-profit organizations के corruptions के बारे में बड़े openly NDP सरकार को दसिया, and you know everything is in front, but looks like they do not open their eyes and do not look at things. और मेरे ख्याल से अगर कोई भी सरकार है, अगर इस तरह की बातें सामने आ रहे हैं, just like I said, Rachna should have listened to this, she should have taken it to the legislature, and I know that Rachna is a very compassionate person, and She her is. her not She's a doing, friendly person. She yeah, talks. her not doing this is kind of not, मैं खुद नहीं समझ सकती हूँ, is it the government behind it, is it the colleagues behind it, ओ क्या हो रहा है, inside story क्या है, वो सामने नहीं नज़र आ रहे. So NDP government should actually be very smart and get to the bottom of all this, because election is not far away. एक और बात है कि लाइक ਇਹਨਾਂ ਨੇ ਸਦਾ ਤੇ ਪੋਲੀਟੀਸ਼ੀਅਨਸ ਨਹੀਂ ਰਹਿਣਾ, Yes. ਠੀਕ ਹੈ, ਇਹਨਾਂ ਦੀ ਫੈਮਿਲੀਜ਼ ਨੇ ਤਾਂ ਜ਼ਰੂਰੀ ਨਹੀਂ ਪੋਲੀਟੀਸ਼ੀਅਨ ਬਚਣਾ, ਇਹਨਾਂ ਦੇ ਬੱਚਿਆਂ ਨੇ ਫਿਰ ਇਹਨਾਂ ਨੇ ਐਸੇ ਹੀ ਸਮਾਜ ਵਿੱਚ ਰਹਿਣਾ ਹੈ, ਐਸੇ ਸੋਸਾਇਟੀ ਨੂੰ ਫੇਸ ਕਰਨਾ ਹੈ. ਇਹ ਇੱਕ ਇਸ਼ੂ ਹੈ, ਬਾਕੀ ਇਸ਼ੂਜ਼ ਵੀ ਜਿਹੜੇ ਨੇ ਜਿਨ੍ਹਾਂ ਨੂੰ ਇਹ ਅੱਜ ਸੋਲਵ ਨਹੀਂ ਕਰਨਗੇ, ਨਹੀਂ ਲਿਸਨ ਕਰਨਗੇ, ਔਰ ਉਹ ਹੁਣ ਇਸ਼ੂਜ਼ ਬਹੁਤ ਵੱਧ ਗਏ ਨੇ. ਕਰਪਸ਼ਨ ਜਿਸ ਤਰ੍ਹਾਂ ਤੁਸੀਂ ਡਿਸਕਸ ਕਰ ਰਹੇ ਹੋ ਐਵਰੀਵੇਅਰ ਨਜ਼ਰ ਆਉਂਦੀ ਪਈ ਸਾਨੂੰ, ਤੇ ਜੇ ਇਹ ਨਹੀਂ ਕਰਨਗੇ ਤੇ ਫਿਰ ਜਿਹੜੇ ਥਰਡ ਵਰਲਡ ਕੰਟਰੀ ਜਿਨ੍ਹਾਂ ਨੂੰ ਇਹ ਬਹੁਤ ਹੇਟ ਕਰਦੇ ਰਹੇ ਔਰ ਕਹਿੰਦੇ ਰਹੇ, ਔਰ ਅੱਜ ਉਸ ਪਾਸੇ ਇਹਨਾਂ ਨੇ ਟੁਰਾ ਵੀ ਦਿੱਤਾ ਹੈ, ਅਸੀਂ ਟੁਰ ਪਏ ਹੋਏ ਹਾਂ, ਠੀਕ ਹੈ, ਬੜੀ ਤੇਜ਼ ਇਹ 3-4 ਸਾਲਾਂ ਨਾਲ ਤਾਂ ਸਾਡੀ ਦੌੜ ਲੱਗੀ ਹੋਈ ਹੈ. ਇਟਸ ਨਾਟ ਦੈਟ ਵੀ ਆਰ ਸਲੋਲੀ ਗ੍ਰੈਜੂਅਲੀ ਗੋਇੰਗ, ਤੇ ਉਹਦੇ ਵਿੱਚ ਸਾਰੇ ਹੀ ਫਿਰ ਸ਼ਾਮਲ ਹੋਣਗੇ. ਅੱਜ ਜੋਨ ਜਿਸ ਤਰ੍ਹਾਂ ਮੈਂ ਕਿਹਾ ਕਿ ਵੀ ਮੈਂ ਅੱਗੇ ਹੋ ਸਕਦੀ ਹਾਂ, ਮੈਂ ਇਸ ਪੋਜੀਸ਼ਨ ਨਹੀਂ ਜਾ, ਮੈਂ ਹੋਣਾ, ਇਹ ਵੀ ਜਿਹੜੀ ਪੋਜੀਸ਼ਨ ਵਿੱਚ ਨੇ ਕਹਿਣਾ ਸੀ ਆਵਾਜ਼ ਉਠਾਉਂਦੇ ਹਾਂ, ਜ਼ਿਆਦਾ ਤੋਂ ਜ਼ਿਆਦਾ ਰਿਮੂਵ ਹੋ ਜਾਣਗੇ, ਫਿਰ ਕੀ ਹੋਏ, ਪਰ ਕਮ ਅਜ਼ ਕਮ ਇਹਨਾਂ ਦੇ ਜ਼ਮੀਰ ਮੁਤਮਈਨ ਹੋਣਗੇ, ਇਹਨਾਂ ਦੀ ਸਬਕੌਂਸ਼ੀਅਸ ਕਲੀਅਰ ਹੋਏਗੀ ਕਿ ਆਈ ਡਿਡ ਸਮਥਿੰਗ, ਠੀਕ ਹੈ, ਮੈਨੂੰ ਜਾਣ ਦਾ ਕੋਈ ਅਫਸੋਸ ਇਸ ਵਾਸਤੇ ਨਹੀਂ ਕਿ ਆਈ ਡਿਡ ਸਮਥਿੰਗ. ਐਸੇ ਤਰ੍ਹਾਂ ਸਾਰੇ ਪੋਲੀਟੀਸ਼ੀਅਨ ਜਿਹੜੇ ਨੇ ਅੱਜ ਦੇ, ਇਹ ਉਹਨਾਂ ਲੋਕਾਂ ਨੂੰ ਚੈੱਕ ਕਰਨ ਜਿਹੜੇ ਪਾਲਿਸੀਜ਼ ਬਣਾਉਂਦੇ ਪਏ ਨੇ, ਉਹਨਾਂ ਨੂੰ ਵਿੱਚ ਉੱਥੇ ਪਪੇਟਸ ਬਣਾ ਕੇ ਕੰਮ ਲੈਂਦੇ ਪਏ ਨੇ, ਉਹਨਾਂ ਨੂੰ ਹਾਈਲਾਈਟ ਕਰਨ, ਸਿਸਟਮ ਨੂੰ ਹਾਈਲਾਈਟ ਕਰਨ, ਇਹਨਾਂ ਨੂੰ ਠੀਕ ਕਰਨ, ਵਰਨਾ ਫਿਰ ਦੌੜ ਨਹੀਂ ਕਿ ਇੱਥੇ ਵੀ ਅਸੀਂ ਇੱਕ ਦੂਸਰੇ ਨੂੰ ਨੋਚ ਕੇ ਸੁੱਟ ਰਹਾਂਗੇ. ਯੈਸ, ਹਾਂਜੀ, ਬਿਲਕੁਲ. ਅੱਛਾ ਨਾ, ਇੱਕ ਇਹ ਨਾ ਕਹਿੰਦੇ ਨੇ ਵੀ ਵੇਲੇ ਦੀ ਨਮਾਜ਼ ਤੇ ਇੱਕ ਵੇਲੇ ਦੀਆਂ ਟੱਕਰਾਂ ਹੁੰਦੀਆਂ. ਹਾਂ, ਵਕਤ ਸਿਰ ਇਸ ਨੂੰ ਸਮਝਿਆ ਨਹੀਂ ਗਿਆ 2016 'ਚ, ਉਹਦੇ ਹਰਜਾਨੇ 7 ਸਾਲਾਂ ਬਾਅਦ ਅਸੀਂ ਦੇਖ ਰਹੇ ਹਾਂ. ਆਉਣ ਵਾਲੇ 3-4 ਸਾਲਾਂ ਦੇ ਵਿੱਚ ਜਦੋਂ ਇਹ ਫਸਲ ਚੰਗੀ ਤਰ੍ਹਾਂ ਬਰਾਬਰ ਦੀ ਨਿਸਰ ਕੇ ਆਲੇ ਦੁਆਲੇ ਵੀ ਬੋਝਣੇ ਸ਼ੁਰੂ ਕਰ ਦਿੱਤੇ, ਉਦੋਂ ਫਿਰ ਪਤਾ ਲੱਗਣਾ. ਯਾਦ ਰਹੇ, ਸਮਾਜ ਨੂੰ ਜੋੜਨ ਦੀ ਬਜਾਏ ਸਮਾਜ ਵਿਰੋਧੀ ਜਿਹੜੀਆਂ ਸੋਚਾਂ ਨੇ, ਚਾਹੇ ਉਹ ਸਿਸਟਮੈਟਿਕਲੀ ਹੋਣ ਤੇ ਚਾਹੇ ਕਿਸੇ ਵੀ ਸਿਸਟਮ ਨੂੰ ਲੈ ਕੇ ਉਹਨਾਂ ਦਾ ਪ੍ਰਚਾਰ ਕੀਤਾ ਜਾਵੇ, ਉਹਦਾ ਨੁਕਸਾਨ ਹੁੰਦਾ ਆਇਆ ਔਰ ਨੁਕਸਾਨ ਹੁੰਦਾ ਰਹਿਣਾ. we have few more minutes at the end, क्या कहना चाहोगे? मैं तो यही कहना चाहूँगी जो अभी इन्होंने कहा, आँखें वक्त पे खोलनी होती हैं, वक्त पे जो एक्शन होता है वो ही बेहतरीन होता है. आप अभी सोचें मैं क्यों निशाना बनूं, मैं क्यों आगे आऊँ, मेरा नाम आ जाएगा उस लिस्ट में नाम आ जाएगा तो क्या हो जाएगा, और फिर हमारा जो हमारे क्रिएटर पे जो है ना फेथ ही नहीं है. क्योंकि आप अपनी ज़िंदगियों में देख लें कि आपने क्या सोचा था और आप क्या बने. आपको इतना कॉन्ट्रडिक्शन नज़र आएंगी कि यू आर व्हाट यू नेवर थॉट ऑफ. अपने बस में तो है ही कुछ नहीं, और यही बस में है जब बर वक्त आपने करना है. आप वो कदम उठा लें, उसके बाद बाकी आपके हाथ में नहीं होगा. और जॉब एक जाती है तो उससे अच्छी मिलती है, कहते हैं एक दरवाज़ा बंद होता है तो और मिल जाता है. मतलब मैं ये तो नहीं कहती जानबूझ के जॉब छोड़ दो, नो, नॉट लाइक मी, बट फेथ में तो रखो ना. अच्छे काम के लिए आपने आगे कदम उठाएंगे तो आप नाकाम कैसे हो जाएंगे. आप ये काम कर गुजरो जो इस वक्त करने का है, और किसी भी डर, किसी भी खौफ से. और फिर लोग जो कहते हैं तुम रहने दो, तुम क्यों कर रही हो, वाई यू, लेट अदर्स डू, या तुम करोगी तो तुम ही अकेली हो जाओगी. इस तरह तो जो अच्छे काम दुनिया में हुए किसी एक ने शुरू किए थे, और उसके बाद वो बढ़ते गए और अच्छे काम कामयाब भी होते रहे, और समाज बड़े अच्छे वक्तों में. कनाडा को इतना अच्छा किसने बनाया था, फाइट्स हुई ना, वुमेन्स को वोटिंग का राइट मिला ना, तो जिन्होंने किया उस वक्त उनको क्या आज तक नहीं हुआ, तो वाई यू डूइंग इट, फाइटिंग फॉर वुमेन, बट इट वाज द राइट थिंग टू डू. तो मैं यही कहूँगी कि प्लीज़ आएँ, डर से मत बैठें. आप हमारे ऑफिस को भर दें उन लोगों से कि हम आप तक नहीं पहुँच पाएंगे, आप खुद कदम बढ़ा के पहुँचें.
हाँ जी। हाँ जी बिल्कुल जी, इनका कंटिन्यू रखो। हमारा ऑफिस है 128 82 85 एवेन्यू, वहाँ आओ, अपने बच्चों के लिए उठो, कुछ करो, अपने अंदर की ताकत लाओ। अपने अगर आप धर्म के बारे में सोचो, उसमें आपको सब कुछ सिखाया गया है, उस पर सिर्फ अमल करने की ज़रूरत है और वो हमारा फ़र्ज़ है। कोई डरने की ज़रूरत नहीं है। हम सबको, हमारे गिने हुए दिन हैं, हम आज हैं कल नहीं रहेंगे, लेकिन जो हमारा फ़र्ज़ है, जो इंसानियत को कंटिन्यू रखना, उसको पूरा करो और हमारे ऑफिस में आओ और अपना योगदान डालो। वैसे एक वेरी स्ट्रॉन्ग मैसेज मैं ज़रूर देना चाहूँगी हमारे बीसी सरकार को कि इस के बारे में ज़रा गौर करें, सोचें। ये नहीं है कि हमारे एमएलएज़ प्रोग्राम्स नहीं सुनते या एमएलएज़ तक बातें नहीं पहुँचाया जाता है। प्लीज़ लुक इनटू इट। और ख़ास तौर से मैं रचना सिंह को भी ज़रूर कहूँगी कि इस बात के बारे में सोचो। what people are going through, parents what they are going through, kids जो आके बातें बताते हैं उनके बारे में भी सोचो। think about it, sit down, have a forum, listen to them, actually have a round table discussion about it, और उसके बाद try to take this issue to the legislature, इस बारे में बात करो। this is what they want। ये नहीं है कि अमृत बेरिंग और ज़बका मलिक या पूरा टीम ये चाहते कि ओ रचना को हम हेट करते हैं, उसको हम निकाल देना चाहते। देयर इज़ नथिंग लाइक दैट। इस तरह की बातें बाहर जो अफवाहें चल रही है उसको अपने दिमाग से निकालो। रचना को निकालने के बारे में नहीं सोचा जाता, नहीं कहा जाता अनटिल ये सारी बातें जो है इसको सुनाई नहीं दी गई। पीपल डिड नॉट लिसन टू इट। आज भी वक्त है, रचना कैन स्टिल टॉक टू देम, स्टिल गेट समथिंग डन, स्टिल इनके साथ वो कहते हैं ना बाजू पकड़कर आवाज़ तो बन सकती है, लेजिस्लेचर तक बात पहुंचा सकती है। फिर उसके बाद देखा जाता है कि व्हाट इज़ एक्चुअली डन। सो आज भी इट्स नॉट लेट, गेट योर थिंग्स टुगेदर, टॉक अबाउट इट, मेक अ डिफरेंस। ये आज शायद हम सोच रहे होंगे कि हमारे बच्चों के लिए, लेकिन नहीं, हमारे ग्रैंड किड्स के लिए भी है। बहुत सारे जनरेशन्स के आने के लिए आप लोग कोई काम कर रहे हैं। सो आई वुड रियली एनकरेज कि रचना सिंह थिंक्स अबाउट दिस और एक बार इनसे खुल के बात भी कर ले। अपने जो डिसीशंस है वो उन्हें बताने की ज़रूरत नहीं है, पर इनकी बातों को लेजिस्लेचर तक पहुंचा सकती है। गेट समथिंग गोइंग ऑन, डू समथिंग अबाउट इट। क्योंकि एनडीपी सरकार से आज भी अगर हम करप्शंस की बात करते हैं तो कोई रिजल्ट्स नहीं मिलता। एमएलए मिनिस्टर्स से जब हम बात करते हैं तो करप्शन के बारे में वो कहते हैं जी इन हाउस ऑडिट हो गई है, इट्स ओके। क्या ये लोग ये नहीं समझते हैं कि ये खुद इन हाउस ऑडिट करेंगे तो रिजल्ट किसको दिया जाएगा, किसको मिलेगा? अगर इतना नहीं समझ आ रहा है तो फिर आपको लेजिस्लेचर में कुर्सी रखने का कोई मतलब ही नहीं बनता है। यू हैव टू थिंक अबाउट योर पीपल, यू हैव टू रिएक्ट टू व्हाट पीपल वांट। इसीलिए आपको वो कुर्सी दी गई है लेजिस्लेचर में। सो वंस अगेन बीसी एनडीपी से यही गुजारिश करूँगी कि प्लीज़ लुक एट व्हाट पीपल वांट, हियर देम आउट, दैट्स द मेन थिंग। अगर आप उनको नहीं सुनोगे तो आपको भी कोई नहीं सुनेगा। इसी के साथ मुझे दीजिएगा इजाज़त। अंटिल नेक्स्ट टाइम, गुड बाय एंड बी सेफ। प्रोग्राम ਦੇ ਵਿੱਚ ਸਮਾਂ ਸਾਂਝਾ ਕਰਨ ਲਈ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।